ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ ਰਾਏ। ਅੱਜ ਅਸੀਂ ਪੋਡਕਾਸਟ ਕਰ ਰਹੇ ਹਾਂ ਕੈਨੇਡੀਅਨ ਇਮੀਗ੍ਰੇਸ਼ਨ ਤੋਂ। ਅਸੀਂ ਕੁਝ ਟੌਪਿਕਸ ਇੱਦਾਂ ਦੇ ਕਵਰ ਕਰਾਂਗੇ ਜਿਹੜੇ ਸਾਡੇ ਵਿਊਅਰਸ, ਸਾਡੇ ਲਿਸਨਰਸ ਨੇ ਸਾਨੂੰ YouTube ਤੇ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਡੇ ਨਾਲ ਸ਼ੇਅਰ ਕੀਤੇ ਨੇ। ਮੇਰੇ ਨਾਲ ਹੈ ਜਸਵੀਤ ਸਿੰਘ ਆਫ ਸੋਬਰ ਇਮੀਗ੍ਰੇਸ਼ਨ, ਇਹ ਲਾਇਸੈਂਸਡ ਇਮੀਗ੍ਰੇਸ਼ਨ ਕੰਸਲਟੈਂਟ ਜਿਹੜੇ ਕੈਨੇਡਾ ਵਿੱਚ ਬਹੁਤ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਨੇ। ਵੈਲਕਮ ਜਸਵੀਤ, ਹਾਊ ਆਰ ਯੂ? I'm good, Hardeep. Good to see you. Today we are going to talk about some topics ਜਿਹੜੇ ਸਾਡੇ viewers ਨੇ ਸਾਨੂੰ ਸਬਮਿਟ ਕੀਤੇ। ਕੁਝ ਸਵਾਲ ਹੈਗੇ ਉਹਨਾਂ ਦੇ ਜਿਹੜੇ ਮੈਂ ਤੁਹਾਨੂੰ ਪੁੱਛੂੰਗੀ। ਸਭ ਤੋਂ ਪਹਿਲਾਂ ਸਾਡਾ ਟੌਪਿਕ ਹੈਗਾ ਸਪਾਊਸਲ ਸਪਾਂਸਰਸ਼ਿਪ। Okay. ਤੇ ਮੈਨੂੰ ਇਹ ਦੱਸੋ ਕਿ ਸਪਾਊਸਲ ਸਪਾਂਸਰਸ਼ਿਪ ਕਿੰਨਾ ਔਖਾ ਪ੍ਰੋਸੈਸ ਹੁੰਦਾ ਹੈ? Spouse sponsorship, it's a complex, Hardeep. It's not easy. Application ਥੋੜੀ ਜਿਹੀ complex ਹੁੰਦੀ ਹੈ। It's ਉੱਦਾਂ ਨਹੀਂ ਵੀ normal ਬਾਕੀ ਜਿਹੜਾ ਵਿਜ਼ਟਰ ਵੀਜ਼ਾ ਜਾਂ ਹੋਰ ਐਪਲੀਕੇਸ਼ਨ ਦੇ ਫਾਰਮ ਭਰਤੇ, ਇਹਦੇ ਅੰਦਰ you have to convince the visa officer। ਤੁਸੀਂ ਵੀਜ਼ਾ ਆਫਿਸਰ ਨੂੰ ਮਿਲੇ ਹੀ ਨਹੀਂ ਨਾ, ਤੁਸੀਂ ਵੀਜ਼ਾ ਆਫਿਸਰ ਨਾਲ ਗੱਲ ਕਰ ਸਕਦੇ ਹੋ। ਇੱਕ ਅਨਨੋਨ ਬੰਦਾ ਹੈ, ਉਹਨੂੰ ਤੁਸੀਂ ਆਪਣੀ ਪੂਰੀ ਜਰਨੀ ਸਮਝਾਣੀ ਹੈ ਫਰੋਮ ਡੇ 1। ਜਦੋਂ ਤੁਸੀਂ ਆਪਣੇ ਸਪਾਊਸ ਨੂੰ ਮਿਲੇ ਹੋ ਅੱਜ ਤੱਕ ਨਾਲ ਰਹਿ ਰਹੇ ਹੋ ਨਹੀਂ ਰਹਿ ਰਹੇ, ਉਹ ਇੰਡੀਆ ਹੈ ਤੁਹਾਡਾ ਸਪਾਊਸ, ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਸਮਝਾਉਣਾ ਹੈ ਸਪਾਊਸ ਬਾਰੇ ਟੂ ਵੀਜ਼ਾ ਆਫਿਸਰ ਕਿ ਸਾਡਾ ਰਿਲੇਸ਼ਨਸ਼ਿਪ ਜੈਨੂਇਨ ਹੈ। ਉਹ ਹੁਣ ਦਿਮਾਗ ਉਹਦੇ ਅੰਦਰ ਲੱਗਦਾ ਹੈ ਵੀ ਕਿਹੜੇ ਡਾਕੂਮੈਂਟੇਸ਼ਨ ਦੇਣੇ ਚਾਹੀਦੇ ਹੈ, ਕਿਹੜੇ ਨਹੀਂ ਦੇਣੇ ਚਾਹੀਦੇ। ਸੋ ਸਾਡੇ ਕੋਲ ਚੈੱਕਲਿਸਟ ਹੁੰਦੀ ਹੈ, ਇੱਕ ਨਾਰਮਲ ਜਨਰਲ ਚੈੱਕਲਿਸਟ ਵਿਚ ਵੀ ਗਿਵ ਟੂ ਐਵਰੀਬਡੀ, ਲੇਕਿਨ ਇੱਕ ਪਰਸਨਲਾਈਜ਼ ਚੈੱਕਲਿਸਟ ਬਣਦੀ ਹੈ ਬੇਸਡ ਔਨ ਕੰਡੀਸ਼ਨਸ, ਬੇਸਡ ਔਨ ਪਰਸਨਲ ਸਰਕਮਸਟੈਂਸਸ, ਯੂਨੀਕ ਟੂ ਦ ਯੂਨੀਕ ਹੁੰਦੀ ਹੈ ਉਹਦੇ ਕਰਕੇ। ਹਰ ਇੱਕ ਦਾ ਆਪਣੀ ਆਪਣੀ ਸਿਚੁਏਸ਼ਨ ਹੁੰਦੀ ਹੈ, ਕਿਸੇ ਦੀ ਅਰੇਂਜ ਮੈਰਿਜ ਹੈ, ਕਿਸੇ ਦੀ ਲਵ ਮੈਰਿਜ ਹੈ, ਕੋਈ ਵਿਆਹ ਤੋਂ 2 ਦਿਨ ਪਹਿਲੇ, ਜਦੋਂ ਹਫਤੇ 10 ਦਿਨ ਪਹਿਲੇ ਅਰੇਂਜ ਮੈਰਿਜ ਦੇ ਅੰਦਰ 15 ਦਿਨ ਪਹਿਲੇ 20 ਦਿਨ ਪਹਿਲੇ ਮਿਲਿਆ, ਰਾਈਟ, ਔਰ ਮੈਰਿਜ ਹੋ ਗਈ। ਉਸ ਤੋਂ ਬਾਅਦ ਸਮ ਪੀਪਲ ਗੋ ਟੂ ਹਨੀਮੂਨ, ਕੋਈ ਨਹੀਂ ਜਾਂਦਾ। ਸੋ ਉਸ ਕਰਕੇ ਅਸੀਂ ਡਿਫਰੈਂਟ ਕਸਟਮਾਈਜ਼ ਕਰਕੇ ਆਪਣੀ ਚੈੱਕਲਿਸਟ ਦਿੰਦੇ ਹਾਂ। ਸੋ ਇਟ ਇਜ਼ ਕੰਪਲੈਕਸ। ਵੀ ਡੋਂਟ ਐਡਵਾਈਜ਼ ਪੀਪਲ ਕਿ ਤੁਸੀਂ ਆਪਣੇ ਆਪ ਕਰ ਲਓ। ਵੀ ਐਡਵਾਈਜ਼ them to seek specialized and expertise on this and hire immigration consultant or lawyer। ठीक है, अगर कई लोग अपने आप भी करते हैं, ठीक है, और सिचुएशन बाय सिचुएशन ਹੁੰਦੀ ਹੈ। ਕਈ ਕਰ ਸਕਦੇ ਆ, ਕਈਆਂ ਦੀ ਆਪੇ ਐਪਲੀਕੇਸ਼ਨ ਲਾ ਕੇ ਅਪਰੂਵਲਸ ਵੀ ਆਉਂਦੇ ਆ, ਠੀਕ ਹੈ, ਲੇਕਿਨ ਅਸੀਂ ਉੱਥੇ ਐਡਵਾਈਸ ਕਰਦੇ ਹਾਂ ਕਿ ਇਫ ਯੂ ਆਰ ਡੂਇੰਗ ਇਟ ਯੋਰਸੈਲਫ, ਐਟਲੀਸਟ ਰਿਵਿਊ ਕਰਾ ਲਓ ਕਿਸੇ ਤੋਂ, ਠੀਕ ਹੈ। ਜਦੋਂ ਐਪਲੀਕੇਸ਼ਨ ਪਰਫੈਕਟਲੀ ਲੱਗੀ ਹੁੰਦੀ ਹੈ, ਇਟਸ ਫਰਕ ਕੀ ਹੈ ਆਪਣੇ ਆਪ ਕਰਾਉਣ ਦਾ ਜਾਂ ਕਿਸੇ ਹੋਰ ਤੋਂ ਕਰਾਉਣ ਦਾ? ਫਰਕ ਇਹ ਹੁੰਦਾ ਵੀ ਅਗਰ ਕੋਈ ਐਕਸਪਰਟ ਪਰਸਨ ਜਿਹਨੂੰ ਪਤਾ ਵੀ ਕੀ ਲਾਣਾ ਚਾਹੀਦਾ ਔਰ ਕੀ ਨਹੀਂ ਲਾਣਾ ਚਾਹੀਦਾ, ਉਹਦੇ ਲਾਣ ਨਾਲ ਤੁਹਾਡੀ ਐਪਲੀਕੇਸ਼ਨ ਜਲਦੀ ਅਪਰੂਵ ਹੋ ਜਾਂਦੀ ਹੈ। ਯੂ ਸੇਵ ਟਾਈਮ। ਅਗਰ ਨॉर्मल ਪ੍ਰੋਸੈਸਿੰਗ ਟਾਈਮ 12 ਮਹੀਨੇ ਹੈ, 10 ਮਹੀਨੇ, 11 ਮਹੀਨੇ ਲੱਗ ਰਹੇ ਹੈ, ਔਰ ਕਿਸੇ ਪ੍ਰੋਫੈਸ਼ਨਲ ਆਈ ਹੋਈ ਹੈ ਫਾਈਲ, ਹੋ ਸਕਦਾ ਹੈ 3-4 ਮਹੀਨੇ 'ਚ ਅਪਰੂਵਲ ਆ ਜਾਏ। ਮੇਰੇ ਕੁਝ ਕੇਸਿਸ 2-2, 3-3 ਮਹੀਨੇ 'ਚ ਵੀ ਅਪਰੂਵਲ ਆਇਆ। ਆਊਟਲੈਂਡ ਸਪਾਊਸ ਇੰਡੀਆ ਸੀ, ਆਊਟਲੈਂਡ 2-2, 3-3 ਮਹੀਨੇ 'ਚ ਵੀ ਅਪਰੂਵਲ ਆਇਆ। ਬਟ ਕੇਸ ਟੂ ਕੇਸ ਡਿਫਰੈਂਟ ਹੁੰਦਾ ਹੈ। ਹਰ ਇੱਕ ਕੋਈ ਕੇਸ ਜਲਦੀ ਨਹੀਂ ਹੋ ਸਕਦਾ, ਹਰ ਇੱਕ ਕੇਸ ਡਿਫਰੈਂਟ ਹੈ। ਕੋਈ ਜਲਦੀ ਆ ਸਕਦਾ, ਕੋਈ ਲੇਟ ਆ ਸਕਦੀ ਹੈ ਅਪਰੂਵਲ। ਸੋ ਬਟ ਆਪਣੀ ਵੱਲੋਂ ਕੋਸ਼ਿਸ਼ ਕਰ ਸਕਦੇ ਆ, ਠੀਕ ਹੈ, ਪਰਫੈਕਟ ਐਪਲੀਕੇਸ਼ਨ ਬਣਾ ਕੇ ਸਬਮਿਟ ਕਰਨ ਦੀ। ਤੁਸੀਂ ਮੈਂਸ਼ਨ ਕੀਤਾ ਆਊਟਲੈਂਡ ਤੇ ਇਨਲੈਂਡ, ਤੁਸੀਂ ਇਹਦੇ ਬਾਰੇ ਥੋੜਾ ਹੋਰ ਦੱਸੋਗੇ? ਵਾਟ ਡਸ ਦੈਟ ਮੀਨ? ਆਊਟਲੈਂਡ, ਹਰਦੀਪ, ਆਊਟਲੈਂਡ ਐਪਲੀਕੇਸ਼ਨ ਹੁੰਦੀ ਹੈ ਜਦੋਂ ਤੁਹਾਡਾ ਸਪਾਊਸ ਬਾਹਰ ਬੈਠਾ ਹੈ ਐਂਡ ਸਪਾਂਸਰ ਇਜ਼ ਇਨਸਾਈਡ ਕੈਨੇਡਾ, ਐਂਡ ਜਿਹੜਾ ਐਪਲੀਕੈਂਟ ਹੈ ਉਹ ਬਾਹਰ ਬੈਠਾ ਆਪਣੀ ਹੋਮ ਕੰਟਰੀ, ਠੀਕ ਹੈ। ਔਰ ਇਨਲੈਂਡ ਐਪਲੀਕੇਸ਼ਨ ਹੁੰਦੀ ਹੈ ਜਦੋਂ ਸਪਾਂਸਰ ਐਂਡ ਐਪਲੀਕੈਂਟ ਇਨਸਾਈਡ ਕੈਨੇਡਾ ਦੋਨੋਂ ਅੰਦਰ ਬੈਠੇ ਆ। ਓਕੇ, ਨਾਲ ਰਹਿੰਦੇ ਆ ਵਿਦਿਨ ਕੈਨੇਡਾ, ਇਨ ਕੈਨੇਡਾ ਬੈਠੇ ਆ, ਉਹਨੂੰ ਕਹਿੰਦੇ ਇਨਲੈਂਡ ਐਪਲੀਕੇਸ਼ਨ ਇਜ਼ ਈਜ਼ੀਅਰ ਬਿਕੋਜ਼ ਦੇ ਆਰ ਲਿਵਿੰਗ ਟੂਗੇਦਰ। ਪ੍ਰੂਵ ਕਰਨਾ ਥੋੜਾ ਈਜ਼ੀ ਹੋ ਜਾਂਦਾ। ਆਊਟਲੈਂਡ ਐਪਲੀਕੇਸ਼ਨ ਤੁਹਾਡਾ ਸਪਾਊਸ ਜਾਂ ਐਪਲੀਕੈਂਟ ਜਿਹੜਾ ਉਹ ਬਾਹਰ ਬੈਠਾ ਹੈ, ਉਹਦੇ ਅੰਦਰ ਤੁਹਾਨੂੰ ਜੈਨੂਇਨੈਲਿਟੀ ਆਫ ਦੀ ਰਿਲੇਸ਼ਨਸ਼ਿਪ ਪ੍ਰੂਵ ਕਰਨੀ ਪੈਂਦੀ ਹੈ। ਓਕੇ, ਤੁਸੀਂ ਹੁਣ ਇਹ ਟਰਮਸ ਯੂਜ਼ ਕੀਤੇ ਹੈ, ਲਾਈਕ ਸਪਾਂਸਰ ਤੇ ਐਪਲੀਕੈਂਟ। ਕੈਨ ਯੂ ਟੈਲ ਮੀ ਹੂ ਇਜ਼ ਐਲੀਜੀਬਲ ਟੂ ਸਪਾਂਸਰ ਐਂਡ ਕੈਨ ਯੂ ਟੈਲ ਮੋਰ ਅਬਾਊਟ ਆਰ ਦੇयर ਐਨੀ ਕੰਡੀਸ਼ਨਸ ਦੈਟ ਅ ਸਪਾਂਸਰ ਹੈਜ਼ ਟੂ ਮੀਟ? ਓਕੇ, ਸਪਾਂਸਰ ਹੁੰਦਾ ਹੈ, ਸਪਾਂਸਰ ਉਹ ਕਰ ਸਕਦਾ ਹੈ ਹੂ ਇਜ਼ ਐਲੀਜੀਬਲ, ਹੂ ਇਜ਼ ਪਰਮਨੈਂਟ ਰੈਜ਼ੀਡੈਂਟ ਇਨ ਕੈਨੇਡਾ ਔਰ ਹੂ ਇਜ਼ ਸਿਟੀਜ਼ਨ ਆਫ ਕੈਨੇਡਾ, ਠੀਕ ਹੈ। ਹੀ ਕੈਨ ਸਪਾਂਸਰ ਹਿਸ ਸਪਾਊਸ, ਹਿਸ ਔਰ ਸਪਾਊਸ ਟੂ ਕੈਨੇਡਾ, ਰਾਈਟ। ਔਰ ਕੋਈ ਕੰਡੀਸ਼ਨ ਇਹੀ ਹੁੰਦੀ ਹੈ ਵੀ ਤੁਹਾਡੇ ਕੋਲ ਇੰਪਲੋਇਮੈਂਟ ਹੈ, ਤੁਹਾਨੂੰ ਇਹ ਪ੍ਰੂਵ ਕਰਨਾ ਪੈਂਦਾ ਤੁਸੀਂ ਬੇਸਿਕਲੀ 3 ਸਾਲ ਲਈ ਅਗਲੇ ਦੀ ਫਾਈਨੈਂਸ਼ੀਅਲ ਜ਼ਿੰਮੇਵਾਰੀ ਚੱਕ ਰਹੇ ਹੋ, ਠੀਕ ਹੈ। ਤਾਂ ਤੁਹਾਡੇ ਕੋਲ ਜੌਬ ਹੋਣੀ ਚਾਹੀਦੀ ਹੈ, ਉਹ ਜੌਬ ਲੈਟਰ ਦਿਓ, ਬੇਸਿਕ ਦਿਸ ਇਜ਼ ਦ ਰਿਕੁਆਇਰਮੈਂਟ। ਔਰ ਤੁਹਾਡੇ ਪਿੱਛੇ ਅਗਰ ਤੁਸੀਂ ਪਹਿਲੇ, ਬੜਾ ਇੰਪੋਰਟੈਂਟ ਕੁਐਸਚਨ ਹੈ, ਬਾਰ-ਬਾਰ ਲੋਕ ਪੁੱਛਦੇ ਆ ਕਿ ਮੈਂ ਪਹਿਲੇ ਵਿਆਹ ਕਰਾਇਆ ਸੀ, ਡਿਵੋਰਸ ਹੋ ਗਿਆ, ਕੈਨ ਆਈ ਸਪਾਂਸਰ ਮਾਈ ਨਿਊ ਵਾਈਫ ਅਗੇਨ ਜਾਂ ਨਿਊ ਹਸਬੈਂਡ ਅਗੇਨ? ਦੈਨ ਉਹਦੇ ਅੰਦਰ ਆਨਸਰ ਹੁੰਦਾ ਵੀ ਤੁਸੀਂ 3 ਸਾਲ ਨਹੀਂ ਕਿਸੇ ਨੂੰ ਸਪਾਂਸਰ ਕਰ ਸਕਦੇ, ਕਿਉਂਕਿ ਤੁਸੀਂ 3 ਸਾਲ ਪਹਿਲੇ ਕਿਸੇ ਹੋਰ ਨੂੰ, ਜਦੋਂ ਕਿਸੇ ਨੂੰ ਸਪਾਂਸਰ ਕਰਦੇ ਹੋ 3 ਸਾਲ ਤੱਕ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ। ਫਿਰ ਤੁਸੀਂ ਜਦੋਂ ਅਗਲੇ ਨੂੰ ਕਿਸੇ ਹੋਰ ਨੂੰ ਆਫਟਰ ਡਿਵੋਰਸ ਕਿਸੇ ਹੋਰ ਨੂੰ ਸਪਾਂਸਰ ਕਰਨਾ ਹੈ, ਅਨਦਰ 3 years, right? Okay. So 3 ਸਾਲ ਤੁਸੀਂ ਵੇਟ ਕਰਨੀ ਹੈ before sponsoring somebody else if you get separated or divorced. Right, ਮੇਰਾ ਉਹੀ ਸਵਾਲ ਸੀਗਾ ਕਿ ਜੇ ਭਾਵੇਂ if they are staying together or not, they have to wait for 3 years. Yes. Okay. ਇੱਕ ਹੋਰ question ਹੈਗਾ ਹੈ, what is the kind of documentation? ਤੁਸੀਂ ਮੈਂ ਉਹਦਾ ਦੱਸਿਆ ਕਿ it's unique to the situation, ਮਤਲਬ
ਹਰ ਕਿਸੇ ਦੀ ਮਿਲਣ ਦੀ ਕੋਈ ਮੈਰਿਜ ਲਵ ਮੈਰਿਜ ਹੁੰਦੀ ਹੈ, ਕੋਈ ਅਰੇਂਜ ਮੈਰਿਜ ਹੁੰਦੀ ਹੈ, ਕੋਈ ਵਿਆਹ ਤੋਂ 10 ਦਿਨ ਪਹਿਲਾਂ ਪਹੁੰਚਦਾ ਵਿਆਹ ਤੇ ਐਂਡ ਦੈਨ ਦੇ ਹੈਵ ਟੂ ਗੋ ਬੈਕ ਬਿਕਾਜ਼ ਦੇ ਕੈਨ ਨਾਟ ਸਟੇ ਫॉर ਲੌਂਗ। ਤੇ ਇਨ ਸੱਚ ਅ ਸਿਚੁਏਸ਼ਨ ਆਈ ਮੀਨ ਕੋਈ ਜਨਰਲ ਹੈਗੀ ਚੈੱਕਲਿਸਟ ਜਿਹੜੀ ਡਾਕੂਮੈਂਟੇਸ਼ਨ ਐਟਲੀਸਟ ਚਾਹੀਦੇ ਹੁੰਦੇ ਹੈ ਫॉर ਦਿਸ ਕਾਈਂਡ ਆਫ ਐਨ ਐਪਲੀਕੇਸ਼ਨ? Okay, we always recommend to get married legally, religious and social. ਲੀਗਲ ਮੈਰਿਜ ਹੁੰਦੀ ਹੈ ਆਪਣੇ ਵਿਆਹ ਨੂੰ ਰਜਿਸਟਰ ਕਰਾਓ, ਠੀਕ ਹੈ। ਸੋਸ਼ਲ ਮੈਰਿਜ ਹੁੰਦੀ ਹੈ ਤੁਸੀਂ ਕੋਈ ਇਵੈਂਟ ਕਰੋ ਵੱਡਾ ਜਿੱਥੇ ਲੋਕਾਂ ਨੂੰ ਸੱਦ ਰਹੇ ਹੋ, ਠੀਕ ਹੈ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਤੁਸੀਂ 4 ਬੰਦਿਆਂ 'ਚ ਵਿਆਹ ਨਹੀਂ ਕੀਤਾ ਹੋਇਆ, ਠੀਕ ਹੈ। ਔਰ ਥਰਡ ਮੈਰਿਜ ਹੁੰਦੀ ਹੈ ਰਿਲੀਜੀਅਸ, ਤੁਸੀਂ ਰਿਲੀਜੀਅਸ ਮੈਰਿਜ ਕਰੋ, ਠੀਕ ਹੈ। ਇਮੀਗ੍ਰੇਸ਼ਨ ਆਫਿਸਰਸ ਆਰ ਟ੍ਰੇਨਡ, ਵੈਲ ਟ੍ਰੇਨਡ, ਡਿਫਰੈਂਟ ਰਿਲੀਜਨ, ਡਿਫਰੈਂਟ ਕਲਚਰਸ ਦੇ ਉਹਨਾਂ ਨੂੰ ਪਤਾ ਹੁੰਦਾ। ਸੋ ਅਗਰ ਫॉर ਐਗਜ਼ਾਮਪਲ ਇੱਕ ਕੇਸ ਸੀਗਾ ਪਾਕਿਸਤਾਨ ਦਾ ਸਪਾਂਸਰਸ਼ਿਪ, ਉਹਦੇ ਅੰਦਰ ਰੁਖਸਤੀ ਦੀ ਪਿਕਚਰਸ ਨਹੀਂ ਸੀ ਲਾਈਆਂ ਤੇ ਉਹਨਾਂ ਦਾ ਆ ਗਿਆ ਲੈਟਰ ਕਿ ਵੀ ਰੁਖਸਤੀ ਦੀ ਪਿਕਚਰਸ ਦਿਓ, ਠੀਕ ਹੈ। ਵੈਨ ਇਟ ਹੈਪਨ, ਡੇਟ ਕੀ ਸੀ, ਉਹਦੀ ਪਿਕਚਰਸ ਦਿਓ, ਦੈਨ ਸਾਨੂੰ ਐਕਸਪਲੇਨ ਕਰਨਾ ਪੈ ਗਿਆ। ਸੋ ਐਪਲੀਕੈਂਟ ਨੇ ਅਗਲੀ ਐਪਲੀਕੇਸ਼ਨ ਆਪ ਲਾਈ ਸੀ, ਬਟ ਸਾਡੇ ਕੋਲ ਆਇਆ ਜਦੋਂ ਉਹਦੇ ਕੋਲ ਕੋਈ ਲੈਟਰ ਆ ਗਿਆ ਸੀ ਤਾਂ ਵੀ ਡਿਡ ਦਿਸ। ਸੋ ਦੇ ਵੀ ਕਮ ਇਨ ਐਡਵਾਈਸ ਕਰਦੇ ਆ। ਚੈੱਕਲਿਸਟ ਤੇ ਜਨਰਲ ਹੁੰਦੀ ਹੈ। ਡਾਕੂਮੈਂਟੇਸ਼ਨ ਦੀ ਯੂ ਆਰ ਆਸਕਿੰਗ, ਡਾਕੂਮੈਂਟੇਸ਼ਨ ਬੇਸਿਕ ਹੈ, ਤੁਸੀਂ ਜਿਹੜੀ ਰਜਿਸਟ੍ਰੇਸ਼ਨ ਕਰਾਈ ਉਹ ਦਿਓ, ਪਿਕਚਰਸ ਦਿਓ, ਚੈਟਸ ਆਪਣੀ ਲੈਂਗੁਏਜ, ਤੁਹਾਡੀ ਜਿਹੜੀ ਮਦਰ ਟੰਗ ਹੈ ਉਹ ਵੀ ਰਿਕਮੈਂਡ ਕਿ ਤੁਸੀਂ ਮਦਰ ਟੰਗ ਦੇ ਅੰਦਰ ਹੀ ਚੈਟਸ ਕਰਦੇ ਹੋ। ਜਿਹੜੇ ਪਿਆਰ ਤੇ ਲੜਾਈ ਝਗੜਾ ਹੁੰਦਾ ਮਦਰ ਟੰਗ ਹੀ ਬੰਦਾ ਕਰਦਾ, ਭਾਵ ਜਿਹੜੇ ਨਿਕਲਦੇ ਆਪਣੇ ਮਦਰ ਟੰਗ ਹੀ ਹੈ। ਤੁਸੀਂ ਸਿਲੈਕਟ ਕਰਕੇ ਇੰਗਲਿਸ਼ ਦੀ ਚੈਟ ਨਾ ਦਿਓ, ਦਿਸ ਇਜ਼ ਵਾਟ ਵੀ ਰਿਕਮੈਂਡ। ਆਪਣੀ ਮਦਰ ਟੰਗ ਵਾਲੀ ਚੈਟਸ ਦੇ ਦਿਓ ਕਿਉਂਕਿ ਉਹਦੇ ਅੰਦਰ ਜੈਨੂਇਨ ਲੱਗਦਾ। ਉਹਨੂੰ ਲਾਇਸੈਂਸ ਟਰਾਂਸਲੇਟਰ ਤੋਂ ਟਰਾਂਸਲੇਟ ਕਰਾ ਕੇ ਉਹ ਆਥੈਂਟਿਸਿਟੀ ਵੱਧਦੀ ਹੈ ਤੁਹਾਡੀ ਐਪਲੀਕੇਸ਼ਨ ਦੀ, ਠੀਕ ਹੈ। ਉਹ ਦਿਓ। ਵਨ ਸਾਈਡ ਯੂ ਆਰ ਮੈਂਸ਼ਨਿੰਗ ਮੇ ਤੁਹਾਡੀ ਮਦਰ ਟੰਗ ਪੰਜਾਬੀ ਹੈ, ਦੂਸਰੀ ਸਾਈਡ ਤੁਸੀਂ ਇੰਗਲਿਸ਼ ਗੱਲਬਾਤ ਕਰ ਰਹੇ ਹੋ ਆਪਣੀ ਵਾਈਫ ਨਾਲ। ਇਫ ਅਗਰ ਉਹ ਪੰਜਾਬੀ ਨਹੀਂ ਸਮਝਦੀ ਦੈਨ ਤੁਸੀਂ ਇੰਗਲਿਸ਼ ਕਰ ਦਿਓ। ਅਗਰ ਉਹ ਵੀ ਪੰਜਾਬੀ ਉਹਦੀ ਮਦਰ ਟੰਗ ਹੈ, ਤੁਹਾਡੀ ਵੀ ਮਦਰ ਟੰਗ ਹੈ, ਦੈਨ ਪੰਜਾਬੀ 'ਚ ਗੱਲ ਕਰੋਗੇ ਨਾ ਆਪਣੇ WhatsApp ਤੇ, ਰਾਈਟ। ਐਂਡ ਉਹਦੀ ਫਿਰ ਸਕਰੀਨਸ਼ਾਟਸ ਦਿਓ, ਉਹਦੀ ਟਰਾਂਸਲੇਟ ਕਰਾ ਕੇ ਦਿਓ। ਤੁਸੀਂ ਘੁੰਮਣ ਗਏ ਉਹਦੀ ਦਿਓ, ਤੁਸੀਂ ਇੰਡੀਆ ਗਏ ਹੋ ਟੂ ਸਪੈਸ਼ਲੀ ਟੂ ਮੀਟ ਹਰ ਔਰ ਹਿਮ, ਉਹਦੀ ਟਰੈਵਲ ਦੀ ਏਅਰ ਟਿਕਟਸ, ਬੋਰਡਿੰਗ ਪਾਸ ਉਹ ਦਿਓ। ਜਿੰਨੇ ਵੀ ਤੁਹਾਡੇ ਫੰਕਸ਼ਨਸ ਹੋਏ ਆ ਉਹਨਾਂ ਦੀ ਪਿਕਚਰਸ ਦਿਓ। ਤੁਸੀਂ ਕਿਸੇ ਦੇ ਡਿਨਰ 'ਤੇ ਗਏ ਹੋ with your wife and or husband, with your spouse, ਉੱਥੇ ਪਿਕਚਰਸ ਖਿਚਾਈਆਂ ਉਹ ਦਿਓ। ਤੁਸੀਂ ਕਿਸੇ ਦੀ ਵੈਡਿੰਗ ਅਟੈਂਡ ਕਰਨ ਗਏ ਹੋ ਉਹ ਦਿਓ, ਠੀਕ ਹੈ। ਐਜ਼ ਅ ਕਪਲ ਯੂ ਹੈਵ ਅਟੈਂਡਡ somebody else wedding, ਉਹ ਦਿਓ। like you were very active socially somewhere in the community, ਤੇ ਉਹ ਸਾਰੀ ਪਿਕਚਰਸ ਦਿਓ। plus it is on case to case basis. Okay, so any tips ਜਿਹੜੇ that you recommend ਕਿ ਕੁਝ ਤਾਂ ਤੁਸੀਂ ਮੈਂਸ਼ਨ ਕੀਤੇ ਵਿੱਚ ਚੈਟਸ ਦਿਓ, ਉਹਨਾਂ ਨੂੰ ਤੁਸੀਂ ਆਪਣੀ ਮਦਰ ਟੰਗ 'ਚ ਗੱਲ ਕਰੋ ਤੇ ਟਰਾਂਸਲੇਟ ਕਰਾ ਕੇ ਨਾਲ ਐਪਲੀਕੇਸ਼ਨ ਦੇ ਲਾਓ। ਹਾਂ, ਕਈ ਜਿੱਦਾਂ ਇੱਥੇ ਕੈਨੇਡਾ ਦੀ ਨੈਸ਼ਨਲ ਲੈਂਗੁਏਜ ਪੰਜਾਬੀ ਵੀ ਮੰਨੀ ਜਾਂਦੀ ਹੈ, ਫ੍ਰੈਂਚ ਵੀ ਮੰਨੀ ਜਾਂਦੀ ਹੈ ਤੇ ਇੰਗਲਿਸ਼ ਵੀ ਹੈਗੀ ਹੈ। ਤੇ ਇਨ ਦਿਸ ਕੇਸ ਉਹਨਾਂ ਨੂੰ ਫਿਰ ਵੀ ਟਰਾਂਸਲੇਟ ਕਰਾਉਣਾ ਚਾਹੀਦਾ। पंजाबी is not the national language, right? पंजाबी नहीं है, सिर्फ इंग्लिश और फ्रेंच है, but सारे ऑफिसर नहीं समझते पंजाबी, right? ऑफिसर they understand English and French. सानू उन्हां नु इंग्लिश या फ्रेंच ਦੇ ਅੰਦਰ ਟ੍ਰਾਂਸਲੇਟ ਕਰਾ ਕੇ ਦੇਣਾ documents, whatever documents we are giving them. Okay, and what other tips do you think will come in handy? ਹੋਰ ਕੀ ਇਦਾਂ ਦੀ ਚੀਜ਼ਾਂ ਛੋਟੀਆਂ ਜਿਹੜੀ ਨੋਟ ਕਰਨੀ ਚਾਹੀਦੀ? I know बैंक अकाउंट जॉइंट होना चाहिए। We recommend before going to India or your own country where you're getting married, we recommend कि सानू मिल के चले जाओ, you know, साडे नाल पहले ही गपशप ला लो, पहले ही कंसल्टेशन लेके चले जाओ। So when you discuss your case with us, we recommend we चाह रहे हो तो की करना चाहिए। So once you go and once you come back, you are ਬੇਸਿਕਲੀ ਆਪਣੀ ਤਿਆਰੀ ਕਰਕੇ ਜਾਂਦੇ ਹੋ। ਇੱਥੇ ਆਉਣ ਤੋਂ ਬਾਅਦ ਸਾਨੂੰ ਜਦੋਂ ਕੰਸਲਟ ਕਰਦੇ ਹੋ ਵੀ ਸਾਡੀ PR ਦੀ ਐਪਲੀਕੇਸ਼ਨ ਲਾ ਦਿਓ, ਦੈਨ ਵੀ ਵਿਲ ਆਸਕ ਯੂ ਡਿਫਰੈਂਟ ਕਾਈਂਡ ਆਫ ਡਾਕੂਮੈਂਟਸ। ਤੁਸੀਂ ਫਿਰ ਪਿੱਛੇ ਪੇਰੈਂਟਸ ਨੂੰ ਕਹਿਣਾ ਜਾਂ ਸਪਾਊਸ ਨੂੰ ਕਹਿਣਾ ਡਾਕੂਮੈਂਟਸ ਅਰੇਂਜ ਕਰਕੇ ਦਿਓ। ਉਸ ਤੋਂ ਬੈਟਰ ਹੈ ਵੀ ਤੁਸੀਂ ਪਹਿਲੇ ਹੀ ਚਲੇ ਜਾਓ, ਸਾਡੇ ਨਾਲ ਸਲਾਹ ਕਰਕੇ ਇੰਡੀਆ ਜਾ ਕੇ ਜਾਂ ਬੈਕ ਹੋਮ ਆਪਣੀ ਕੰਟਰੀ ਜਾ ਕੇ ਆਪਣੇ ਡਾਕੂਮੈਂਟੇਸ਼ਨਸ ਰੈਡੀ ਕਰ ਲਓ, ਫਿਰ ਆ ਜਾਓ। ਦੈਟਸ ਈਜ਼ੀਅਰ, ਰਾਈਟ। ਉਹ ਰਿਕਮੈਂਡ ਕਰਦੇ ਹਾਂ। ਪਲੱਸ ਕੇਸ ਟੂ ਕੇਸ ਅਗੇਨ, ਜਿੱਦਾਂ ਫੋਰ ਐਗਜ਼ਾਮਪਲ ਦੇਣਾ, ਪਾਸਪੋਰਟ ਤੇ ਆਪਣੇ ਹਸਬੈਂਡ ਦਾ ਜਾਂ ਵਾਈਫ ਦਾ ਨਾਂ ਐਡ ਕਰਾ ਲਓ, ਸਪਾਊਸ ਦਾ ਨਾਂ ਐਡ ਕਰਾ ਲਓ, ਠੀਕ ਹੈ। ਆਪਣਾ ਆਧਾਰ ਕਾਰਡ ਇੰਡੀਆ ਦੇ ਅੰਦਰ ਚੱਲਦਾ, ਉਹਦੇ ਅੰਦਰ ਆਪਣਾ ਨਾਂ ਐਡਰੈਸ ਚੇਂਜ ਕਰਾ ਲਓ, ਰਾਈਟ। ਬੇਸਿਕ ਥਿੰਗਸ। ਆਪਣਾ ਬੈਂਕ ਅਕਾਊਂਟ ਜੁਆਇੰਟ ਖੁਲਵਾ ਲਓ। ਹੁਣ ਤੁਸੀਂ ਜਦੋਂ ਇੱਥੇ ਆ ਗਏ ਫਿਰ ਵਾਈਫ ਨਾਲ ਜਾਂ ਵਾਈਫ ਦੇ ਨਾਂ ਜਾਂ ਹਸਬੈਂਡ ਦੇ ਨਾਂ ਬੈਕ ਹੋਮ ਕਿੱਦਾਂ ਬੈਂਕ ਅਕਾਊਂਟ ਖੁਲਵਾਓਗੇ? ਜੀ ਬੈਂਕ ਅਕਾਊਂਟ ਜੁਆਇੰਟ ਕਰਾ ਲਓ, ਠੀਕ ਹੈ। ਜਿੱਥੇ ਵੀ ਤੁਸੀਂ ਘੁੰਮਣ ਜਾਣਾ, ਇਫ ਯੂ ਵਰ ਨਾਟ ਪਲੈਨਿੰਗ ਔਨ ਹਨੀਮੂਨ ਕਿ ਵੀ ਯਾਰ ਆਪਾਂ ਯੂਰਪ ਦਾ ਹਨੀਮੂਨ ਕਰਨਾ ਸੀ ਬਟ ਆਈ ਐਮ ਨਾਟ ਗੋਇੰਗ ਦਿਸ ਟਾਈਮ, ਆਈ ਵਿਲ ਗੋ ਆਫਟਰ 6 months ਜਾਂ 1 year, ਬਟ that will not help in your spouse's application. ਤੁਸੀਂ ਛੋਟਾ ਜਿਹਾ ਕਰ ਲਓ, ਕਿਧਰੇ ਹੋਰ ਡੋਮੈਸਟਿਕ ਚਲੇ ਜਾਓ। if you are planning a big honeymoon, right, ਕੋਈ ਐਕਸਪੈਂਸਿਵ ਕਰਨਾ ਨਹੀਂ ਚਾਹੁੰਦੇ, ਹੁਣੇ ਨਹੀਂ ਕਰਨਾ ਚਾਹੁੰਦੇ, ਕਿਧਰੇ ਹੋਰ ਚਲੇ ਜਾਓ। we need hotel bookings, we need plane tickets, plane ਨਹੀਂ ਤੇ train tickets, right? we need the taxi the tickets if you're going by road, those things. So again, every case is different ਔਰ ਬਹੁਤ ਚੰਗੀ ਖਾਸੀ ਹੁੰਦੀ ਹੈ ਚੈੱਕਲਿਸਟ। ਕਾਫੀ ਸਾਰੀ ਡਾਕੂਮੈਂਟੇਸ਼ਨ ਚਾਹੀਦੀ ਹੁੰਦੀ ਹੈ, ਡਾਕੂਮੈਂਟੇਸ਼ਨ ਇੰਪੋਰਟੈਂਟ ਹੈ। ਔਰ ਵੀ ਜਸਟ
do our best to make easy for visa officer Okay. ਕਿ ਸਾਨੂੰ ਪਤਾ ਹੈ ਉਹਨੂੰ ਇਹ ਚੀਜ਼ਾਂ ਚਾਹੀਦੀਆਂ if we give these documentations it will make easy ਜਿਹਦਾ ਅਸੀਂ recommend ਕਰਦੇ ਹਾਂ ਇੰਸ਼ੋਰੈਂਸ ਕਰਾ ਲਓ ਠੀਕ ਹੈ ਹੁਣ for example somebody arrange marriage ਹੈ arrange marriage ਦਾ ਮਹੀਨੇ 2 ਮਹੀਨੇ ਪਹਿਲੇ ਜਾਂ 3 ਮਹੀਨੇ ਪਹਿਲੇ ਗੱਲਬਾਤ ਸ਼ੁਰੂ ਹੋਈ ਹੈ ਉਹਦੇ ਕੋਲ ਇੰਨਾ long history ਨਹੀਂ ਹੈ for to prove the relationship then what we do we ask them to get insurance life insurance ਕਰਾ ਲਓ ਉਹਦੇ nominee ਆਪਣੇ husband ਨੂੰ ਜਾਂ wife ਨੂੰ ਬਣਾ ਲਓ right so these things make huge difference no of course right ਓਕੇ ਵਾਂਸ ਇੱਕ ਵਾਰੀ ਐਪਲੀਕੇਸ਼ਨ ਰੈਡੀ ਹੋ ਗਈ ਤੁਸੀਂ ਸਬਮਿਟ ਕਰਤੀ ਉਸ ਤੋਂ ਬਾਅਦ ਕਿੰਨਾ ਟਾਈਮ ਲੱਗਦਾ ਹੈ ਐਪਲੀਕੇਸ਼ਨ ਤੇ ਡਿਸੀਜਨ ਆਨ ਨੂੰ ਕਿੰਨੀ ਵੇਟਿੰਗ ਹੁੰਦੀ ਹੈ ਫॉर the application to be processed? The processing time is something which is not in our control, but it is mentioned on the IRCC's website. It also depends on nationality. Okay. So agar ਤੁਹਾਡਾ spouse who is a applicant ਹੈ ਜਿਹੜਾ ਉਹ ਇੰਡੀਆ ਤੋਂ ਹੈ ਤਾਂ different ਉਹਦੀ processing time ਹੈ ਪਾਕਿਸਤਾਨ ਤੋਂ ਹੈ different processing time ਹੈ you know from middle east ਕੋਈ ਹੋਰ country ਤੋਂ ਹੈ different processing time ਹੈ Okay. Europe ਤੋਂ ਹੈ different country then different processing time ਹੈ Right. so every country has their own different processing time. Okay. ਲੇਕਿਨ ਲਾਈਕ ਆਈ ਸੈਡ ਬਿਫੋਰ ਕਿ ਤੁਹਾਡਾ ਪ੍ਰੋਸੈਸਿੰਗ ਟਾਈਮ ਚੇਂਜ ਹੋ ਸਕਦਾ ਹੈ ਬੈਟਰ ਹੋ ਸਕਦਾ ਹੈ ਕਿਉਂਕਿ ਇਹਦੇ ਅੰਦਰ ਬਹੁਤ ਬਾਰੀਕੀ ਇੱਕ ਚੀਜ਼ ਹੁੰਦੀ ਹੈ ਜਿਹੜਾ ਐਪਲੀਕੈਂਟ ਹੁੰਦਾ ਹੈ ਉਹਦੀ ਹੋਮ ਕੰਟਰੀ ਫਾਈਲ ਜਾਂਦੀ ਹੈ ਫॉर ਬੈਕਗ੍ਰਾਉਂਡ ਚੈੱਕ Okay. ਐਂਡ ਆਈ ਹੈਵ ਸੀਨ ਮੈਨੀ ਕੇਸਿਸ ਉਹ ਕੇਸਿਸ ਦੇ ਅੰਦਰ ਬੈਕਗ੍ਰਾਉਂਡ ਚੈੱਕ ਲਈ ਫਾਈਲ ਹੋਮ ਕੰਟਰੀ ਗਈ ਨਹੀਂ ਕੈਨੇਡਾ ਦੇ ਅੰਦਰ ਹੀ ਇਨ ਮਿਸਾ ਇੱਥੇ ਹੀ ਆਫਿਸ ਦੇ ਅੰਦਰ ਦੇ ਫਾਈਂਡ ਐਵਰੀਥਿੰਗ ਗੁੱਡ ਫਾਈਲ ਅਪਰੂਵਡ ਐਂਡ ਉਹ ਫਾਈਲ ਬੈਕ ਹੋਮ ਫॉर ਬੈਕਗ੍ਰਾਉਂਡ ਚੈੱਕ ਗਈ ਨਹੀਂ Got it. right but that will only happen in those cases where your application was strong or where the visa the IRCC had your information prior to submitting this application ਜਿੱਦਾਂ ਤੁਹਾਡਾ ਪਹਿਲਾ ਵੀਜ਼ਾ ਲੱਗਿਆ ਹੋਇਆ ਤੁਸੀਂ ਇਨਫੋਰਮੇਸ਼ਨ ਦਿੱਤੀ ਹੋਈ ਹੈ ਜਾਂ you have a clean record ਜਾਂ ਤੁਹਾਡੀ application ਦੇ documentations ਬੋਲਦੇ ਆ Okay. pictures ਬੋਲਦੀਆਂ right and they found ਯਾਰ ਇਹ ਤਾਂ ਬਹੁਤ genuine case ਹੈ let's approve it they don't need discretion ਹੈ ਨਾ visa officer ਦੀ they don't need background check. Got it. like back home page ਕੇ I have seen background check ਇਤਨਾ ਐਕਸਟੈਂਸਿਵ ਹੀ ਹੁੰਦਾ ਹੈ ਕਿ ਪਿੰਡ 'ਚ ਜਾ ਕੇ ਪੰਜਾਬ ਦੇ ਪੜੋਸੀਆਂ ਨੂੰ ਪੁੱਛਿਆ ਸੀ background check ਦੇ ਅੰਦਰ ਕਿ ਇਸ ਘਰ 'ਚ ਵਿਆਹ ਹੋਇਆ ਕਿਉਂਕਿ ਜਦੋਂ ਵਿਆਹ ਉਹ ਇਨਵੈਸਟੀਗੇਸ਼ਨ ਕਰਦੇ ਹੈਗੇ ਬਿਕਾਜ਼ ਇਨ ਪਾਸਟ ਬਹੁਤ ਸਾਰੇ ਫਰਾਡ ਵੀ ਹੋਏ ਆ ਲੋਕਾਂ ਨੇ ਫਰਜ਼ੀ ਵਿਆਹ ਕਰਾ ਕੇ ਪੱਕੇ ਹੋਏ ਆ ਸੋ ਜਿਹੜੇ ਜੈਨੂਇਨ ਕਪਲ ਹੈ ਉਹਨਾਂ ਦੇ ਲਈ ਮੁਸੀਬਤ ਖੜੀ ਕੀਤੀ ਹੋਈ ਹੈ ਠੀਕ ਹੈ ਬਟ ਜੈਨੂਇਨ ਕਪਲ ਹੈਜ਼ ਟੂ ਪ੍ਰੂਵ ਉਹ ਹੋ ਜਾਂਦਾ ਇਟਸ ਨਾਟ ਟਫ ਐਟ ਦ ਸੇਮ ਟਾਈਮ easy ਵੀ ਨਹੀਂ ਹੈ it's just detailed and you have to be very careful about making it a strong application. That is where you come in. Yes. Okay. Now Canadian immigration ਦੀ ਕਾਫੀ ਸਾਰੀ new policies ਹੁੰਦੀਆਂ ਰਹਿੰਦੀਆਂ ਨੇ ਉਹ updates ਹੁੰਦੇ ਰਹਿੰਦੇ ਆ spousal sponsorship ਤੇ related ਕੋਈ latest update ਤੁਹਾਡੇ ਕੋਲ ਹੈਗੀ ਹੈ ਜਿਹੜੀ ਤੁਸੀਂ share ਕਰਨਾ ਚਾਹੁੰਦੇ ਹੋ? ਹਰਦੀਪ update ਇਹ ਆਈ ਹੈ ਕਿ ਅਗਰ ਤੁਹਾਡੀ ਆਊਟਲਾਈਨ ਐਪਲੀਕੇਸ਼ਨ ਹੈ ਉਹਦੇ ਅੰਦਰ ਤੁਹਾਡਾ ਜਦੋਂ ਫਾਈਲ ਨੰਬਰ ਆ ਜਾਂਦਾ ਹੈ then you can apply with dual intent visitor visa for your spouse and the applicant can come to Canada and ਇੱਥੇ ਆ ਕੇ work permit ਲੈ ਸਕਦੇ ਹੋ Okay. you don't have to wait 12 ਮਹੀਨੇ 10 ਮਹੀਨੇ you can come ਲੇਕਿਨ ਫਾਈਲ ਨੰਬਰ ਆ ਜਾਏ ਜਦੋਂ ਤੁਹਾਡਾ ਫਿਰ ਤੁਸੀਂ ਆ ਸਕਦੇ ਹੋ ਫਿਰ ਵਿਜ਼ਟਰ ਵੀਜ਼ਾ ਅਪਲਾਈ ਕਰੋ ਵਿਜ਼ਟਰ ਵੀਜ਼ਾ ਉਹਨਾਂ ਨੇ ਰਿਜੈਕਟ ਨਹੀਂ ਕਰਨਾ this is new policy. Okay. Well, good to know that. ਸਾਡੇ viewers ਦੇ ਕੁਝ ਸਵਾਲ ਹੈਗੇ ਨੇ ਜਿਹੜੇ ਮੈਂ ਤੁਹਾਡੇ ਨਾਲ ਹੁਣ ਪੁੱਛੂੰਗੀ related to spousal sponsorship. ਪਹਿਲਾ ਸਵਾਲ ਹੈ ਕਿ ਕੀ ਮੇਰਾ ਸਪਾਊਸ ਜਾਂ ਮੇਰਾ ਕੰਜੂਗਲ ਪਾਰਟਨਰ ਜਾਂ ਕਾਮਨ ਲਾਅ ਪਾਰਟਨਰ ਆਪਣੇ ਫੈਮਿਲੀ ਮੈਂਬਰਸ ਨੂੰ ਸਾਡੀ ਸਪਾਊਸਲ ਸਪਾਂਸਰਸ਼ਿਪ ਐਪਲੀਕੇਸ਼ਨ ਤੇ ਇਨਕਲੂਡ ਕਰ ਸਕਦਾ ਹੈ? ਡਿਪੈਂਡੈਂਟ ਨੂੰ ਕਰ ਸਕਦਾ ਓਕੇ ਠੀਕ ਹੈ ਅਗਰ ਫॉर ਐਗਜ਼ਾਮਪਲ ਬੱਚੇ ਆ ਕੋਈ ਸੈਕੰਡ ਮੈਰਿਜ ਹੈ ਬੱਚੇ ਨਾਲ ਡਿਪੈਂਡੈਂਟਸ ਹੈ ਉਹਨਾਂ ਨੂੰ ਕਰਕੇ ਸਪਾਂਸਰ ਕਰ ਸਕਦੇ ਹੋ ਓਕੇ ਆਲਰਾਈਟ ਕੀ ਸਪਾਊਸਲ ਸਪਾਂਸਰਸ਼ਿਪ ਦੇ ਰਿਲੇਟਡ ਕੋਈ ਇੰਟਰਵਿਊ ਦੀ ਵੀ ਲੋੜ ਪੈਂਦੀ ਹੈ? ਵੈਰੀ ਰੇਅਰ ਜਦੋਂ ਉਹਨਾਂ ਨੂੰ ਬਹੁਤ ਸੀਰੀਅਸ ਡਾਊਟ ਹੁੰਦਾ ਤਾਂ ਉਹ ਇੰਟਰਵਿਊ ਲਈ ਬੁਲਾ ਲੈਂਦੇ ਆ ਸਪੈਸ਼ਲੀ ਜਦੋਂ ਰਿਲੀਜਨ ਡਿਫਰੈਂਟ ਹੈ ਕਮਿਊਨਿਟੀਜ਼ ਡਿਫਰੈਂਟ ਹੈ ਕਲਚਰਸ ਡਿਫਰੈਂਟ ਹੈ ਰਾਈਟ ਕੰਟਰੀ ਡਿਫਰੈਂਟ ਹੈ ਹੁਣ ਮੇਰਾ ਕਲਾਇੰਟ ਸੀਗਾ he is Indian national ਔਰ ਉਹਦੀ ਵਾਈਫ is from China right Chinese national ਵਾਈਫ ਨੇ ਮੇਰੇ ਫਰੈਂਡ ਨੂੰ ਮੇਰੇ ਕਲਾਇੰਟ ਨੂੰ ਸਪਾਂਸਰ ਕੀਤਾ ਸੀ ਇਨ ਕੈਨੇਡਾ ਰਾਈਟ ਸੋ ਉਹਨਾਂ ਦਾ ਇੰਟਰਵਿਊ ਹੋਇਆ ਸੀ ਸੋ ਦਿਸ ਇਜ਼ ਨਾਟ ਕਾਮਨ ਇੱਦਾਂ ਰੇਅਰ ਕੇਸਿਸ ਦੇ ਅੰਦਰ ਇੰਟਰਵਿਊ ਹੁੰਦਾ ਤੇ ਆਸਕ ਸੇਮ ਕੁਐਸਚਨਸ to your spouse and you at the same time two different officers same question ਪੁੱਛਦੇ ਆ ਤੇ ask ਆਪਣੇ husband ਦਾ best friends ਦੇ ਨਾਂ ਦੱਸ ਦਿਓ ਰਾਈਟ ਵਾਈਫ ਨੂੰ ਪਤਾ ਹੋਣਾ ਚਾਹੀਦਾ ਹਸਬੈਂਡ ਨੂੰ ਪੁੱਛਣਗੇ ਕਿ ਵਾਈਫ ਕਦੋਂ ਕੰਮ ਕਰਦੀ ਹੈ ਫੁੱਲ ਟਾਈਮ ਕਰਦੀ ਹੈ ਪਾਰਟ ਟਾਈਮ ਕਰਦੀ ਹੈ ਉਹਦੇ ਬੈਸਟ ਫਰੈਂਡਸ ਦਾ ਨਾਮ ਦੱਸਿਓ ਰਾਈਟ ਇਹ ਵੀ ਪੁੱਛਦੇ ਆ ਵੀ ਬੈੱਡ ਦੇ ਕਿਹੜੀ ਸਾਈਡ ਕੌਣ ਸੌਂਦਾ ਹੈ ਓਕੇ ਠੀਕ ਹੈ ਇਦਾਂ ਦੇ ਸਵਾਲ ਵੀ ਪੁੱਛਦੇ ਨੇ ਬਹੁਤ ਇੰਟੈਂਸ ਹੁੰਦੇ ਆ ਇਟ ਇਜ਼ ਨਾਟ ਈਜ਼ੀ ਥੀਸ ਕਾਈਂਡ ਆਫ ਇੰਟਰਵਿਊਜ਼ ਬਿਕੋਜ਼ ਉਹਨਾਂ ਦੇ ਬੈਕ ਆਫ ਦ ਮਾਈਂਡ ਦੇ ਆਰ ਪ੍ਰੀਪੇਅਰਡ ਦੇ ਨੋ ਦੇ ਹੈਵ ਅ ਡਾਊਟ ਦੇ ਫੀਲ ਕਿ ਇਹ ਜੈਨੂਇਨ ਰਿਲੇਸ਼ਨਸ਼ਿਪ ਨਹੀਂ ਹੈ ਦੈਟਸ ਵਾਈ ਦੇ ਵਾਂਟ ਟੂ ਇੰਟਰਵਿਊ ਯੂ ਓਕੇ ਤੋ ਇਹ ਆ ਜਾਂਦੇ ਬਟ ਵੈਰੀ ਰੇਅਰ ਓਕੇ ਆਲਰਾਈਟ
ਵਾਟ ਆਰ ਦ ਰੀਜ਼ਨਸ ਜਿਹਦੇ ਵਾਸਤੇ ਵੀਜ਼ਾ ਆਫਿਸਰ ਸਪਾਊਸਲ ਸਪਾਂਸਰਸ਼ਿਪ ਰਿਜੈਕਟ ਕਰ ਸਕਦੇ ਆ, ਜਦੋਂ ਉਹਨਾਂ ਨੂੰ ਲੱਗਦਾ ਜਿਹੜੇ ਹੈ ਤੁਸੀਂ ਸਭ ਤੋਂ ਜ਼ਿਆਦਾ ਦੇਖੇ ਹੈਗੇ ਆ? ਜਦੋਂ ਸਾਡੇ ਕੋਈ ਹਲੇ ਤੱਕ ਸਪਾਊਸਲ ਸਪਾਂਸਰਸ਼ਿਪ ਰਿਜੈਕਟ ਨਹੀਂ ਹੋਈ, ਪਰ Oh, okay. ਰਿਜੈਕਟਡ ਕੇਸਿਸ ਜ਼ਰੂਰ ਆਏ ਸਾਡੇ ਕੋਲ ਟੂ Okay. get it review or get it submitted again or appeals, but ਇਹਦੇ ਅੰਦਰ ਉਹੀ ਕੇਸਿਸ ਰਿਜੈਕਟ ਹੁੰਦੇ ਆ ਜਿਹਦੇ ਅੰਦਰ ਜੈਨੂਇਨ ਰਿਲੇਸ਼ਨਸ਼ਿਪ ਪ੍ਰੂਵ ਨਹੀਂ ਕੀਤਾ ਹੋਇਆ ਤੁਸੀਂ। ਓਕੇ। ਜਦੋਂ ਤੁਸੀਂ ਇਨਫ ਡਾਕੂਮੈਂਟੇਸ਼ਨਸ ਨਹੀਂ ਦਿੱਤੇ ਹੋਏ ਜਾਂ ਰਿਲੇਸ਼ਨ 'ਚ ਏਜ ਗੈਪ ਬਹੁਤ ਵੱਡਾ, ਠੀਕ ਹੈ। ਜਿੱਦਾਂ ਇੱਕ ਕੇਸ ਸੀਗਾ ਜਿਹਦੇ ਅੰਦਰ ਦੀ ਵਾਈਫ ਸ਼ੀ ਵਾਸ 60 ਪਲੱਸ Okay. and the husband was 35 36, right? Okay. So there's a huge gap there, gap of, yes. right? ਤਾਂ ਫਿਰ ਲੱਗਦਾ ਹੀ ਨਹੀਂ ਵੀ ਇਹ ਜੈਨੂਇਨ ਹੈ, ਓਕੇ। right? ਉਹਦੇ ਬੱਚੇ ਦੀ ਏਜ ਦਾ ਬੱਚਾ ਹਸਬੈਂਡ ਹੈ। ਹਾਂਜੀ। ਤਾਂ ਇਦਾਂ ਦੇ ਕੇਸਿਸ ਡਿਫਿਕਲਟ ਹੁੰਦੇ ਆ, ਇਦਾਂ ਦੇ ਕੇਸ ਰਿਜੈਕਟ ਹੁੰਦੇ ਆ। ਓਕੇ। ਜਾਂ ਤੁਸੀਂ ਕੋਈ ਐਪਲੀਕੇਸ਼ਨ ਕੋਈ ਡਾਕੂਮੈਂਟੇਸ਼ਨ ਨਹੀਂ ਲਾਈ ਹੋਈ, ਸਿਰਫ ਆਨਲਾਈਨ ਆਪ ਕਰਨ ਲਈ ਟੂ ਸੇਵ ਮਨੀ, ਯੂ ਡੋਨਟ ਵਾਂਟਡ ਟੂ ਹਾਇਰ ਸਮਬਡੀ, ਤੁਸੀਂ ਸਾਰਾ ਕੁਝ ਯੂ ਥਾਟ ਕਿ ਮੈਂ ਕਰ ਲਾਂਗੇ ਆਪ ਆਪਣੇ ਆਪ ਹੀ ਫਾਰਮ ਭਰਨੇ ਆ, ਬਟ ਤੁਸੀਂ ਕੋਈ ਡਾਕੂਮੈਂਟੇਸ਼ਨ ਨਹੀਂ ਲਾਈ, ਤਾਂ ਰਿਜੈਕਟ ਹੁੰਦੇ ਆ। ਓਕੇ। ਬਿਕਾਜ਼ ਵੀਜ਼ਾ ਆਫਿਸਰ ਵਿਲ ਨਾਟ ਟੇਕ ਦੈਟ ਪੇਨ ਕਿ ਤੁਹਾਨੂੰ ਹਰ ਚੀਜ਼ ਮੰਗੇ। ਹਾਂ। ਵੀਜ਼ਾ ਆਫਿਸਰ ਕੈਨ ਟੇਕ ਅ ਪੇਨ ਕਿ ਤੁਹਾਡੇ ਤੋਂ ਇੱਕ ਚੀਜ਼ ਮੰਗ ਸਕਦਾ, ਦੋ ਮੰਗ ਸਕਦਾ ਕਿ ਯਾਰ ਇਹ ਚੀਜ਼ ਮਿਸਿੰਗ ਹੈ, ਵਾਟ ਡੂ ਯੂ ਵਾਂਟ ਟੂ ਸੇ ਅਬਾਊਟ ਦਿਸ, ਡਾਊਟ ਹੈ, ਕੁਐਸਚਨ ਪੁੱਛ ਸਕਦਾ ਹੈ, ਰਾਈਟ? ਹਾਂ। ਬਟ ਹੀ ਵਿਲ ਨਾਟ ਟੇਕ ਦੈਟ ਪੇਨ ਕਿ ਸਭ ਕੁਝ ਹੀ ਦਿਓ ਜੀ। ਓਕੇ। ਉਹਨੇ ਫਿਰ ਚੱਕ ਕੇ ਰਿਜੈਕਟ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਸਾਰੇ ਦੇਣੇ ਹੈਗੇ, ਰਾਈਟ? ਤੁਸੀਂ ਮੈਂਸ਼ਨ ਕੀਤਾ ਵੀਜ਼ਾ ਆਫਿਸਰ ਕੈਨ ਆਸਕ ਫॉर ਡਾਕੂਮੈਂਟੇਸ਼ਨ। ਜੇ ਤੁਹਾਡੇ ਕੋਲ ਬਿਨਾ ਵੀਜ਼ਾ ਆਫਿਸਰ ਦੇ ਮੰਗੇ ਕੋਈ ਡਾਕੂਮੈਂਟ ਹੈਗਾ ਜਿਹੜਾ ਤੁਹਾਨੂੰ ਲੇਟ ਮਿਲਿਆ, ਤੁਸੀਂ ਸਬਮਿਟ ਕਰਨਾ ਹੈ, ਤੁਹਾਡੀ ਫਾਈਲ ਸਬਮਿਟ ਹੋ ਗਈ ਹੈ, ਇਜ਼ ਦੈਟ ਪੋਸੀਬਲ ਟੂ ਡੂ? Yes, you can submit those documentations, additional documentation. You can do that through web form Okay. online. Until before a decision Before is decision made. is made, you Okay. can submit additional documentations. Okay. If you have कोई situation change हो गया, anything you want to tell, ਤੁਹਾਡਾ address change ਹੋ ਗਿਆ, ਤੁਹਾਡਾ ਬੱਚਾ ਹੋ ਗਿਆ, ਕੋਈ your wife is pregnant, ਕੁਝ ਵੀ any changes in life ਤੁਸੀਂ ਕਰ ਸਕਦੇ ਹੋ। ਓਕੇ। ਜੇ ਮੇਰੀ ਇੱਕ ਸਵਾਲ ਆਇਆ, ਜੇ ਵਿਊਅਰ ਨੇ ਪੁੱਛਿਆ ਜੇ ਮੇਰੀ ਸਪਾਊਸਲ ਸਪਾਂਸਰਸ਼ਿਪ ਐਪਲੀਕੇਸ਼ਨ ਰਿਫਿਊਜ਼ ਹੋ ਗਈ ਹੈ, ਕੈਨ ਆਈ ਰੀਅਪਲਾਈ? ਤੁਸੀਂ ਰੀਅਪਲਾਈ ਕਰ ਸਕਦੇ ਹੋ, ਓਕੇ। ਠੀਕ ਹੈ। ਤੁਸੀਂ ਅਪੀਲ ਵੀ ਕਰ ਸਕਦੇ ਹੋ ਓਕੇ। ਟੂ ਦੈਟ ਤੇ ਐਪਲੀਕੇਸ਼ਨ। ਕੀ ਮੈਂ ਕੈਂਸਲ ਕਰ ਸਕਦਾ ਆਪਣੀ ਸਪਾਊਸਲ ਸਪਾਂਸਰਸ਼ਿਪ ਐਪਲੀਕੇਸ਼ਨ? ਤੁਸੀਂ ਕੈਂਸਲ ਵੀ ਕਰ ਸਕਦੇ ਹੋ, ਕੈਂਸਲ ਇਨ ਦਾ ਸੈਂਸ ਕਿ ਜਦੋਂ ਤੱਕ ਪੀਆਰ ਨਹੀਂ ਹੁੰਦੀ ਤੁਹਾਡੀ ਸਪਾਊਸ ਦੀ, ਓਕੇ। ਤੁਸੀਂ ਸਪਾਂਸਰ ਕੀਤਾ ਹੋਇਆ, ਤੁਹਾਡਾ ਸਪਾਊਸ ਦੀ ਪੀਆਰ ਹਲੇ ਹੋਈ ਨਹੀਂ ਆ, ਐਂਡ Okay. ਤੁਸੀਂ ਐਨੀ ਟਾਈਮ ਬਿਫੋਰ ਦੈਟ ਤੁਸੀਂ ਵਿਡਰਾ ਕਰ ਸਕਦੇ ਹੋ ਐਪਲੀਕੇਸ਼ਨ। Okay. ਇਹ ਕੇਸ ਬੜਾ ਲੇਟੈਸਟ ਸਾਡਾ ਹੀ ਕਲਾਇੰਟ ਸੀਗਾ ਹੋਇਆ, ਐਂਡ ਇਟ ਵਾਸ ਨਾਟ ਈਜ਼ੀ, ਅਰੇਂਜ ਮੈਰਿਜ ਸੀਗੀ, ਐਂਡ ਵੀ ਡਿਡ ਆਵਰ ਬੈਸਟ। ਉਹਦੀ ਅਪਰੂਵਲ ਵੀ 2-3 ਮਹੀਨੇ 'ਚ ਹੀ ਆ ਗਈ। ਓਕੇ। ਜਦੋਂ ਅਪਰੂਵਲ ਆ ਗਈ, ਪਾਸਪੋਰਟ ਰਿਕੁਐਸਟ ਆ ਗਈ, ਉਹਨਾਂ ਦੀ ਲੜਾਈ ਹੋ ਗਈ ਹਸਬੈਂਡ ਵਾਈਫ ਦੀ, ਓਕੇ। and he said I don't want to sponsor this lady, I want to cancel. ਓਕੇ। ਮੈਨੂੰ ਇਹਨੂੰ ਸਪਾਂਸਰ ਨਹੀਂ ਕਰਨਾ, ਓਕੇ। ਮੇਰੀ ਫਾਈਲ ਵਿਡਰਾ ਕਰਾ ਦਿਓ। ਓਕੇ। we submitted the application withdrawal। मैंने क्या सोच लिया कि लड़ाई झगड़े होते रहते हैं, एक बार विड्रॉ करा ली, फिर दोबारा स्पॉन्सरशिप, एंड इट विल नॉट बी इजी नेक्स्ट टाइम, Yes, राइट? it's not easy. सो तू पहले सोच समझ के कर लो, आप डिस्कस कर लो। नहीं, he took 2 days and he said sir I've decided मैं इन्हों नहीं स्पॉन्सर करना, Okay. ठीक है, मेरी फाइल विड्रॉ करा दो। Okay. we submitted the application to withdraw the his file, and वो कोई जवाब नहीं आया, and we were scared कि in the mean क्योंकि पासपोर्ट रिक्वेस्ट आ गई थी, ਹਾਂਜੀ। we were scared कि पासपोर्ट तो वीज़ा लग गया, then she can land anytime and we cannot control things. Then I asked him, okay, go to your local member of parliament and seek his help. उन्हों को भी मेरी फाइल ज़्यादा फटाफट करा withdraw, Okay. and tell him this has happened to you. So he went to local member of parliament, and Okay. that local member of parliament, he was surprised. The member of parliament, he said to my client, he said, I'm very surprised that these days these cases are very common and very high in terms of numbers, कि people are coming कि मेरी एप्लीकेशन ਜਿਹੜੀ PR ਲਈ ਲੱਗੀ ਹੋਈ ਹੈ, ਮੇਰੀ ਲੜਾਈ ਹੋ ਗਈ ਹੈ ਤੇ ਮੈਂ ਵਿਡਰਾ ਕਰਨੀ ਹੈ, ਹੈਲਪ ਕਰੋ। ਕਹਿੰਦੇ ਬਹੁਤ ਲੋਕ ਜਾ ਰਹੇ ਆ, ਅੱਜ ਕੱਲ ਬਹੁਤ ਕਾਮਨ ਹੋ ਗਿਆ ਕਿ ਸਪਾਂਸਰ ਕਰ ਦਿੰਦੇ ਆ, ਅਪਰੂਵਲਸ ਆ ਜਾਂਦੇ ਆ, ਜਾਂ ਸਪਾਂਸਰ ਦੀ ਫਾਈਲ ਲੱਗੀ ਹੋਈ ਹੈ ਤੇ ਵਿਡਰਾ ਕਰਨ ਆ ਗਏ ਕਿਉਂਕਿ ਲੜਾਈ ਝਗੜਾ ਹੋ ਗਿਆ, ਠੀਕ ਹੈ। Okay. ਕੋਈ ਇਨ ਦਾ ਮੀਨ ਟਾਈਮ ਪੇਸ਼ੈਂਟਸ ਫॉर whatever reason, ਠੀਕ ਹੈ। ਤੇ ਉਹਨਾਂ ਨੇ ਫਿਰ ਵਿਦਨ 2 days ਮੈਂਬਰ ਆਫ ਪਾਰਲੀਮੈਂਟ ਦੀ ਇੰਟਰਵੈਂਸ਼ਨ ਨਾਲ ਹਿਸ ਫਾਈਲ ਗਾਟ ਵਿਡਰਾ ਹੋ ਗਈ ਵਿਦਨ 2 days, Okay. Okay. and then normal ਸਾਰਾ ਕੁਝ। ਮਤਲਬ ਹੀ ਵਾਸ ਹੈਪੀ ਕਿ the way we helped him, ਪਹਿਲੇ ਤੇ ਇੰਨੀ ਛੇਤੀ ਉਹਦੀ PR ਆ ਗਈ ਵਾਈਫ ਦੀ, ਐਂਡ ਇੰਨੀ ਛੇਤੀ ਫਿਰ ਵਿਡਰਾਅਲ ਦਾ ਵੀ ਹੋ ਪ੍ਰੋਸੈਸ ਗਈ। ਵੀ ਹੋ ਗਿਆ, then he was satisfied. Okay. Okay. So coming to that, ਜਿਹੜਾ ਤੁਸੀਂ ਦੱਸਿਆ ਇਹ ਵਾਕਿਆ, ਇਸ ਦੇ ਰਿਲੇਟਡ ਕੁਐਸਚਨ ਹੈਗਾ, is there a limit to the number of spousal sponsorship applications that Canada accepts? No, there is no Okay. limitations. There's no There is no limitation. cap. There is no Okay. limitation. All right. I have one question here. Do I get permanent residence if I marry a Canadian?
ਇਹ ਸਾਡੇ ਵਿਊਅਰ ਨੇ ਸਾਨੂੰ ਪੁੱਛਿਆ ਹੈ। ਦਿਸ ਇਜ਼ ਕਾਮਨ ਕੁਐਸਚਨ। ਆਈ ਰਿਮੈਂਬਰ ਇਹ ਕੋਈ ਆਈ ਥਿੰਕ YouTube ਤੇ ਕਿਸੇ ਨੇ ਪੁੱਛਿਆ ਸੀ, ਮੈਰਿੰਗ ਅ ਕੈਨੇਡੀਅਨ ਸਿਟੀਜ਼ਨ ਡਸ ਨਾਟ ਗਿਵ ਯੂ PR. Okay. You have to prove the relationship. Which is true. Which is through spousal sponsorship. Got it. This is very common ਕਿ Yeah. ਮੈਨੂੰ ਕੋਈ ਕੁੜੀ ਜਾਂ ਮੁੰਡਾ ਮਿਲ ਗਿਆ ਸਿਟੀਜ਼ਨ, ਇਫ ਆਈ ਮੈਰੀ ਮੈਨੂੰ ਮਿਲ ਜਾਣੀ ਹੈ, ਹਾਂ ਕੋਈ 100% ਗਾਰੰਟੀ guarantee ਨਹੀਂ ਨਹੀਂ ਹੈ। ਹੈ। ਇਟ ਡਿਪੈਂਡਸ ਕਿ ਤੁਹਾਡਾ ਰਿਲੇਸ਼ਨਸ਼ਿਪ ਜੈਨੂਇਨ ਹੈ ਕਿ ਨਹੀਂ ਹੈ। ਅਗਰ ਜੈਨੂਇਨ ਹੈ ਤਾਂ ਫਿਰ ਮਿਲ ਜਾਣੀ ਹੈ। Okay. ਠੀਕ ਹੈ, you have to prove and you have to go through this application. You have to go through putting the documentation, ਸਾਰੀ evidence ਲਾਉਣੀ Yes. ਪੈਂਦੀ ਹੈ। Okay. Can I sponsor my conjugal or common law partner if I am legally married to somebody else? Yes. If you in this case common law तो ਇਹ ਬੜਾ ਇੰਟਰਸਟਿੰਗ ਹੈ ਇਹ ਕੈਨੇਡਾ ਦੇ ਅੰਦਰ। if you are married and now you want to sponsor your common law partner, right, ਤੁਸੀਂ ਕਰ ਸਕਦੇ ਹੋ। ਉਹਦੀ ਸ਼ਰਤਾਂ ਹੈ, ਤੁਸੀਂ ਪਹਿਲੇ ਪ੍ਰੂਫ ਕਰਨਾ ਹੈ ਕਿ ਤੁਸੀਂ ਸੈਪਰੇਟਡ ਹੋ from your legally married partner। ਉਹਦੇ ਨਾਲ ਤੁਸੀਂ ਸੈਪਰੇਟ ਹੋ ਗਏ ਹੋ, you have to prove that ਤੁਸੀਂ ਸੈਪਰੇਟ ਰਹਿ ਰਹੇ ਹੋ। Okay. and second you have to prove ਕਿ ਤੁਹਾਡੇ common law partner ਦੇ ਨਾਲ ਤੁਸੀਂ ਪਿਛਲੇ 12 ਮਹੀਨਿਆਂ ਤੋਂ ਰਹਿ ਰਹੇ ਹੋ legally, Okay. right, 12 ਮਹੀਨਿਆਂ ਤੋਂ ਰਹਿ ਰਹੇ ਹੋ ਲਗਾਤਾਰ। Okay. ਤੁਸੀਂ ਇਹ ਪ੍ਰੂਵ ਕਰਨਾ ਹੈ। Okay. then you can sponsor common law partner, Okay. even if you are legally married. Okay. ਤੁਸੀਂ ਜਿਹੜਾ ਵਾਕਿਆ ਦੱਸਿਆ ਸੀ ਕਿ ਤੁਹਾਡੇ ਕਲਾਇੰਟ ਸੀਗੇ ਜਿਨ੍ਹਾਂ ਨੇ PR ਲਈ ਅਪਲਾਈ ਕੀਤਾ ਐਂਡ ਦੈਨ ਹੀ ਵਾਂਟਡ ਟੂ ਵਿਦਡਰਾ ਬਿਕਾਜ਼ ਆਫ ਵਾਟਐਵਰ ਰੀਜ਼ਨਸ, ਉਸ ਤੋਂ ਰਿਲੇਟਡ ਕੁਐਸਚਨ ਹੈ, ਆਫਟਰ ਸਪਾਂਸਰਿੰਗ ਮਾਈ ਸਪਾਊਸ ਵੀ ਗਾਟ ਸੈਪਰੇਟਡ ਔਰ ਡਿਵੋਰਸਡ, ਹਾਊ ਲੌਂਗ ਡੂ ਆਈ ਹੈਵ ਟੂ ਵੇਟ ਟੂ ਸਪਾਂਸਰ ਸਮਵਨ ਐਲਸ? ਨਾਓ ਦ ਸੇਮ ਜੈਂਟਲਮੈਨ। 3 years. Okay. So if you remember podcast ਦੇ ਸਟਾਰਟਿੰਗ ਚ ਮੈਂ ਆਨਸਰ ਦਿੱਤਾ ਸੀ, we will discuss about this। ਜਦੋਂ ਤੁਸੀਂ ਕਿਸੇ ਹੋਰ ਨੂੰ ਸਪਾਂਸਰ ਕਰਦੇ ਹੋ ਤੁਸੀਂ 3 ਸਾਲ ਦੀ ਉਹਦੀ ਜ਼ਿੰਮੇਵਾਰੀ ਚੱਕ ਰਹੇ ਹੋ, ਐਂਡ ਆਫਟਰ 3 years 3 ਸਾਲ ਬਾਅਦ ਤੁਹਾਡੀ ਜ਼ਿੰਮੇਵਾਰੀ ਨਹੀਂ ਹੁੰਦੀ ਫਾਈਨੈਂਸ਼ੀਅਲੀ, ਸੇਮ ਡਿਊਰੇਸ਼ਨ ਹੀ ਹੁੰਦੀ ਹੈ। ਤੁਸੀਂ ਕਿਸੇ ਹੋਰ ਨੂੰ ਸਪਾਂਸਰ ਨਹੀਂ ਕਰ ਸਕਦੇ ਵਿਦਿਨ ਦੋਜ਼ 3 years। Right. ਤੁਸੀਂ ਵਿਆਹ ਕਰਾ ਲਿਆ, ਸਾਲ ਬਾਅਦ ਤੁਹਾਡਾ ਝਗੜਾ ਹੋ ਗਿਆ ਐਂਡ ਦੈਨ ਯੂ ਗੋਟ ਸੈਪਰੇਟਡ। ਇਹ ਮਤਲਬ ਥੋੜੀ ਤੁਸੀਂ ਹੁਣ ਤੋਂ ਕਿਸੇ ਹੋਰ ਨਾਲ ਵਿਆਹ ਕਰਾ ਕੇ ਉਹਨੂੰ ਸਪਾਂਸਰ ਕਰਦੇ ਹੋ। 3 ਸਾਲ ਤੁਸੀਂ ਕਿਸੇ ਹੋਰ ਨੂੰ ਸਪਾਂਸਰ ਨਹੀਂ ਕਰ ਸਕਦੇ। ਆਫਟਰ 3 years yes you can, Okay. ਰਾਈਟ। ਸੇਮ ਵੇ ਹੁਣ ਇੱਕ ਹੋਰ ਕਾਮਨ ਕੁਐਸਚਨ ਸੀਗਾ ਕਿ ਮੈਨੂੰ ਕਿਸੇ ਨੇ ਸਪਾਂਸਰ ਕੀਤਾ ਹੈ ਐਂਡ ਵੀ ਗੋਟ ਸੈਪਰੇਟਡ, ਆਈ ਵਾਸ ਸਪਾਂਸਰਡ ਬਾਈ ਸਮਬਡੀ ਐਂਡ ਨਾਓ I have married to somebody, can I sponsor him? Yes, that was my next question actually. So but ये भी बड़ा common question है, ठीक है। Okay. ਇਹਦੇ ਅੰਦਰ you cannot sponsor anyone else till 5 years. 5 years, yeah. ਠੀਕ ਹੈ। Okay. ਪਹਿਲੇ ਤੁਹਾਨੂੰ ਕਿਸੇ ਨੇ ਸਪਾਂਸਰ ਕੀਤਾ, ਤੁਹਾਡੀ 3 ਸਾਲ ਦੀ ਜ਼ਿੰਮੇਵਾਰੀ ਉਹਨੇ ਚੱਕ ਲਈ, ਤੁਸੀਂ 5 ਸਾਲ ਤੱਕ, ਤੁਹਾਡਾ ਅਗਰ ਡਿਵੋਰਸ ਹੋ ਗਿਆ ਤੁਸੀਂ 5 ਸਾਲ ਤੱਕ ਕਿਸੇ ਹੋਰ ਨੂੰ ਸਪਾਂਸਰ ਨਹੀਂ ਕਰ ਸਕਦੇ। Okay. ਠੀਕ ਹੈ, ਚਾਹੇ ਤੁਸੀਂ ਸੈਪਰੇਟਡ ਹੋ ਗਏ, ਡਿਵੋਰਸ ਹੋ ਗਏ, ਤੁਸੀਂ ਬੈਠੇ ਰਹੋ, ਵੇਟ ਕਰੋ for next 5 years, then you can sponsor somebody else. Okay. Well, that was good to know. Those are all the questions that I have for spousal sponsorship. If you have any other questions, please feel free to share them with us. ਸਾਡੇ YouTube channel ਤੇ, ਸਾਡੇ Instagram ਤੇ ਜਾਂ Facebook ਤੇ ਸਾਨੂੰ ਮੈਸੇਜ ਕਰੋ, ਸਾਡੇ ਕਮੈਂਟਸ ਤੁਸੀਂ ਲਿਖੋ, ਅਸੀਂ ਫੋਲੋ ਕਰਾਂਗੇ, ਅਸੀਂ ਰਿਸਪੌਂਸ ਵੀ ਦੇਵਾਂਗੇ। ਐਂਡ ਕੋਈ ਵੀ ਤੁਹਾਡੇ ਮਨ 'ਚ ਕੋਈ ਡਾਊਟ ਹੋਏਗੀ, ਕੰਸਲਟੇਸ਼ਨ ਲੈਣੀ ਹੈ, ਪਲੀਜ਼ ਫੀਲ ਫਰੀ ਟੂ ਰੀਚ ਆਊਟ ਟੂ ਅਸ। ਜਸਪ੍ਰੀਤ, ਹੁਣ ਅਸੀਂ ਗੱਲ ਕਰਾਂਗੇ ਸਪਾਊਸਲ ਓਪਨ ਵਰਕ ਪਰਮਿਟ ਤੇ। ਤੁਸੀਂ ਸਾਨੂੰ ਕੁਝ ਦੱਸ ਸਕਦੇ ਹੋ ਸਪਾਊਸਲ ਓਪਨ ਵਰਕ ਪਰਮਿਟ ਐਪਲੀਕੇਸ਼ਨ ਦੇ ਬਾਰੇ, ਉਹਦੇ ਪ੍ਰੋਸੈਸ ਦੇ ਬਾਰੇ? ਸ਼ੋਰ ਹਰਦੀਪ, ਸਪਾਊਸਲ ਓਪਨ ਵਰਕ ਪਰਮਿਟ ਉਹ ਬਹੁਤ ਵਧੀਆ ਚੀਜ਼ ਬਣਾਈ ਹੈ ਇਮੀਗ੍ਰੇਸ਼ਨ ਨੇ, ਬਹੁਤ ਵਧੀਆ ਪ੍ਰੋਗਰਾਮ ਕੱਢਿਆ ਹੋਇਆ। ਸਪਾਊਸਲ ਓਪਨ ਵਰਕ ਪਰਮਿਟ ਉਹ ਲੋਕਾਂ ਲਈ ਹੈ ਜਿਹੜੇ ਇੱਥੇ ਸਟੱਡੀ ਲਈ ਆਏ ਹੈ ਜਾਂ ਵਰਕ ਪਰਮਿਟ ਤੇ ਹੈ, ਉਹ ਆਪਣੇ ਸਪਾਊਸ ਨੂੰ ਬੁਲਾ ਸਕਦੇ ਕੈਨੇਡਾ ਟੂ ਲਿਵ ਵਿਦ them on work permit. It's a open work permit, ਠੀਕ ਹੈ। ਅਗਰ ਕੋਈ ਇੱਥੇ ਪੜ੍ਹ ਰਿਹਾ, ਸਟੱਡੀ ਕਰ ਰਿਹਾ on DLI ਕਾਲਜ, ਉਹ ਆਪਣੇ ਸਪਾਊਸ ਨੂੰ ਬੁਲਾ ਸਕਦਾ ਹੈ on open work permit। ਜਿੱਦਾਂ 2 ਸਾਲ ਦੀ ਪੜ੍ਹਾਈ ਹੈ ਤਾਂ 2 ਸਾਲ ਦਾ ਵਰਕ ਪਰਮਿਟ ਮਿਲ ਜਾਣਾ। ਸੇਮ ਵੇ ਅਗਰ ਕੋਈ ਇੱਥੇ ਕੰਮ ਕਰ ਰਿਹਾ on open work permit PGWP ਜਾਂ closed work permit LMIA, ਉਹ ਵੀ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੈ on open spousal work permit. ਓਕੇ। ਇਹਦੀ ਫੀਸ ਕਿੰਨੀ ਹੁੰਦੀ ਹੈ? ਫੀਸ ਸਿਰਫ $255 ਗਵਰਨਮੈਂਟ ਦੀ ਫੀਸ ਹੈ। ਓਕੇ। ਤੇ ਰਿਕੁਆਇਰਮੈਂਟਸ ਕੀ ਹੈਗੀਆਂ ਇਸ ਐਪਲੀਕੇਸ਼ਨਸ ਦੀਆਂ? ਰਿਕੁਆਇਰਮੈਂਟ ਹਰਦੀਪ ਬੇਸਿਕ ਹੁੰਦੀ ਹੈ। ਜਿੱਦਾਂ ਫॉर ਐਗਜ਼ਾਮਪਲ ਤੁਸੀਂ ਕੰਮ ਕਰ ਰਹੇ ਹੋ ਤੇ ਆਪਣੀ ਇੰਪਲੋਇਮੈਂਟ ਜੌਬ ਆਫਰ ਦਿਖਾਓ, ਪੇ ਸਟਬਸ ਦਿਖਾ ਦਿਓ, ਠੀਕ ਹੈ, ਬੇਸਿਕ ਹੁੰਦੀ ਹੈ। ਆਪਣਾ ਰਿਲੇਸ਼ਨਸ਼ਿਪ ਦਾ ਪ੍ਰੂਫ ਦਿਖਾਓ। ਇਟਸ ਨਾਟ ਈਜ਼ੀ ਐਪਲੀਕੇਸ਼ਨ ਆਈ ਵੁੱਡ ਸੇ, ਕਿਉਂਕਿ ਮੈਂ ਪਹਿਲੇ ਵੀ ਜਿਹੜੇ ਹਿੰਦੀ ਪੋਡਕਾਸਟ ਹੋਇਆ ਸੀ ਉਸ ਵੀ ਮੈਂ ਐਕਸਪਲੇਨ ਕੀਤਾ ਸੀ। ਇਹਦੇ ਅੰਦਰ ਵੀ ਤੁਹਾਨੂੰ ਐਲੀਜੀਬਿਲਿਟੀ, ਮਤਲਬ ਇਹਦੇ ਅੰਦਰ ਵੀ ਤੁਹਾਨੂੰ ਐਲੀਜੀਬਲ ਹੋਣ ਤੋਂ ਬਾਅਦ ਇਲਾਵਾ ਤੁਹਾਨੂੰ ਪ੍ਰੂਫ ਕਰਨਾ ਪੈਂਦਾ ਹੈ ਕਿ ਤੁਹਾਡਾ ਰਿਲੇਸ਼ਨਸ਼ਿਪ ਜੈਨੂਇਨ ਹੈ। ਓਕੇ, ਠੀਕ ਹੈ। ਜਿੱਦਾਂ ਸਪਾਊਸਲ ਸਪਾਂਸਰਸ਼ਿਪ ਦੀ ਐਪਲੀਕੇਸ਼ਨ ਲੱਗਦੀ ਹੈ ਵਿਦ ਆਲ ਦੀ ਐਵੀਡੈਂਸਿਸ ਦਿਸ ਐਂਡ ਦੈਟ, ਸੇਮ ਵੇ ਸਪਾਊਸਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਵੀ ਬਹੁਤ ਜ਼ਿਆਦਾ ਡਾਕੂਮੈਂਟੇਸ਼ਨ ਚਾਹੀਦੇ ਹੈ ਟੂ ਪ੍ਰੂਵ ਕਿ ਤੁਹਾਡਾ ਰਿਲੇਸ਼ਨਸ਼ਿਪ ਜੈਨੂਇਨ ਹੈ। ਓਕੇ, ਠੀਕ ਹੈ। ਤੁਸੀਂ ਕਿਸੇ ਹੋਰ, ਮਤਲਬ ਜਿੱਦਾਂ ਅੱਜ ਕੱਲ੍ਹ ਬਹੁਤ ਪਿੱਛੇ ਹੋਇਆ ਫਰਮ 2017 ਟੂ
2019 ਵੀ ਕੰਟਰੈਕਟ ਮੈਰਿजेस ਵਗੈਰਾ ਬਹੁਤ ਜ਼ਿਆਦਾ ਹੋਈਆਂ ਔਨ ਥੀਸ ਬੇਸਿਸ ਐਂਡ ਪੀਪਲ ਇਨ ਇੰਡੀਆ ਗੋਸਟ ਕੰਸਲਟੈਂਟਸ ਉਹਨਾਂ ਨੇ ਫਰਜ਼ੀ ਡਾਕੂਮੈਂਟੇਸ਼ਨਸ ਲਾ ਕੇ ਵੈਡਿੰਗਸ ਕਰਾ ਕੇ ਵੀ ਇੱਕ ਨਾਲ ਇੱਕ ਚਲੇ ਜਾਊਗਾ ਇਦਾਂ ਕੰਮ ਕੀਤਾ ਹੋਇਆ ਉਸ ਕਰਕੇ ਜੈਨੂਇਨ ਜਿਹੜੇ ਕਪਲਸ ਹੈ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਸੇਮ ਐਂਡ ਸਪਾਊਸਲ ਸਪਾਂਸਰਸ਼ਿਪ ਵੀ ਸੇਮ ਵੇ ਜਦੋਂ ਇਹ ਐਪਲੀਕੇਸ਼ਨ ਲੱਗਦੀ ਹੈ ਹੈਗੇ ਬੇਸਿਕ ਡਾਕੂਮੈਂਟੇਸ਼ਨਸ ਲੇਕਿਨ ਜਿਹੜੇ ਨਾਲ ਅਟੈਚਮੈਂਟ ਹੁੰਦੀ ਹੈ ਐਵੀਡੈਂਸ ਦੀ ਉਹ ਬਹੁਤ ਜ਼ਿਆਦਾ ਉਹ ਫਿਰ ਅਸੀਂ ਗਾਈਡ ਕਰਦੇ ਹਾਂ ਕਿਹੜੇ ਡਾਕੂਮੈਂਟੇਸ਼ਨ ਚਾਹੀਦੇ ਕਿਹੜੇ ਨਹੀਂ ਚਾਹੀਦੇ ਵਾਟ ਟੂ ਐਡ ਵਾਟ ਨਾਟ ਟੂ ਐਡ ਉਹ ਫਿਰ ਅਸੀਂ ਗਾਈਡ ਕਰਦੇ ਹਾਂ ਓਕੇ ਇਹਦੀ ਪ੍ਰੋਸੈਸਿੰਗ ਟਾਈਮਲਾਈਨ ਕਿੰਨੀ ਹੁੰਦੀ ਹੈ ਆਫਟਰ ਯੂ submit the application? Depends again. It depends. You can check on the IRCC website processing time based on nationality ਕਿਹੜੀ country ਤੋਂ apply ਕੀਤਾ ਹੋਇਆ ਠੀਕ ਹੈ ਲੇਕਿਨ ਸਾਡਾ experience for India right now is 4 to 6 weeks. Okay. Some cases it takes more, some cases it takes 20 days, but depends on your nationality. Depends. You can check as per your nationality. ਤੁਸੀਂ website ਤੇ check ਕਰ ਸਕਦੇ ਹੋ. Okay. IRCC ਦੀ ਓਕੇ ਮੇਰੇ ਕੋਲ ਹੁਣ ਕੁਝ ਸਵਾਲ ਹੈਗੇ ਜਿਹੜੇ ਸਾਡੇ ਵਿਊਅਰਸ ਤੇ ਸਾਡੇ ਲਿਸਨਰਸ ਨੇ ਸਾਨੂੰ ਭੇਜੇ ਸੀ ਇੱਕ ਸਵਾਲ ਆਇਆ ਹੈ ਕਿ ਮੇਰਾ ਸਪਾਊਸਲ ਓਪਨ ਵਰਕ ਪਰਮਿਟ ਐਕਸਟੈਂਡ ਹੋ ਸਕਦਾ ਹੈ ਯੈਸ ਹੋ ਸਕਦਾ ਤੁਹਾਡਾ ਜਿਹੜਾ ਮੇਨ ਐਪਲੀਕੈਂਟ ਹੈ ਜਿਹੜਾ ਤੁਹਾਡਾ ਲੀਡ ਜਿੰਨੇ ਤੁਹਾਨੂੰ ਬੁਲਾਇਆ ਪ੍ਰਿੰਸੀਪਲ ਐਪਲੀਕੈਂਟ ਹੈ ਉਹਦਾ ਜਦੋਂ ਤੱਕ ਵੈਲਿਡ ਹੈ ਹਿਸ ਸਟੱਡੀ ਵੀਜ਼ਾ ਸਟੱਡੀ ਪਰਮਿਟ ਜਾਂ ਵਰਕ ਪਰਮਿਟ ਉਸ ਟਾਈਮ ਤੱਕ ਤੁਹਾਡਾ ਐਕਸਟੈਂਡ ਹੋ ਸਕਦਾ ਠੀਕ ਹੈ ਅਗਰ ਉਹਨਾਂ ਦਾ ਵਰਕ ਪਰਮਿਟ ਐਕਸਟੈਂਡ ਹੋ ਗਿਆ ਤੁਹਾਡਾ ਵੀ ਹੋ ਸਕਦਾ ਓਕੇ ਬਟ ਸ਼ਰਤ ਇਹ ਹੈ ਵੀ ਤੁਹਾਡਾ ਪਾਸਪੋਰਟ ਵੈਲਿਡ ਹੋਣਾ ਚਾਹੀਦਾ ਯੂ ਵਿਲ ਨਾਟ ਗੈਟ ਵਰਕ ਪਰਮਿਟ ਮੋਰ ਦੈਨ ਯੋਰ ਪਾਸਪੋਰਟ ਵੈਲਿਡਿਟੀ ਠੀਕ ਹੈ ਉਹ ਸ਼ਰਤ ਹੈ ਓਕੇ ਤੇ ਕੀ ਅਨਦਰ ਕੁਐਸਚਨ ਇਜ਼ ਕੈਨ ਆਈ ਵਰਕ ਐਨੀਵੇਅਰ ਇਨ ਕੈਨੇਡਾ ਕਿ ਮੈਂ ਕਿਸੇ ਕੈਨੇਡਾ ਦੇ ਕਿਸੇ ਵੀ ਕੋਨੇ 'ਚ ਕੰਮ ਕਰ ਸਕਦਾ ਔਨ ਅ ਓਪਨ ਸਪਾਊਸ ਵਰਕ ਪਰਮਿਟ ਯੂ ਕੈਨ ਕੋਈ ਮਰਜ਼ੀ ਜੌਬ ਕਰੋ ਯੂ ਹੈਵ ਓਪਨ ਵਰਕ ਪਰਮਿਟ ਜਿੱਥੇ ਮਰਜ਼ੀ ਜਾਓ ਜੋ ਮਰਜ਼ੀ ਕੰਮ ਕਰੋ ਯੂ ਕੈਨ ਡੂ ਇਟ ਕੋਈ ਲਿਮਿਟੇਸ਼ਨ ਨਹੀਂ ਹੈਗੀ ਗੁੱਡ ਟੂ ਨੋ ਇੱਕ ਹੋਰ ਸਵਾਲ ਆਇਆ ਹੈ ਕਿ ਮੈਂ ਕੈਨੇਡਾ 'ਚ ਰਹਿ ਸਕਦਾ ਇਫ ਮਾਈ ਵਿਜ਼ਟਰ ਪਰਮਿਟ ਐਕਸਪਾਇਰਸ ਵਾਈਲ ਵੇਟਿੰਗ ਫॉर ਮਾਈ ਸਪਾਊਸਲ ਓਪਨ ਵਰਕ ਪਰਮਿਟ ਐਪਲੀਕੇਸ਼ਨ ਟੂ ਬੀ ਪ੍ਰੋਸੈਸਡ ਯੈਸ ਤੁਹਾਡਾ ਅਗਰ ਐਪਲੀਕੇਸ਼ਨ ਪ੍ਰੋਸੈਸ 'ਚ ਤੁਸੀਂ ਰਹਿ ਸਕਦੇ ਹੋ ਅਪਲਾਈਡ ਸਟੇਟਸ ਹੈ ਓਕੇ ਤੇ what happens to my open spousal work permit if I get separated or divorced? ਉਸ ਰਹਿੰਦਾ ਅਗਰ ਤੁਸੀਂ ਸੈਪਰੇਟ ਵੀ ਹੋਗੇ ਡਿਵੋਰਸ ਵੀ ਹੋਗੇ ਤੁਹਾਡਾ ਜਿਹੜਾ ਓਪਨ ਵਰਕ ਪਰਮਿਟ ਹੈ ਬਹੁਤ ਕਾਮਨ ਕੁਐਸਚਨ ਹੈ ਬਹੁਤ ਜ਼ਿਆਦਾ ਅੱਜਕੱਲ ਹੋ ਰਿਹਾ ਵੀ ਯੰਗਸਟਰਸ ਦੀ ਲੜਾਈ ਹੋ ਗਈ 22 23 ਸਾਲ ਦੇ ਬੱਚੇ 25 ਸਾਲ ਦੇ ਆ ਉਹ ਓਪਨ ਸਪਾਊਸਲ ਵਰਕ ਪਰਮਿਟ ਤੇ ਸੱਦਿਆ ਸੀ ਆਪਣੇ ਸਪਾਊਸ ਨੂੰ ਇੱਥੇ ਲੜਾਈ ਹੋ ਗਈ ਨਾ ਫਿਰ ਕਾਮਨ ਕੁਐਸਚਨ ਕਿ ਹੁਣ ਮੇਰਾ ਕੀ ਬਣੂਗਾ ਮੇਰਾ ਉਹ ਜਿੱਦਾਂ ਹਸਬੈਂਡ ਵਾਈਫ ਦੀ ਲੜਾਈ ਹੋ ਗਈ ਹਸਬੈਂਡ ਆਇਆ ਸੀ ਔਨ ਓਪਨ ਵਰਕ ਪਰਮਿਟ ਮੇਰੀ ਵਾਈਫ ਕੈਂਸਲ ਕਰਾ ਸਕਦੀ ਹੈ ਮੇਰਾ ਓਪਨ ਸਪਾਊਸਲ ਵਰਕ ਪਰਮਿਟ ਉਹ ਨਹੀਂ ਕਰਾ ਸਕਦੀ ਤੁਹਾਨੂੰ ਵਨ ਟਾਈਮ ਇਸ਼ੂ ਹੋ ਗਿਆ ਟਿਲ ਵੈਲਿਡਿਟੀ ਆਫ ਯੋਰ ਸਪਾਊਸ ਪਰਮਿਟ ਹੁਣ ਜਦੋਂ ਐਕਸਟੈਂਸ਼ਨ ਚਾਹੀਦੀ ਹੈ ਤਾਂ ਸਪਾਊਸ ਦੀ ਹੈਲਪ ਮਿਲੂਗੀ ਚਾਹੀਦੀ ਹੈ ਤੁਹਾਨੂੰ ਅਗਰ ਉਹ ਹੈਲਪ ਕਰਨ ਨੂੰ ਨਹੀਂ ਤਿਆਰ ਦੈਨ ਤੁਹਾਡੀ ਐਕਸਟੈਂਸ਼ਨ ਨਹੀਂ ਹੋਣੀ ਦੈਨ ਯੂ ਹੈਵ ਟੂ ਲੁੱਕ ਫॉर ਅਦਰ ਆਪਸ਼ਨਸ ਕਿ ਵੀ ਤੁਹਾਨੂੰ LMI ਲੈਣੀ ਹੈ ਕੋਈ ਹੋਰ ਤਰੀਕੇ ਨਾਲ ਪੱਕੇ ਹੋਣਾ ਹੈ ਰਹਿਣਾ ਹੈ ਕਿ ਜਾਣਾ ਹੈ ਬਟ ਤੁਹਾਡੇ ਪਰਮਿਟ 'ਤੇ ਕੋਈ ਅਸਰ ਨਹੀਂ ਪੈਂਦਾ ਅਗਰ ਤੁਹਾਨੂੰ 2 ਸਾਲ ਦਾ ਪਰਮਿਟ ਇਸ਼ੂ ਹੋਇਆ ਤੁਸੀਂ 2 ਸਾਲ ਰਹਿ ਸਕਦੇ ਹੋ ਕੰਮ ਕਰ ਸਕਦੇ ਹੋ ਲੀਗਲੀ ਰਹਿ ਸਕਦੇ ਹੋ ਕੰਮ ਕਰ ਸਕਦੇ ਹੋ ਉਹ 'ਤੇ ਕੋਈ ਫਰਕ ਨਹੀਂ ਪੈਣਾ ਠੀਕ ਹੈ ਤੇ ਦੈਟਸ ਆਲ ਦ ਕੁਐਸਚਨਸ ਜਿਹੜੇ ਮੇਰੇ ਕੋਲ ਹੈਗੇ ਨੇ ਸਪਾਊਸਲ ਓਪਨ ਵਰਕ ਪਰਮਿਟ ਤੇ ਮੇਰੀ ਸਾਡੇ ਲਿਸਨਰਸ ਨੂੰ ਰਿਕੁਐਸਟ ਹੈਗੀ ਜੇ ਤੁਹਾਡੇ ਕੋਲ ਹੋਰ ਕੋਈ ਸਵਾਲ ਹੈਗੇ ਨੇ ਕੋਈ ਤੁਹਾਡੇ ਡਾਊਟਸ ਹੈਗੇ ਨੇ ਸਾਡੇ ਨਾਲ ਸ਼ੇਅਰ ਕਰੋ ਸਾਨੂੰ ਕਮੈਂਟਸ ਵਿੱਚ ਲਿਖੋ ਸਾਨੂੰ ਤੁਸੀਂ ਮੈਸੇਜ ਵੀ ਕਰ ਸਕਦੇ ਹੋ YouTube ਤੇ Instagram ਤੇ Facebook ਤੇ ਅਸੀਂ ਆਪਣੇ ਨੈਕਸਟ ਪੋਡਕਾਸਟ ਵਿੱਚ ਜ਼ਰੂਰ ਉਸ ਸਵਾਲਾਂ ਨੂੰ ਪੁੱਛਾਂਗੇ ਤੇ ਜਸਵੀਤ ਸਾਨੂੰ ਗਾਈਡ ਕਰਨਗੇ ਵੀ ਕਿੱਦਾਂ ਅਸੀਂ ਕੈਨੇਡਾ ਮੂਵ ਹੋ ਸਕਦੇ ਆ ਪੜ੍ਹਨ ਆਉਣਾ ਹੈ ਤੁਸੀਂ ਰਹਿਣ ਆਉਣਾ ਹੈ ਤੁਸੀਂ ਤੁਹਾਡਾ ਵਿਆਹ ਹੋ ਗਿਆ ਹੈ any kind of doubts about Canadian immigration ਸਾਨੂੰ ਦੱਸੋ we are more than happy to help you ਹੁਣ ਅਸੀਂ ਡਿਸਕਸ ਕਰਾਂਗੇ ਨੈਕਸਟ ਟੌਪਿਕ ਜਿਹੜਾ ਸਾਡਾ ਹੈਗਾ ਉਹ ਹੈ ਗੋਸਟ ਕੰਸਲਟੈਂਟਸ ਜਸਵੀਤ ਤੁਹਾਡਾ ਕੀ ਵਿਚਾਰ ਹੈ ਗੋਸਟ ਕੰਸਲਟੈਂਟਸ ਦੇ ਬਾਰੇ Ardeep, ghost consultants are those agents who are inside Canada or outside Canada who are not licensed to represent you or not licensed to work in this industry and do your paperwork and guide you or consult you with Canadian immigration. ਠੀਕ ਹੈ ਜੋ ਵੀ ਕੈਨੇਡਾ ਜਾਂ ਕੈਨੇਡਾ ਦੇ ਬਾਹਰ ਲੋਕ ਹੈਗੇ ਆ ਕੰਸਲਟੈਂਟ ਜਾਂ ਏਜੰਟਸ ਕਹਿੰਦੇ ਆ ਜੋ ਲਾਇਸੈਂਸ ਨਹੀਂ ਹੈ ਟੂ ਆਪਰੇਟ in this industry to guide you to consult you do your paperwork are called ghost consultants. Okay. ਤੁਸੀਂ ਸਾਨੂੰ ਕੋਈ ਦੱਸ ਸਕਦੇ ਹੋ ਫਰਾਡ ਜਿਹੜੇ ਹੋਏ ਨੇ ਡਾਕੂਮੈਂਟਸ ਤੋਂ ਰਿਲੇਟਡ ਜਿਹੜਾ ਤੁਸੀਂ ਸੁਣੇ ਹੈ ਗੋਸਟ ਕੰਸਲਟੈਂਟਸ ਕਰਦੇ ਨੇ ਹਰਦੀਪ ਬਹੁਤ ਕਾਮਨ ਹੈ ਗੋਸਟ ਕੰਸਲਟੈਂਟ ਦਾ ਡਿਫਰੈਂਟ ਕੰਸਲਟੈਂਟਸ ਜਾਂ ਏਜੰਟਸ ਦੇ ਡਿਫਰੈਂਟ ਮੋਡਸ ਹੁੰਦਾ ਠੀਕ ਹੈ ਮੋਡਸ ਦ ਵੇ ਦੇ ਵਰਕ ਹਾਂਜੀ ਠੀਕ ਹੈ ਕੋਈ ਸਿਰਫ ਸਟੂਡੈਂਟਸ ਦਾ ਕੰਮ ਕਰਦਾ ਹੈ ਕੋਈ ਸਪਾਊਸਲ ਦਾ ਕੰਮ ਕਰਦਾ ਹੈ ਕੋਈ PR ਦਾ ਕੰਮ ਕਰਦਾ ਹੈ
ਕੋਈ ਉਹਨਾਂ ਨੇ ਏਦਾਂ ਰਾਈਟ ਚੱਕੇ ਹੋਏ ਨੇ। ਆਪਣੀ ਆਪਣੀ ਐਕਸਪਰਟੀਜ਼ ਰੱਖੀ ਹੋਈ ਹੈ, Expertise ਠੀਕ ਲਈ ਹੈ, ਹੋਈ ਹੈ। ਅੱਡ ਅੱਡ ਸਭ ਦੇ ਆਪਣੇ ਆ। ਜਿੱਦਾਂ ਫॉर Okay. ਐਗਜ਼ਾਮਪਲ ਲਾਸਟ ਹੁਣ ਨਿਊਜ਼ ਸਭ ਨੇ ਸੁਣੀ ਸੀ 700 ਬੱਚੇ ਯੂ نو ਜਿਨ੍ਹਾਂ ਜਿਨ੍ਹਾਂ ਨੂੰ ਫੇਕ ਐਡਮਿਸ਼ਨ ਲੈਟਰਸ ਦੇ ਕਿੰਨਾ ਕੇ ਉਹਨਾਂ ਨੂੰ ਔਖਾ ਹੋਣਾ ਜਾਂ ਪਿਆ। ਫੇਕ ਐਡਮਿਸ਼ਨ ਲੈਟਰਸ ਦੇਤੇ ਸੀ, ਔਰ ਬੱਚੇ ਸਾਰੇ 700 ਤੋਂ ਮੈਨੂੰ ਲੱਗਦਾ ਜ਼ਿਆਦਾ ਹੀ ਹੈ, ਉਹ ਸਾਰੇ ਕੈਨੇਡਾ ਆਏ ਆ, ਡਿਪੋਰਟੇਸ਼ਨ ਲੱਗੀ, ਬੱਚੇ ਨੇ ਧਰਨਾ ਦਿੱਤਾ, ਡਿਪੋਰਟੇਸ਼ਨ ਰੁਕ ਗਈ ਹੈ, ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੁਣ ਜਿਹੜਾ ਉਹ ਬੰਦਾ ਸੀਗਾ ਜਿਹਨੇ ਸਾਰਾ ਕੰਮ ਕੀਤਾ, ਹੀ ਵਾਸ ਨਾਟ ਇਨ ਕੈਨੇਡਾ, ਹੀ ਵਾਸ ਬੈਕ ਹੋਮ। ਉਹਨੇ ਫੇਕ ਐਡਮਿਸ਼ਨ ਲੈਟਰ ਦੇ ਕੇ ਹੰਬਰ ਕਾਲਜ ਦੇ ਔਰ ਬੱਚਿਆਂ ਨੂੰ ਇੱਥੇ ਭੇਜਤਾ, ਫਿਰ ਕਹਿਤਾ ਜੀ ਸੀਟ ਨਹੀਂ ਹੈ, ਫਿਰ ਚੇਂਜ ਕਰਾਤੇ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਦਾਂ ਵੈਰੀਫਾਈ ਕਰੀਏ, ਠੀਕ ਹੈ, ਥੀਸ ਡਾਕੂਮੈਂਟੇਸ਼ਨਸ। ਇਟ ਵਾਸ ਨਾਟ ਈਜ਼ੀ। ਉਹਨਾਂ ਨੂੰ ਵੀ ਪੈਕੇਜ ਬਣਾਤਾ, ਯੂ ਹੈਵ ਟੂ ਪੇ 15-20 ਲੱਖ ਆਫਟਰ ਯੂ ਗੈਟ ਯੋਰ ਵੀਜ਼ਾ ਅਪਰੂਵਡ, ਰਾਈਟ। ਔਰ ਇਮੀਗ੍ਰੇਸ਼ਨ ਨੇ ਵੀਜ਼ਾ ਵੀ ਦੇ ਦਿੱਤਾ, ਸਟੱਡੀ ਵੀਜ਼ਾ, ਉਸ ਤੋਂ ਬਾਅਦ ਵਰਕ ਪਰਮਿਟ ਵੀ ਦੇ ਦਿੱਤਾ ਬੱਚਿਆਂ ਨੂੰ। ਉਸ ਤੋਂ ਬਾਅਦ ਜਦੋਂ PR ਦੀ ਫਾਈਲ ਲੱਗੀ ਤਾਂ ਪਤਾ ਲੱਗਿਆ ਵੀ ਕਿੰਨਾ ਵੱਡਾ ਫਰਜ਼ੀਵਾੜਾ ਹੋਇਆ ਤੇ ਇਹ ਬੱਚਿਆਂ ਨੂੰ ਮਿਸ ਰਿਪਰੈਜ਼ੈਂਟੇਸ਼ਨ ਤੇ ਚਾਰजेस ਲੱਗੇ, ਠੀਕ ਹੈ। ਹੁਣ ਮਿਸ ਰਿਪਰੈਜ਼ੈਂਟੇਸ਼ਨ ਕਿਹਨੂੰ ਲੱਗਦੀ ਹੈ? ਜਿਹੜੇ ਬੰਦਾ ਆਪਣੀ ਜਾਣਕਾਰੀ ਇਨਫੋਰਮੇਸ਼ਨ ਔਨ ਦੀ ਵੀਜ਼ਾ ਫਾਰਮਸ ਗਲਤ ਦੇ ਰਿਹਾ ਜਾਂ ਜਿਹੜਾ ਕਾਗਜ਼ ਜਾਲੀ ਲਾ ਰਿਹਾ, ਉਹਨੂੰ ਮਿਸ ਰਿਪਰੈਜ਼ੈਂਟੇਸ਼ਨ ਲੱਗਦੀ ਹੈ, ਠੀਕ ਹੈ। ਮੈਜੋਰਟੀ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ, ਉਹ ਸਿਰਫ ਇਹ ਇੱਕ ਤੇ ਲੱਗੀ ਹੋਈ ਹੈ ਹੋੜ ਵੀ ਕੈਨੇਡਾ ਜਾਣਾ, ਵੀ ਜਾਣਾ, ਇਟਸ ਓਕੇ, ਇਟਸ ਗੁੱਡ, ਆ ਜਾਓ, ਠੀਕ ਹੈ, ਲੇਕਿਨ ਸਹੀ ਤਰੀਕੇ ਨਾਲ ਆ ਜਾਓ, ਠੀਕ ਹੈ। ਇੱਕ ਹੁੰਦਾ ਵੀ ਪੀਪਲ ਪ੍ਰੇ ਕਿਹੜੇ ਹੁੰਦੇ ਜਿਹੜੇ ਫਸਦੇ ਆ, ਠੀਕ ਹੈ, ਉਹ ਹੁੰਦੇ ਜਿਹੜੇ ਕਿਸੇ ਨੂੰ ਦੱਸਣਾ ਨਹੀਂ, ਕਿਸੇ ਦੀ ਸਲਾਹ ਨਹੀਂ ਲੈਣੀ, ਚੁੱਪਚਾਪ ਕਰ ਲੈਣਾ, ਯਾਰ ਮੇਰਾ ਇੱਕ ਬੰਦਾ ਹੈ, ਪੈਸੇ ਬਾਅਦ ਚ ਦੇਣੇ ਆ, ਮੈਂ ਆਰਾਮ ਨਾਲ ਕੰਮ ਕਰਾਂ, ਬਾਅਦ ਚ ਦੱਸੂਗਾ, ਹਾਏ ਕਿਸੇ ਨੂੰ ਦੱਸਣਾ ਨਹੀਂ। ਇਹ ਬਹੁਤ ਕਾਮਨ ਹੈ ਆਪਣੀ ਕਮਿਊਨਿਟੀ ਦੇ ਅੰਦਰ ਕਿ ਦੱਸਦੇ ਨਹੀਂ ਗੱਲ, ਵੀ ਪਤਾ ਲੱਗ ਜਾਣੀ ਹੈ, ਸਲਾਹ ਨਹੀਂ ਲੈਣੀ ਹੈ, ਕਿ ਨਜ਼ਰ ਲੱਗ ਜਾਣੀ ਹੈ, ਸਾਡਾ ਕੰਮ ਰੁਕ ਜਾਣਾ, ਇਦਾਂ ਦੀ ਗੱਲਾਂ, ਠੀਕ ਹੈ। ਹੁਣ ਅਗਲਾ ਜਿਹੜਾ ਤੁਹਾਡਾ ਕੰਮ ਕਰ ਰਿਹਾ, ਉਹਦੀ ਪਹਿਲੇ ਦੇਖੋ ਰੈਪੂਟੇਸ਼ਨ ਕੀ ਹੈ, ਉਹਦੀ ਰੈਫਰੈਂਸ ਮਿਲੀ ਹੈ ਤੁਹਾਨੂੰ, ਕੋਈ ਰਿਵਿਊਜ਼ ਹੈਗੇ ਆ, ਲਾਇਸੈਂਸਡ ਹੈ ਨਹੀਂ ਹੈ, ਉਹਦੀ ਐਕਸਪਰਟੀਜ਼ ਕਿੰਨੀ ਹੈ, ਇੱਕ ਵਾਰ ਜਾਓ, 2 ਵਾਰ ਮਿਲੋ। ਕੋਈ ਤੁਹਾਨੂੰ ਗਾਰੰਟੀਆਂ ਦੇ ਰਿਹਾ ਵੀ 100% ਗਾਰੰਟੀ, 50% ਗਾਰੰਟੀ, 20% ਗਾਰੰਟੀ, ਉਹ ਸਾਲਾ ਝੂਠ ਬੋਲਦਾ, ਹੀ ਇਜ਼ ਲਾਈਂਗ, ਠੀਕ ਹੈ। ਡੋਂਟ ਟਰਸਟ ਦੈਟ ਪਰਸਨ ਜਿਹੜਾ ਤੁਹਾਨੂੰ ਗਾਰੰਟੀਆਂ ਦੇ ਰਿਹਾ, ਠੀਕ ਹੈ, ਜਿਹੜਾ ਤੁਹਾਨੂੰ ਪੈਕੇਜ ਡੀਲ ਬਣਾ ਕੇ ਦੇ ਰਿਹਾ। There are very good consultants in India. They are very good, ਚਾਹੇ ਲਾਇਸੈਂਸ ਵੀ ਨਹੀਂ ਹੈ, ਲੇਕਿਨ ਐਥੀਕਲ ਹੈ, ਸਿੱਧੇ ਕੰਮ ਕਰਦੇ ਆ। ਆਪਾਂ ਸ਼ਾਰਟਕਟ ਭਾਲਦੇ ਆ, ਯਾਰ ਸਾਡਾ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਸ਼ਾਰਟਕਟ। ਜਦੋਂ ਸ਼ਾਰਟਕਟ ਭਾਲਦੇ ਹੋ, ਫਿਰ ਤੁਹਾਡਾ ਲੋਕ ਬੈਠੇ ਆ ਟੀਕਾ ਲਾਉਣ ਲਈ, ਫਿਰ ਬਾਅਦ ਚ ਤੁਸੀਂ ਰੋਂਦੇ ਹੋ ਕਿ ਫਿਰ ਤੁਹਾਡਾ ਫਾਇਦਾ ਚੁੱਕ ਲਿਆ ਕਿਸੇ ਨੇ, ਫਿਰ ਤੁਸੀਂ ਰੋਂਦੇ ਆ ਰਿਹਾ ਕੀ ਹੋਇਆ ਸਾਡੇ ਨਾਲ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਪਤਾ ਕਦੋਂ ਲੱਗਦਾ ਵੀ ਤੁਹਾਡੇ ਨਾਲ ਗਲਤ ਹੋ ਗਿਆ, ਰਾਈਟ। ਕਿਸੇ ਨੇ ਤੁਹਾਨੂੰ ਕਿਹਾ ਵੀ ਮੈਂ 15 ਲੱਖ ਲਊਂਗਾ ਜਾਂ 20 ਲੱਖ ਲਊਂਗਾ, ਤੁਹਾਡਾ ਵਿਜ਼ਟਰ ਸਟੈਪ ਬਾਈ ਸਟੈਪ ਕਰਦੇ ਆ, ਠੀਕ ਹੈ। ਜਦੋਂ ਕਿਸੇ ਦਾ ਕੰਮ ਸਿਰਫ ਵਿਜ਼ਟਰ ਵੀਜ਼ਾ ਦਾ, ਮੈਂ ਕਹਿੰਦਾ ਮੋਡਸ ਹੁੰਦਾ, ਵਿਜ਼ਟਰ ਵੀਜ਼ਾ, ਸਪਾਊਸਲ, ਸਟੱਡੀ ਵਾਲਾ ਮੈਂ ਦੱਸਦਾ ਉਹਨੇ ਕਿੱਦਾਂ ਕੰਮ ਕੀਤਾ ਸੀ, ਹਾਂਜੀ। ਉਹ ਇੱਕ ਉਹਦੀ ਮੋਡਸ ਸੀਗਾ। ਇੱਕ ਹੁੰਦਾ ਸਪਾਊਸਲ, ਤੁਹਾਡੀ ਕੰਟਰੈਕਟ ਮੈਰਿਜਸ ਕਰਾ ਕੇ ਤੁਹਾਨੂੰ ਭੇਜਦੇ ਆ, ਠੀਕ ਹੈ, ਉਹਦਾ ਆਪਣਾ ਮੋਡਸ ਹੁੰਦਾ। ਫਰਜ਼ੀ ਸ਼ਾਦੀ ਕਰਾ ਕੇ, ਫਰਜ਼ੀ ਡਾਕੂਮੈਂਟੇਸ਼ਨ ਲਾ ਕੇ ਤੁਹਾਨੂੰ ਇੱਥੇ ਬੁਲਾ ਕੇ ਪੱਕਾ ਕਰਾ ਕੇ ਫਿਰ ਕਿਸੇ ਹੋਰ ਨੂੰ ਇੱਦਾਂ। ਇੱਕ ਹੁੰਦਾ ਵਿਜ਼ਟਰ ਵੀਜ਼ਾ ਵਾਲਾ, ਜਿਹੜਾ ਬੜਾ ਕਾਮਨ ਹੈ, ਜਿਹਦੇ ਕਰਕੇ ਮੈਨੂੰ ਅੱਜ ਕੱਲ੍ਹ ਕਿ ਇਟਸ ਹੈਪਨਿੰਗ ਫਰਮ ਸੋ ਮੈਨੀ ਈਅਰਸ, ਜਿਹਦਾ ਮੇਰੇ ਕੋਲ ਵੀ ਬਹੁਤ ਸਾਰੇ ਇੱਦਾਂ ਦੇ ਆਫਿਸ ਲੋਕ ਆਉਂਦੇ ਆ ਜਿਹਦੇ ਨਾਲ ਹੁੰਦਾ ਧੱਕਾ, ਜਾਂ ਜਿਹਨਾਂ ਕੋਲ ਆਪਸ਼ਨ ਨਹੀਂ ਬਚਦਾ। ਫਿਰ ਦੁੱਖ ਲੱਗਦਾ ਕਿ ਯਾਰ ਇਹਨਾਂ ਨੂੰ ਪਹਿਲੇ ਕੋਈ ਦੱਸ ਦਿੰਦਾ ਜਾਂ ਪਹਿਲੇ ਅਵੇਅਰ ਹੁੰਦੇ। ਕੀ ਹੁੰਦਾ, ਇਨਵੀਟੇਸ਼ਨਸ ਲੈਟਰਸ ਫਰਜ਼ੀ ਦੇਈ ਜਾਂਦੇ ਆ। ਵਿਜ਼ਟਰ ਵੀਜ਼ਾ ਕਿੱਦਾਂ ਲੱਗਦੇ ਆ? ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਦੇ ਅੰਦਰ ਲੋਕਾਂ ਨੂੰ ਕਹਿੰਦੇ ਆ ਕਿ ਤੁਹਾਨੂੰ 15 ਲੱਖ 20 ਲੱਖ ਦੇਣੇ ਆ, ਬਾਅਦ ਚ ਦੇਣੇ ਆ, ਤੁਹਾਡੀ ਫੈਮਿਲੀ ਦਾ ਆਪਾਂ ਵਿਜ਼ਟਰ ਵੀਜ਼ਾ ਲਵਾ ਦੇਣਾ ਜਾਂ ਤੁਹਾਡਾ ਇਕੱਲੇ ਦਾ ਲਵਾ ਦੇਣਾ। ਵਨਸ ਯੂ ਗੈਟ ਯੋਰ ਵੀਜ਼ਾ, ਤੁਸੀਂ ਕੈਨੇਡਾ ਜਾਓ, ਉੱਥੇ ਜਾ ਕੇ PR ਹੋ ਜਾਂਦੀ ਹੈ, ਉੱਥੇ ਜਾ ਕੇ ਰਿਫਿਊਜੀ ਲਾ ਦੇਣਾ ਜਾਂ ਵਾਟਐਵਰ, ਠੀਕ ਹੈ। ਅਗਲਾ ਕਹਿੰਦਾ ਠੀਕ ਹੈ ਜੀ, ਮੈਂ ਤਾਂ ਬਾਅਦ ਪੈਸੇ ਦੇਣੇ, ਮੈਨੂੰ ਵੀਜ਼ਾ ਲਵਾ ਕੇ ਦਿਓ, ਠੀਕ ਹੈ। ਕਈ ਵਾਰੀ ਇਹ ਵੀ ਹੁੰਦਾ, ਤੁਹਾਡਾ ਪਾਸਪੋਰਟ ਜਿਹੜਾ ਉਹ ਤੁਹਾਨੂੰ ਤੁਹਾਡੇ ਫਲਾਈਟ ਤੋਂ 2-4 ਘੰਟੇ ਪਹਿਲੇ ਦਿੱਤਾ ਜਾਂਦਾ। ਕਈ ਵਾਰੀ ਹੁੰਦਾ ਐਪਲੀਕੈਂਟ ਨੂੰ ਪਤਾ ਹੁੰਦਾ ਮੇਰਾ ਕੀ ਲਾਇਆ, ਕਈ ਵਾਰੀ ਇਹ ਵੀ ਹੁੰਦਾ ਐਪਲੀਕੈਂਟ ਨੂੰ ਪਤਾ ਹੀ ਨਹੀਂ ਹੁੰਦਾ ਮੇਰੇ ਨਾਲ ਕੀ ਕੀਤਾ, ਕੀ ਮੇਰੇ ਡਾਕੂਮੈਂਟੇਸ਼ਨਸ ਕੀ ਭਰਿਆ ਕੀ ਨਹੀਂ ਭਰਿਆ। ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ, ਤੁਹਾਡੇ ਪਾਸਪੋਰਟ ਦੇ ਜਿਹੜੀ ਕਾਪੀਜ਼ ਲਾਉਂਦੇ ਆ ਉਹਦੇ ਅੰਦਰ ਪੇਜਸ ਦੀ ਵੀ ਲਾਣੀ ਪੈਂਦੀ ਹੈ। ਇਫ ਯੂ ਹੈਵ ਵੀਜ਼ਾ ਕਿਸੇ ਹੋਰ ਕੰਟਰੀ ਦਾ, ਤੁਹਾਡੇ ਪੇਜਸ ਲੈ ਕੇ ਉਹਦੇ ਅੰਦਰ ਫੋਟੋਸ਼ਾਪ ਕਰਕੇ US ਦਾ ਵੀਜ਼ਾ ਦੀ ਸਟੈਂਪਿੰਗ ਜਾਂ ਕਿਸੇ ਹੋਰ ਕੰਟਰੀ ਦੇ ਵੀਜ਼ਾ ਦੀ ਸਟੈਂਪਿੰਗ ਲਾ ਦਿੰਦੇ ਆ। ਔਰ ਅਗਰ ਵੀਜ਼ਾ ਆਫਿਸਰ ਇਗਨੋਰ ਕਰ ਦਿੰਦਾ, ਉਸ ਬੇਸਿਸ ਤੁਹਾਨੂੰ ਵੀਜ਼ਾ ਦੇ ਦਿੰਦਾ ਕਿ ਯਾਰ ਇਹ ਤੇ US ਦਾ ਵੀਜ਼ਾ ਲੱਗਿਆ ਹੋਇਆ ਜਾਂ ਕਿਸੇ ਹੋਰ ਕੰਟਰੀ ਦੀ ਟਰੈਵਲ ਹਿਸਟਰੀ ਹੈਗੀ ਹੈ। ਸੋ ਫੇਕ ਟਰੈਵਲ ਹਿਸਟਰੀ ਬਣਾ ਦਿੰਦੇ ਆ, ਫੇਕ ਬੈਂਕ ਸਟੇਟਮੈਂਟਸ ਬਣਾ ਦਿੰਦੇ ਆ, ਠੀਕ ਹੈ। ਅਗਲੇ ਬੰਦਾ ਕਹਿੰਦਾ ਜੀ ਮੈਂ ਤਾਂ ਫਾਰਮਰ ਆ, ਲੇਕਿਨ ਉਹਨੂੰ ਸ਼ੋਅ ਕਰ ਦਿੰਦੇ ਸਰਕਾਰੀ ਨੌਕਰੀ ਵੀ। ਫੋਰ ਐਗਜ਼ਾਮਪਲ ਇੱਕ ਕੇਸ ਆਇਆ ਸੀ, PWD ਦਾ ਸਿਵਲ ਇੰਜੀਨੀਅਰ ਨੂੰ ਸ਼ੋਅ ਕਰਤਾ, ਠੀਕ ਹੈ, ਪੰਜਾਬ 'ਚ। ਸੋ ਇੱਦਾਂ ਅਗਲਾ ਕੰਮ ਹੀ ਨਹੀਂ ਕਰਦਾ, ਸਰਕਾਰੀ ਨੌਕਰੀ ਸ਼ੋਅ ਕਰਤੀ ਵੀ ਹੀ ਵਿਲ ਕਮ ਬੈਕ, ਰਾਈਟ। ਇੱਕ ਨੂੰ ਉਹਦੀ ਹਾਊਸ ਵਾਈਫ ਹੈ, ਉਹਨੂੰ ਕਿਸੇ ਕੰਪਨੀ ਦੀ MD ਸ਼ੋਅ ਕਰਤਾ। ਸੋ ਦੀਸ ਕਾਈਂਡ ਆਫ ਥਿੰਗਸ ਦੇ ਡੂ। ਤੋ ਕਿੰਨਾ ਖਤਰਨਾਕ ਹੈ, ਕਿਉਂਕਿ ਜਦੋਂ ਤੁਸੀਂ ਇੱਥੇ ਆ ਜਾਂਦੇ ਹੋ, ਇੱਕ ਤਾਂ ਤੁਹਾਡਾ ਹੀ ਬੈਨ ਲੱਗਣਾ, ਕਈ ਵਾਰੀ ਬੈਨ ਵੀ ਲੱਗ ਜਾਂਦੇ ਆ। ਕਈ ਵਾਰ ਵੀਜ਼ਾ ਆਫਿਸਰ ਫੜ ਲੈਂਦੇ ਆ, ਤੁਹਾਡਾ ਵੀਜ਼ਾ ਰਿਜੈਕਟ ਹੁੰਦਾ, ਤੁਹਾਨੂੰ ਕਹਿੰਦੇ ਯਾਰ ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ, ਲੈ ਲਓ ਆਪਣਾ ਪਾਸਪੋਰਟ ਵਾਪਸ ਤੇ ਪੈਸੇ ਕੋਈ ਗੱਲ ਨਹੀਂ ਕਿਉਂਕਿ ਵੀਜ਼ਾ ਤਾਂ ਲੱਗਿਆ ਨਹੀਂ, ਰਾਈਟ। ਕਈ ਵਾਰੀ ਬੈਨ ਲੱਗ ਜਾਂਦਾ, ਤੁਹਾਨੂੰ ਦੱਸਦੇ ਹੀ ਨਹੀਂ ਅਗਲੇ ਕਿ ਤੁਹਾਡਾ ਬੈਨ ਲੱਗ ਗਿਆ, ਠੀਕ ਹੈ। ਫਿਰ ਉਹਦੇ ਲਈ ਜਦੋਂ ਨੈਕਸਟ ਕੰਸਲਟੈਂਟ ਕੋਲ ਜਾਂਦੇ ਆ, ਕੋਈ ਸਮਝਦਾਰ ਮਿਲ ਜਾਏ, ਫਿਰ ਉਹ ਕੇਸ ਨੋਟ ਕਢਾਉਂਦਾ, ਤਾਂ ਪਤਾ ਲੱਗਦਾ ਇਸ ਬੰਦੇ ਦਾ ਬੈਨ ਲੱਗਿਆ ਹੋਇਆ, ਠੀਕ ਹੈ।
ਫਿਰ ਹੋਰ ਦੱਸ ਦਿੰਦਾ ਹੋਰ ਕਿਹੜੇ ਕਿਹੜੇ ਤਰੀਕੇ ਆ। ਇਨਵੀਟੇਸ਼ਨ ਲੈਟਰ ਦਿੰਦੇ ਆ ਕਿ ਵੀ ਤੁਸੀਂ ਐਜ਼ ਟੂਰਿਸਟ ਨਹੀਂ ਚੱਲੇ, ਤੁਸੀਂ ਵਿਜ਼ਟਰ ਚੱਲੇ ਹੋ। ਤੁਹਾਨੂੰ ਕੈਨੇਡਾ ਦੇ ਕਿਸੇ ਬੰਦੇ ਦਾ ਵਿਜ਼ਟਰ ਵੀਜ਼ਾ ਲਈ ਇਨਵੀਟੇਸ਼ਨ ਲੈਟਰ ਦੇਤਾ, ਤੁਹਾਡੇ ਨਾਂ ਦਾ ਬਣ ਕੇ ਆਊਗਾ, ਉਹ ਤੁਹਾਨੂੰ ਦੇਤਾ, ਔਰ ਵੀ ਤੁਸੀਂ ਉਸ ਬੰਦੇ ਨੂੰ ਮਿਲਣ ਚੱਲੇ ਹੋ। ਤੁਸੀਂ ਜਾਣਦੇ ਨਹੀਂ ਵੀ ਕੁਲਵੰਤ, ਫੋਰ ਐਗਜ਼ਾਮਪਲ ਕੁਲਵੰਤ ਕੌਰ ਨੇ ਤੁਹਾਨੂੰ ਇਨਵੀਟੇਸ਼ਨ ਲੈਟਰ ਆਇਆ, ਤੁਸੀਂ ਕੁਲਵੰਤ ਕੌਰ ਨੂੰ ਜਾਣਦੇ ਹੀ ਨਹੀਂ ਹੋ। ਤੁਹਾਨੂੰ ਅਗਲਾ ਕਹਿ ਰਿਹਾ ਵੀ ਏਅਰਪੋਰਟ 'ਤੇ ਜਾ ਕੇ ਅਗਰ ਤੁਹਾਨੂੰ ਪੁੱਛਦਾ ਵੀਜ਼ਾ ਆਫਿਸਰ, ਤੁਸੀਂ ਕਹਿ ਦੇਣਾ ਹਾਂ ਮੇਰੀ ਫਰੈਂਡ ਹੈ, ਮੈਂ ਮਿਲਣ ਆ ਰਿਹਾ। ਇੱਦਾਂ ਵੀ ਹੁੰਦਾ, ਵੀਜ਼ਾ ਆਫਿਸਰ ਪੁੱਛ ਲੈਂਦਾ ਵੀ ਕੁਲਵੰਤ ਕੌਰ ਦਾ ਐਡਰੈਸ ਦੱਸ, ਫੋਨ ਨੰਬਰ ਦੱਸ, ਫੋਟੋ ਦਿਖਾ, ਤੇ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਨੇ ਪਾਇਆ ਕੀ ਹੈ ਯਾਰ। ਫਿਰ ਤੁਹਾਨੂੰ ਕਹਿੰਦੇ, ਤੁਹਾਡਾ ਏਜੰਟ ਅਗਰ ਤੁਹਾਨੂੰ ਕਹਿੰਦਾ ਹੈ ਕਿ ਉੱਥੇ ਜਾ ਕੇ ਰਿਫਿਊਜੀ ਫਾਈਲ ਕਰ ਦੇਣਾ, ਮੌਂਟਰੀਅਲ ਚਲੇ ਜਾਓ, ਏਅਰਪੋਰਟ 'ਤੇ ਰਿਫਿਊਜੀ ਫਾਈਲ ਕਰ ਦੇਣਾ, ਅਗਰ ਤੁਹਾਨੂੰ ਫੜ ਲੈਂਦੇ ਇਹ ਕਰ ਦੇਣਾ। ਫਿਰ ਰਿਫਿਊਜੀ ਇਟਸ ਅ ਜਰਨੀ, ਤੁਹਾਡੇ ਕੋਲ ਜੈਨੂਇਨ ਕੇਸ ਨਹੀਂ, ਕੋਈ ਖਤਰਾ ਨਹੀਂ, ਤੁਸੀਂ ਇੱਥੇ ਆ ਕੇ ਰਿਫਿਊਜੀ ਫਾਈਲ ਕਰਤਾ, ਰਾਈਟ। ਰਿਫਿਊਜੀ ਵੀ ਤਾਂ ਪ੍ਰੂਵ ਹੋਣਾ ਚਾਹੀਦਾ ਹੈ। ਐਗਜ਼ੈਕਟਲੀ, ਉਹਦੇ ਵੀ ਮੈਂ 2 ਇੰਸੀਡੈਂਟ ਦੱਸਦਾ। ਇੱਕ ਵਾਰ ਇੱਕ ਕਲਾਇੰਟ, ਇੱਕ ਇੰਸੀਡੈਂਟ ਹੈ, ਥੀਸ ਇੰਸੀਡੈਂਟਸ ਜਾਂ ਥੀਸ ਐਗਜ਼ਾਮਪਲਸ ਵਿਲ ਹੈਲਪ ਯੂ ਟੂ ਅੰਡਰਸਟੈਂਡ। ਇੱਕ ਕਲਾਇੰਟ ਆਇਆ ਇੱਥੇ, ਉਹਨੂੰ ਪਤਾ ਹੀ ਨਹੀਂ ਉਹਦੇ ਨਾਲ ਕੀ ਕੀਤਾ, ਕਿਹੜੇ ਡਾਕੂਮੈਂਟ ਲੱਗਿਆ, ਕੀ ਹੋਇਆ। ਉਹ ਇੱਥੇ ਆਇਆ, ਉਹਨੂੰ ਸਮਝਾ ਕੇ ਭੇਜਿਆ ਸੀ, ਇੱਥੇ ਆ ਕੇ ਉਹਨੇ ਰਿਫਿਊਜੀ ਪਾਤਾ। ਓਕੇ। ਉਹਨੂੰ ਜਦੋਂ ਅੰਦਰ ਆ ਗਿਆ, ਉਹਨੂੰ ਥੋੜਾ ਬਹੁਤ ਘੁੰਮ ਫਿਰ ਲਿਆ, ਉਹਨੂੰ ਆਪਣੇ 2 ਮਹੀਨੇ 'ਚ ਆਪਣੇ ਆਪਸ਼ਨਸ ਪਤਾ ਲੱਗ ਗਏ। ਉਹ ਕਹਿੰਦਾ ਮੈਂ ਤਾਂ ਰਹਿ ਨਹੀਂ ਸਕਦਾ, ਮੇਰੀ ਫੈਮਿਲੀ ਪਿੱਛੇ ਹੈ, ਮੈਂ ਇਕੱਲਾ ਇੱਥੇ ਕੀ ਕਰੂੰਗਾ ਰਿਫਿਊਜੀ ਲਾ ਕੇ। ਵਰਕ ਪਰਮਿਟ ਜ਼ਰੂਰ ਮਿਲ ਜਾਂਦਾ ਰਿਫਿਊਜੀ ਨੂੰ, ਬਈ ਮਹੀਨੇ, 1.5 ਮਹੀਨੇ, 2 ਮਹੀਨੇ ਬਾਅਦ ਉਹਨੂੰ ਕਹਿੰਦੇ ਆ ਵੀ ਤੈਨੂੰ ਵਰਕ ਪਰਮਿਟ ਮਿਲ ਜਾਣਾ, ਨੋਟ ਬਣਾ ਲਈ, ਉਸ ਤੋਂ ਬਾਅਦ ਤੇਰਾ ਕੋਈ ਵਾਪਸ ਨਹੀਂ ਮੁੜਦਾ, ਠੀਕ ਹੈ। ਉਹਨੂੰ ਸਮਝ ਆ ਗਈ ਵੀ ਮੇਰਾ ਸਰਨਾ ਨਹੀਂ, ਠੀਕ ਹੈ। ਜਾਂ ਉਹਦੇ ਕੋਲ 2 ਆਪਸ਼ਨ ਸੀਗੇ, ਜਾਂ ਤਾਂ ਵਾਪਸ ਮੁੜ ਜਾਣਾ ਉਹਨੂੰ ਲੱਗਿਆ, ਜਾਂ ਉਹਦੇ ਕੋਲ ਆਪਸ਼ਨ ਸੀਗਾ ਵੀ ਇੱਥੇ 2, 4, 5 ਸਾਲ ਆਪਣੇ ਕੱਟ ਲਓ, ਰਿਫਿਊਜੀ ਅਪਰੂਵ ਹੋ ਗਿਆ ਤਾਂ ਵਾਈਫ ਬੱਚਿਆਂ ਨੂੰ ਸੱਦ ਲੂੰਗਾ, ਨਹੀਂ ਅਪਰੂਵ ਹੋਇਆ ਤਾਂ ਮੈਂ ਵਾਪਸ ਚੱਲੂੰਗਾ ਪੈਸੇ ਬਣਾ ਕੇ, ਠੀਕ ਹੈ। ਇੱਕ ਹੁੰਦਾ ਲੋਕਾਂ ਨਾਲ। ਦੂਜਾ ਹੁੰਦਾ ਵੈਨ ਪੀਪਲ ਕਮ ਟੂ ਕੈਨੇਡਾ ਔਨ ਦਿਸ ਫੇਕ ਡਾਕੂਮੈਂਟਸ, ਬਾਹਰ ਵੀ ਆ ਗਏ, ਏਅਰਪੋਰਟ ਤੋਂ ਵੀ ਨਿਕਲ ਗਏ, ਲੇਕਿਨ ਅਗਲੇ ਦੀ ਐਕਸਪੀਰੀਅੰਸ ਸੀਗਾ ਕੁਛ ਹੋਰ, ਠੀਕ ਹੈ। ਫੋਰ ਐਗਜ਼ਾਮਪਲ ਇੱਕ ਕਲਾਇੰਟ ਸੀਗਾ, ਉਹਦਾ ਕਾਰਪੈਂਟਰ ਦਾ ਜੈਨੂਇਨ ਐਕਸਪੀਰੀਅੰਸ, ਸਾਰਾ ਕੁਛ ਜੈਨੂਇਨ ਸੀਗਾ, ਐਂਡ ਉਹਨੂੰ ਬਣਾਤਾ ਕੁਛ ਹੋਰ ਪੇਪਰਾਂ 'ਤੇ। ਜਦੋਂ ਇੱਥੇ ਆ ਗਿਆ, ਉਹ LMI ਚਾਹੀਦੀ ਹੈ। LMI ਲਈ ਤੁਹਾਨੂੰ ਵਰਕ ਐਕਸਪੀਰੀਅੰਸ ਚਾਹੀਦਾ, ਕਈ LMI ਦੇ ਅੰਦਰ ਵਰਕ ਐਕਸਪੀਰੀਅੰਸ ਵੀ ਨਹੀਂ ਚਾਹੀਦਾ। ਜਦੋਂ ਵਰਕ ਐਕਸਪੀਰੀਅੰਸ ਤੁਸੀਂ ਸ਼ੋਅ ਕਰਦੇ ਹੋ ਕੋਈ ਹੋਰ, ਤੇ ਤੁਹਾਨੂੰ LMI ਨਹੀਂ ਮਿਲਣੀ, ਔਰ ਮਿਲ ਵੀ ਗਈ ਕੋਈ LMI, ਟਰੱਕਿੰਗ ਦੀ ਮਿਲ ਗਈ, ਕੁਛ ਮਿਲ ਗਈ। ਜਦੋਂ ਤੁਸੀਂ PR ਦੀ ਐਪਲੀਕੇਸ਼ਨ ਲਾਣੀ ਹੈ ਤਾਂ ਤੁਹਾਡਾ ਬੈਕਗਰਾਉਂਡ ਚੈੱਕ ਹੋਣਾ, ਕਿਤੇ ਨਾ ਕਿਤੇ ਲੂਪ 'ਚ ਕੈਚਅਪ ਹੋ ਜਾਂਦਾ। ਜਦੋਂ ਕੈਚਅਪ ਹੋ ਗਿਆ, ਤੁਹਾਡੀ PR ਮਿਲਣੀ ਨਹੀਂ, PR ਵੀ ਮਿਲ ਗਈ, ਸਿਟੀਜ਼ਨਸ਼ਿਪ ਦੇ ਟਾਈਮ ਕਿਸੇ ਨੇ ਪਤਾ ਲੱਗ ਗਿਆ ਤਾਂ ਉਹ ਵੀ ਰਿਵੋਕ ਹੋ ਸਕਦੀ ਹੈ। ਓਕੇ, ਠੀਕ ਹੈ। ਸੋ ਫਰਜ਼ੀ ਡਾਕੂਮੈਂਟੇਸ਼ਨ ਤੁਹਾਡੇ ਗੋਸਟ ਕੰਸਲਟੈਂਟ ਤੁਹਾਨੂੰ ਸ਼ਾਰਟਕਟ ਦੇ ਕੇ ਭੇਜਦੇ ਆ, ਤਾਂ ਮੈਂ ਰეკਮੈਂਡ ਕਰਦਾ ਵੀ ਅਗਰ ਤੁਹਾਡੀ ਫਾਈਲ ਸਟਰੋਂਗ ਨਹੀਂ ਹੈ, ਤੁਹਾਡੇ ਬੈਂਕ 'ਚ ਪੈਸੇ ਨਹੀਂ ਹੈ, 6 ਮਹੀਨੇ 8 ਮਹੀਨੇ ਰੁਕ ਜਾਓ, ਬੈਂਕ 'ਚ ਪੈਸੇ ਪਾ ਲਓ, ਕੋਈ ਹੋਰ ਜਿਹੜਾ ਵੀਕਨੈਸ ਹੈ ਉਹਨੂੰ ਠੀਕ ਕਰ ਲਓ, ਕਿਸੇ ਨੂੰ ਪੇਡ ਸਲਾਹ ਲੈ ਲਓ, ਮਤਲਬ ਕੰਸਲਟੇਸ਼ਨ ਪੇਡ ਲਾ ਲਓ, ਕਿਸੇ ਲਾਇਸੈਂਸ ਬੰਦੇ ਨੂੰ ਸਲਾਹ ਲੈ ਲਓ, ਕੋਈ $50-100 ਲਊਗਾ, ਤੁਹਾਨੂੰ ਸਹੀ ਰਾਹ ਪਾ ਦੂਗਾ ਕਿ ਵੀ 8 ਮਹੀਨੇ ਬਾਅਦ, ਸਾਲ ਬਾਅਦ, 6 ਮਹੀਨੇ ਬਾਅਦ ਫਾਈਲ ਕਰ ਲੈਣਾ। ਇੱਦਾਂ ਦਾ ਆਪਣੀ ਚੀਜ਼ਾਂ ਠੀਕ ਕਰ ਲਓ, ਇੱਥੇ ਕੰਮ ਕਰ ਲਓ, ਠੀਕ ਹੈ। ਤੇ ਉਹ ਫਿਕਸ ਕਰਕੇ ਆਪਣੇ ਜਿਹੜੇ ਤੁਹਾਡੀ ਕਮੀਆਂ ਪੇਸ਼ੀਆਂ ਹੈ, ਫਿਰ ਤੁਸੀਂ ਲਾ ਦਿਓ ਆਪਣੀ ਐਪਲੀਕੇਸ਼ਨ, ਤੁਹਾਡੀ ਲੱਗ ਜਾਣੀ ਹੈ। ਇਟਸ ਨਾਟ ਐਂਡ ਆਫ ਦ ਵਰਲਡ। ਅਗਰ ਤੁਹਾਡਾ ਇੱਕ ਵਾਰ ਰਿਜੈਕਟ ਹੋਇਆ, 2 ਵਾਰ ਰਿਜੈਕਟ ਹੋਇਆ, ਮੈਂ ਲੋਕਾਂ ਨੂੰ ਦੇਖਿਆ 8-8 ਵਾਰ ਰਿਜੈਕਟ ਹੋਣ ਤੋਂ ਬਾਵਜੂਦ ਵਿਜ਼ਟਰ ਵੀਜ਼ਾ ਮਿਲਿਆ ਉਹਨਾਂ ਨੂੰ ਕੈਨੇਡਾ ਦਾ, ਜਾਂ ਕੋਈ ਹੋਰ ਕੈਟਾਗਰੀ ਆ ਗਏ, ਰਾਈਟ। ਲੇਕਿਨ ਰਾਈਟ ਪਾਥਵੇ, 100 ਤੋਂ ਵੱਧ ਪਾਥਵੇ ਹੈ ਕੈਨੇਡਾ ਪੱਕੇ ਹੋਣ ਦੇ, 100 ਤੋਂ ਵੱਧ। ਮੈਂ ਐਗਜ਼ਾਮਪਲ ਦੇਣਾ, ਜਿੱਦਾਂ ਲੈਬੋਰਟਰੀ ਟੈਕਨੀਸ਼ੀਅਨ ਹੁੰਦਾ, ਸਭ ਤੋਂ ਹੈਲਥ ਕੇਅਰ ਦੀ ਸਭ ਤੋਂ ਆਖਰੀ ਜੌਬ ਕਹਿ ਲਓ, ਠੀਕ ਹੈ, ਉਹ ਬੰਦਾ ਵੀ ਕੁਆਲੀਫਾਈਡ ਹੈ ਇਫ ਹੀ ਹੈਜ਼ 1 year of experience, ਠੀਕ ਹੈ। 100 ਤੋਂ ਵੱਧ ਪ੍ਰੋਗਰਾਮਸ ਹੈ ਟੂ ਕੁਆਲੀਫਾਈ ਇਨ ਕੈਨੇਡਾ ਇਫ ਯੂ ਹੈਵ ਬੇਸਿਕ ਇੰਗਲਿਸ਼ ਪਲੱਸ ਯੂਰ ਪ੍ਰੋਫੈਸ਼ਨਲ ਪਲੱਸ ਡਿਗਰੀ ਹੈਗੀ ਹੈ, ਠੀਕ ਹੈ। ਉੱਤੇ ਕੰਮ ਕਰ ਲਓ। ਹੁਣ ਉਹ ਕੌਣ ਦੱਸੂਗਾ ਤੁਹਾਨੂੰ? ਜਦੋਂ ਤੁਸੀਂ ਕਿਸੇ ਨਾਲ ਸਲਾਹ ਲਓਗੇ। ਹੁਣ ਅਗਰ ਤੁਸੀਂ ਇੱਕ ਪਾਸੇ ਭਾਲਦੇ ਹੋ ਫ੍ਰੀ ਦੀ ਸਲਾਹ, ਜਾਂ ਇੱਕ ਪਾਸੇ ਭਾਲਦੇ ਹੋ ਜੁਗਾੜ ਜਿਹਨੂੰ ਕਹਿੰਦੇ ਆ ਸ਼ਾਰਟਕਟ, ਫਿਰ ਤੁਹਾਡੇ ਨਾਲ ਇਹੀ ਹੋਣਾ ਜਿਹੜਾ ਤੁਹਾਨੂੰ ਡਰ ਹੈ, ਇਹੀ ਡਰ ਹੁੰਦਾ ਨਾ ਫਰਾਡ ਨਾ ਹੋ ਜੇ, ਫਿਰ ਇਹੀ ਹੋਣਾ, ਠੀਕ ਹੈ। ਜਿਹੜਾ ਬੰਦਾ ਇੱਥੇ ਆ ਗਿਆ, ਜਿਹੜਾ ਪਤਾ ਲੱਗਦਾ 5 ਸਾਲ ਬਾਅਦ, ਠੀਕ ਹੈ, ਬੰਦਾ ਆ ਗਿਆ ਇੱਥੇ, ਵਰਕ ਪਰਮਿਟ ਵੀ ਦਿਲਾਤਾ, ਸਾਰਾ ਕੁਝ ਹੋ ਗਿਆ, ਵਿਜ਼ਟਰ ਵੀ ਆ ਗਿਆ, ਵਰਕ ਪਰਮਿਟ ਵੀ ਲੈ ਲਿਆ। ਜਦੋਂ PR ਦੀ ਫਾਈਲ ਲੱਗਣੀ ਹੈ, ਉਸ ਟਾਈਮ ਉਹਨੂੰ ਪਤਾ ਲੱਗਿਆ ਵੀ PR ਦੀ ਫਾਈਲ ਦੇ ਟਾਈਮ ਜਦੋਂ ਰਿਜੈਕਟ ਹੋਣੀ ਹੈ, ਯਾਰ ਮੇਰੇ ਤਾਂ ਫਰਜ਼ੀ ਡਾਕੂਮੈਂਟੇਸ਼ਨ ਲੱਗੇ ਜੀ। ਇੱਕ ਜਵਾਨ ਬੰਦੇ ਨੂੰ ਕੈਨੇਡਾ ਭੇਜਤਾ, ਥੀਸ ਆਰ ਸਟ੍ਰੇਂਜ ਥਿੰਗਸ, ਉਹਨੂੰ ਕੈਨੇਡਾ ਭੇਜਤਾ, ਜਦੋਂ ਇੱਥੇ ਆ ਕੇ ਉਹਨੇ ਕੁੜੀ ਲੱਭ ਲਈ, ਵਿਆਹ ਕਰਾ ਲਿਆ। ਜਦੋਂ ਵਿਆਹ ਦੀ ਐਪਲੀਕੇਸ਼ਨ ਲੱਗੀ ਹੋਈ ਹੈ, ਸਪਾਊਸਲ ਸਪਾਂਸਰਸ਼ਿਪ, ਉਹਦੀ ਸਪਾਊਸਲ ਸਪਾਂਸਰਸ਼ਿਪ ਰਿਜੈਕਟ ਹੋਈ ਹੈ, ਮਿਸ ਰਿਪਰੈਜ਼ੈਂਟੇਸ਼ਨ ਲੱਗਿਆ, ਬੈਨ ਲੱਗਿਆ। ਕਿਉਂ? ਛੜੇ ਮੁੰਡੇ ਨੂੰ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਤੇ ਵਿਆਹ ਸ਼ੋਅ ਕਰਤਾ, 2 ਬੱਚਿਆਂ ਦਾ ਪਿਓ, ਵਿਆਹ, ਇਹਨੇ ਵਾਪਸ ਆਣਾ, ਹੀ ਹੈਜ਼ ਫੈਮਿਲੀ। ਉਹਨੂੰ ਪਤਾ ਹੀ ਨਹੀਂ ਸੀਗਾ ਵੀ ਮੈਨੂੰ ਮੇਰੇ ਵਿਜ਼ਟਰ ਵੀਜ਼ਾ ਤੇ ਵਿਆਹ ਸ਼ੋਅ ਕਰਤਾ। ਓ ਮਾਈ ਗॉड। ਔਰ ਜਦੋਂ ਇੱਥੇ ਆ ਕੇ ਉਹਨੇ ਜੈਨੂਇਨ ਵਿਆਹ ਕਰਾਇਆ, ਤਾਂ ਉਹਦੀ ਐਪਲੀਕੇਸ਼ਨ ਤੇ ਬੈਨ ਲੱਗਿਆ, ਸਾਰਾ ਕੁਝ, ਕਿ ਵੀ ਤੂੰ ਉਸ ਟਾਈਮ ਵਿਆਹਿਆ, ਤੂੰ ਤਾਂ ਝੂਠ ਬੋਲਦਾ, ਜਾਂ ਤਾਂ ਉਸ ਟਾਈਮ ਝੂਠ ਬੋਲਦਾ ਸੀ ਜਾਂ ਹੁਣ ਬੋਲਦਾ। ਉਹ ਜਵਾਬ ਕੀ ਹੈ ਦੇ ਲਓ। ਤੇ ਹੁਣ ਤੇ ਉਹ ਫਿਰ ਏਜੰਟ ਵੀ ਨਹੀਂ ਹੱਥ ਆਉਂਦੇ ਹੋਣੇ। ਕੋਈ ਨਹੀਂ, ਇੱਥੇ ਮੈਂ ਤੁਹਾਡਾ ਕੰਮ ਕਰਾਤਾ, ਏਜੰਟ ਤੇ ਕਹਿੰਦਾ ਮੈਂ ਤੇ ਪੁੰਨ ਕੀਤਾ ਜੀ, ਤੁਹਾਡੀ ਪੂਰੀ ਫੈਮਿਲੀ ਨੂੰ ਭੇਜਤਾ। ਉਸ ਟਾਈਮ ਤੇ ਤੁਹਾਨੂੰ ਚੰਗਾ ਵੀ ਲੱਗਦਾ ਏਜੰਟ ਵੀ ਸਾਡਾ ਕੰਮ ਕਰਾਤਾ, ਲੇਕਿਨ ਉਹ ਪਤਾ ਤਾਂ ਲੱਗਦਾ ਜਦ ਤੁਸੀਂ ਇੱਥੇ ਆ ਜਾਂਦੇ ਹੋ, ਤੁਹਾਨੂੰ ਰਿਐਲਿਟੀ ਚੈੱਕ ਹੁੰਦਾ, ਤਾਂ ਤੁਹਾਨੂੰ ਪਤਾ ਲੱਗਦਾ ਵੀ ਸਾਡੇ ਨਾਲ ਹੋਇਆ ਕੀ ਆ।
ਉਦੋਂ ਫਿਰ ਰਿਅਲਾਈਜ਼ ਹੁੰਦਾ ਵੇ ਸਹੀ ਬੰਦੇ ਤੋਂ ਪੁੱਛ ਲੈਂਦੇ, ਸਲਾਹ ਲੈ Yes, ਲੈਂਦੇ ਤਾਂ ਪੈਸੇ yes. ਤਾਂ ਬਸ ਐਟਲੀਸਟ ਤੁਹਾਡੇ ਫਿਰ ਇਦਾਂ ਦੇ ਪ੍ਰੋਬਲਮਸ ਨਹੀਂ ਹੁੰਦੇ ਸੀ। ਯੈਸ, ਜਦੋਂ ਤੁਸੀਂ ਕੈਨੇਡਾ ਆਉਂਦੇ ਹੋ ਤੁਹਾਡੀ ਪੜ੍ਹਾਈ ਚੱਲ ਰਹੀ ਹੈ, ਮੈਂ ਹੋਰ ਐਡਵਾਈਸ ਕਰਦਾ ਹੋਰ ਬਰੀਫਲੀ, ਜਿੱਦਾਂ ਸਟੱਡੀ ਵੀਜ਼ਾ ਦੀ ਐਪਲੀਕੇਸ਼ਨ ਲਾਣੀ ਹੈ, ਤੁਹਾਨੂੰ 11 ਮਹੀਨੇ ਦਾ ਐਕਸਪੀਰੀਅੰਸ ਹੋ ਗਿਆ ਕਿ ਇੰਡੀਆ, ਠੀਕ ਹੈ, ਵਰਕ ਐਕਸਪੀਰੀਅੰਸ। ਹੁਣ ਤੁਸੀਂ ਕੈਨੇਡਾ ਸਟੱਡੀ ਵੀਜ਼ਾ ਤੇ ਆਉਣਾ ਚਾਹੁੰਦੇ ਹੋ, ਹਾਂਜੀ ਤੁਹਾਡਾ ਕੰਸਲਟੈਂਟ ਜਾਂ ਲਾਇਸੈਂਸਡ ਕੰਸਲਟੈਂਟ ਜਾਂ ਏਜੰਟ ਦਾ ਫਰਜ਼ ਬਣਦਾ ਹੈ ਤੁਹਾਨੂੰ ਦੱਸਣਾ ਵੀ ਤੁਸੀਂ 12 ਮਹੀਨੇ ਦਾ ਐਕਸਪੀਰੀਅੰਸ ਗੇਨ ਕਰਕੇ ਜਾਓ ਕੈਨੇਡਾ, ਹਾਂਜੀ ਕਿਉਂਕਿ ਉਹ 12 ਮਹੀਨੇ ਦਾ ਐਕਸਪੀਰੀਅੰਸ ਜਿਹੜਾ 1 ਸਾਲ ਦਾ ਐਕਸਪੀਰੀਅੰਸ ਉਹਦੇ ਤੁਹਾਨੂੰ ਪੀਆਰ ਲਈ ਪੁਆਇੰਟਸ ਮਿਲਣੇ ਆ। ਯੈਸ ਤੁਹਾਡਾ ਅਗਰ 21 ਮਹੀਨੇ ਦਾ ਐਕਸਪੀਰੀਅੰਸ ਹੋਇਆ ਤੇ 24 ਮਹੀਨੇ ਦਾ ਕਰ ਲਓ, 2 ਸਾਲ ਦੇ ਪੁਆਇੰਟ ਮਿਲਣੇ ਆ, ਹਾਂ ਠੀਕ ਹੈ। ਜੌਬ ਟਾਈਟਲ ਕਿਹੜਾ ਚੂਜ਼ ਕਰਨਾ ਜਿਹਦੇ ਪੁਆਇੰਟ ਹੈਗੇ ਆ, ਜੌਬ ਟਾਈਟਲ ਕਿਹੜਾ ਚੂਜ਼ ਨਹੀਂ ਕਰਨਾ ਜਿਹਦੇ ਪੁਆਇੰਟਸ ਨਹੀਂ ਹੈ, ਜਿੱਦਾਂ ਹਾਂ। ਟੀਅਰ 0 1 2 3 ਨੌਕ ਜਿਹੜੇ ਹਾਂਜੀ 0 1 2 3 ਦੇ ਅੰਦਰ ਫਾਲ ਕਰਨੀ ਚਾਹੀਦੀਆਂ ਟੂ ਗੇਨ ਪੁਆਇੰਟਸ ਇਨ ਐਕਸਪੈਂਟਰੀ, ਹਾਂਜੀ ਠੀਕ ਹੈ। ਇਹ ਐਡਵਾਈਸ ਵੀ ਇੰਨੀ ਕੀਮਤੀ ਹੈ ਐਟ ਦ ਟਾਈਮ ਆਫ ਫਾਈਲਿੰਗ ਯੋਰ ਸਟੱਡੀ ਵੀਜ਼ਾ। ਹਾਂ ਹੁਣ ਜਿਹੜਾ ਤੁਹਾਡਾ ਸਟੱਡੀ ਵੀਜ਼ਾ ਦਾ ਕੰਸਲਟੈਂਟ ਹੈ, ਹੀ ਇਜ਼ ਨਾਟ ਲਾਇਸੈਂਸਡ ਇਮੀਗ੍ਰੇਸ਼ਨ, ਉਹਨੂੰ ਸਟੱਡੀ ਵੀਜ਼ਾ ਦੀ ਨੌਲੇਜ ਹੈ, ਹੀ ਇਜ਼ ਐਜੂਕੇਸ਼ਨ ਕੰਸਲਟੈਂਟ, ਹੀ ਕੈਨ ਗਾਈਡ ਯੂ ਗੁੱਡ ਪ੍ਰੋਗਰਾਮਸ, ਹੀ ਕੈਨ ਗਾਈਡ ਯੂ ਗੁੱਡ ਯੂਨੀਵਰਸਿਟੀਜ਼, ਬਟ ਹੀ ਕੈਨੋਟ ਗਾਈਡ ਯੂ ਇਮੀਗ੍ਰੇਸ਼ਨ ਪੁਆਇੰਟ ਆਫ ਵਿਊ। ਨਾਲ Yes. ਤੁਹਾਨੂੰ ਦੱਸ ਹੀ ਨਹੀਂ ਸਕਦਾ ਹਾਂ ਕਿ ਵੀ ਇਮੀਗ੍ਰੇਸ਼ਨ ਲਈ ਤੁਹਾਨੂੰ ਕੀ ਕੀ ਚਾਹੀਦਾ ਹੈ, ਤੁਸੀਂ ਕਿਹੜੀ ਚੀਜ਼ਾਂ ਕੰਸੀਡਰ ਕਰੋ ਬਿਫੋਰ ਗੋਇੰਗ ਟੂ ਕੈਨੇਡਾ, ਕਿਹੜੇ ਸਕਿੱਲਸ ਸਿੱਖ ਲਓ, ਸਾਲ ਬਾਅਦ ਫਾਈਲ ਕਰ ਲੈਣਾ ਸਟੱਡੀ ਵੀਜ਼ਾ, ਸਕਿੱਲਸ ਆਪਣੇ ਡਿਵੈਲਪ ਕਰ ਲਓ, ਵੀਡੀਓ ਐਡੀਟਿੰਗ ਸਿੱਖ ਲਓ, ਠੀਕ, ਗ੍ਰਾਫਿਕ ਡਿਜ਼ਾਈਨਿੰਗ ਸਿੱਖ ਲਓ, ਤੁਹਾਡੇ ਕੋਲ ਟਾਈਮ ਹੈ, ਰੈਦਰ ਦੈਨ ਸ਼ੋਇੰਗ ਕਿ ਤੁਸੀਂ 2 ਮਹੀਨੇ ਜਾਂ 2 ਸਾਲ ਅਨਇੰਪਲੋਇਡ ਸੀਗੇ ਜਾਂ ਤੁਸੀਂ ਆਇਲਸ ਦੀ ਤਿਆਰੀ ਕਰ ਰਹੇ ਸੀ, ਬੇਸਿਕ ਹੁੰਦਾ ਸਟੱਡੀ ਵੀਜ਼ਾ ਦੀ ਫਾਰਮ 'ਚ ਭਰ ਦਿੰਦੇ ਆ ਹਾਂ ਵੀ 2 ਸਾਲ ਖਾਲੀ ਸੀਗਾ ਉਹ 'ਚ ਵਾਈ ਯੂ ਵਰ ਨਾਟ ਡੂਇੰਗ ਐਨੀਥਿੰਗ, ਤੁਸੀਂ ਹਾਂ। ਕੁਝ ਸਿੱਖ ਕੇ ਸਕਿੱਲ ਡਿਵੈਲਪ ਕਰਕੇ ਫਿਰ ਆਜੋ ਕੈਨੇਡਾ। Got it. आई ऑलवेज रिकमेंड बैचलर्स करके आओ, लेकिन Okay. अगर पहले भी आना है यू आर हाँ। मोस्ट वेलकम, बट अपनी तैयारी करके स्किल डेवलप करके आओ, एटलीस्ट पीआर हो जाओगे। ਇਹ ਚੀਜ਼ਾਂ ਤੁਹਾਨੂੰ ਤੁਹਾਡਾ ਏਜੰਟ ਨਹੀਂ ਦੱਸ ਸਕਦਾ ਕਿਉਂਕਿ ਹੀ ਇਜ਼ ਨਾਟ ਲਾਇਸੈਂਸਡ ਟੂ ਪ੍ਰੈਕਟਿਸ ਇਨ ਇਮੀਗ੍ਰੇਸ਼ਨ, ਪਲੱਸ ਇਹਦੀ ਪੜ੍ਹਾਈ ਕਰਨੀ ਪੈਂਦੀ ਹੈ, ਲਾਅ ਹੈ ਪੂਰਾ, ਰਾਈਟ ਰਾਈਟ। ਇਟਸ ਹਰ ਬੰਦਾ ਨਹੀਂ ਇਹਦੇ ਅੰਦਰ ਪੈ ਸਕਦਾ, ਯੈਸ ਔਰ ਉੱਥੇ ਸਟੱਡੀ ਵੀਜ਼ਾ ਦਾ ਕੰਮ ਲੋਕ ਜ਼ਿਆਦਾ ਕਰਦੇ, ਇਮੀਗ੍ਰੇਸ਼ਨ ਦਾ ਤਾਂ ਕੰਮ ਬਹੁਤ ਘੱਟ ਕਰ ਰਹੇ, ਜਿਹੜੇ ਕਰ ਰਹੇ ਉਹ ਇਦਾਂ ਹੀ ਪੁੱਠੇ ਸਿੱਧੇ ਕੰਮ ਕਰ ਰਹੇ। ਜਿਹੜਾ ਤੁਹਾਨੂੰ ਜੁਗਾੜ ਲਾ ਜੈਨੂਇਨ ਰਹੇ। ਲੱਗਦਾ ਹੈ, ਗੁੱਡ ਰਿਵਿਊਜ਼, ਗੁੱਡ ਐਡਵਾਈਸ ਐਂਡ ਨੌਲੇਜੇਬਲ ਪਰਸਨ, ਉਹਦੇ ਕੋਲ ਜਾਓ। ਗॉट ਔਰ ਅਗਰ ਤੁਹਾਨੂੰ ਕੋਈ ਪੇ ਕਰਨਾ ਪੈ ਜੇ ਫॉर ਐਨੀ ਕੰਸਲਟੇਸ਼ਨ, ਪੇ ਕਰੋ। ਇਫ ਯੂ ਆਰ ਨਾਟ ਸੀਰੀਅਸ ਅਬਾਊਟ ਯੂਰ ਲਾਈਫ, ਅਗਰ ਤੁਸੀਂ ਸੀਰੀਅਸ ਹੋ ਕਿਸੇ ਨੂੰ $50-100 ਤੁਸੀਂ ਜ਼ਰੂਰ ਦਿਓਗੇ ਅਬਾਊਟ ਯੂਰ ਲਾਈਫ, ਹਾਂਜੀ ਸਲਾਹ ਲਈ, ਰਾਈਟ, ਬਿਕੋਜ਼ ਸਹੀ ਰਾਹ ਤੇ ਪੈਣ ਸਹੀ ਵਾਸਤੇ, ਰਾਹ ਲਈ। right. ਅਗਰ ਤੁਸੀਂ ਇਫ ਯੂ ਆਰ ਨਾਟ ਸੀਰੀਅਸ ਅਬਾਊਟ ਯੂਰ ਲਾਈਫ, ਤੁਸੀਂ ਫਿਰ ਪੈਸੇ ਬਚਾਣੇ ਆ ਜਾਂ Yeah, ਫ੍ਰੀ ਦੀ exactly. ਸਲਾਹ ਮਿਲ ਜੇ। ਹਾਂ। ਲੋਕ ਸਾਨੂੰ ਫੇਸਬੁੱਕ ਦੇ ਕਮੈਂਟ ਤੇ ਹੀ ਕੁਐਸਚਨ ਪੁੱਛ ਲੈਂਦੇ, ਇੱਥੇ ਹੀ ਸਲਾਹ ਦੇ ਦਿਓ, ਹਾਂਜੀ ਠੀਕ ਹੈ, ਜਾਂ YouTube ਤੇ ਕਮੈਂਟ ਕਰਕੇ ਇੱਥੇ ਹੀ ਸਲਾਹ ਦੇ ਦਿਓ ਸਾਰੀ। ਤੁਹਾਡੀ ਲਾਈਫ ਲੱਗੀ ਆ, ਸਾਨੂੰ ਅੱਧਾ ਘੰਟਾ 1 ਘੰਟਾ ਤੁਹਾਡੇ ਕੰਸਲਟੇਸ਼ਨ ਲੱਗ ਕੇ ਤੁਹਾਡੀ ਲਾਈਫ ਸਮਝ ਕੇ ਤੁਹਾਡਾ ਪ੍ਰੋਫੈਸ਼ਨ ਨੂੰ ਸਮਝ ਕੇ ਸਲਾਹ ਦੇਣੀ ਪੈਂਦੀ ਹੈ। ਹਾਂ ਇਟਸ ਨਾਟ ਮੈਂ ਮਤਲਬ ਵਿਦਿਨ 5 ਮਿੰਟਸ ਜਾਂ 2 ਮਿੰਟਸ ਤੁਹਾਨੂੰ ਸਲਾਹ ਦੇ ਦੂੰਗਾ। ਹਾਂ ਕੋਈ ਚੁਟਕੀ ਦਾ ਕੰਮ ਨਹੀਂ ਕਿ ਨਾ, ਤੁਸੀਂ ਬਸ ਇਦਾਂ ਹੀ ਹਾਂ, ਤੁਹਾਡੀ ਲਾਈਫ ਆ। 2 ਮਿੰਟ ਦੀ ਗੱਲ 'ਚ ਤੁਸੀਂ ਤੁਹਾਨੂੰ ਦੱਸ ਦੇਣਗੇ ਆ ਪੈਸੇ ਬਣਾਉਣੇ ਨੇ। ਜਦੋਂ ਆਪਾਂ ਗੱਲ ਕਰਦੇ ਹਾਂ ਗੋਸਟ ਕੰਸਲਟੈਂਟ ਦੀ, ਇਹ ਤੇ ਹੋ ਗਏ ਜਿੰਨਾ ਵੀ ਮੈਂ ਕੁਝ ਦੱਸਿਆ, ਇਹ ਹੋ ਗਿਆ ਵੀ ਜਿਹੜੇ ਅਵੇਅਰ ਬੈਕ ਹੋਮ ਬੈਠੇ ਆ, ਆਪਣੀ ਆਪਣੀ ਕੰਟਰੀਆਂ 'ਚ ਬੈਠੇ, ਜਿਨ੍ਹਾਂ ਨੂੰ ਅਵੇਅਰ ਹੋਣਾ ਵੀ ਹਾਂ। ਕਿਹਦੇ ਨਾਲ ਕੰਮ ਕਰਨਾ, ਕਿਹਦੇ ਨਾਲ ਨਹੀਂ ਕਰਨਾ, ਹਾਂ। ਠੀਕ ਹੈ। ਹੁਣ ਹੋ ਗਏ ਜਿਹੜੇ ਕੈਨੇਡਾ 'ਚ ਬੈਠੇ ਆ, ਸਟੂਡੈਂਟਸ ਬੈਠੇ ਆ ਜਾਂ ਟੈਂਪਰੇਰੀ ਆ, ਵਰਕਰਸ ਬੈਠੇ ਆ, ਸਿਟੀਜ਼ਨ ਬੈਠੇ ਆ, ਪੀਆਰ ਬੈਠੇ ਆ, ਉਹ ਕਿੱਦਾਂ ਇਹਦਾ ਗੋਸਟ ਕੰਸਲਟੈਂਟ ਦੇ ਅੜਿੱਕੇ ਚੜਦੇ ਆ, ਠੀਕ ਹੈ। ਹਾਂ। ਉਹਨਾਂ ਦੇ ਰਿਸ਼ਤੇਦਾਰ ਬੈਕ ਹੋਮ ਉਹਨਾਂ ਨੂੰ ਕਹਿੰਦੇ ਆ ਵੀ ਆਪਣਾ ਇਨਵੀਟੇਸ਼ਨ ਲੈਟਰ ਭੇਜੋ ਸਾਨੂੰ, ਹਾਂ। ਵਿਜ਼ਟਰ ਵੀਜ਼ਾ ਤੇ ਆਣਾ, ਠੀਕ ਹੈ। ਹਾਂ, ਹਾਂ। ਇਹ ਭੇਜ ਦਿੰਦੇ ਆ ਹਾਂਜੀ ਇਨਵੀਟੇਸ਼ਨ ਲੈਟਰ। ਇਹਨਾਂ ਦਾ ਇਨਵੀਟੇਸ਼ਨ ਲੈਟਰ ਜਾਂਦਾ ਹੈ ਬੈਕ ਹੋਮ ਉਸ ਕੰਸਲਟੈਂਟ ਦੇ ਆਫਿਸ, ਜਿੱਥੋਂ ਇਹਨਾਂ ਨੇ ਆਪਣੇ ਰਿਸ਼ਤੇਦਾਰ ਨੂੰ ਸੱਦਣਾ ਸੀ, ਠੀਕ ਹੈ। ਹਾਂਜੀ। ਐਪਲੀਕੇਸ਼ਨ ਲੱਗ ਗਈ। ਹਾਂਜੀ ਇਹਦੇ ਇਲਾਵਾ ਜਦੋਂ ਐਪਲੀਕੇਸ਼ਨ ਲੱਗਦੀ ਹੈ, ਇਹਦੇ ਇਲਾਵਾ ਜਦੋਂ ਦੂਜੇ ਕੋਈ ਹੋਰ ਉਹਨਾਂ ਕੋਲ ਕਲਾਇੰਟ ਚਲੇ ਜਾਂਦਾ, ਕੋਈ ਹਾਂਜੀ। ਐਨੀਬਡੀ ਐਲਸ ਹਾਂਜੀ। ਅਪਾਰਟ ਫਰੋਮ ਜਿਹੜੇ ਰਿਸ਼ਤੇਦਾਰ ਰਿਸ਼ਤੇਦਾਰ ਹੈ, ਹਾਂਜੀ। ਇਹਦੇ ਇਲਾਵਾ ਕੋਈ ਹੋਰ ਉਹਨਾਂ ਦਾ ਕਲਾਇੰਟ ਹੈ, ਉਹਨਾਂ ਨੂੰ ਫੋਟੋਸ਼ਾਪ ਕਰਕੇ ਤੁਹਾਡਾ ਜਿਹੜਾ ਵਿਜ਼ਟਰ ਵੀਜ਼ਾ ਦਾ ਤੁਹਾਡਾ ਇਨਵੀਟੇਸ਼ਨ ਲੈਟਰ ਸੀਗਾ ਉਹਨੂੰ ਫੋਟੋਸ਼ਾਪ ਕਰਕੇ ਚਿੱਪੀ ਹਾਂਜੀ, ਜਾਂਦੇ ਆ, ਹਾਂ ਠੀਕ ਹੈ। ਅੱਗੇ ਕਿ ਦੇ ਵੀ ਦਿੰਦੇ ਕਿਸੇ ਨੂੰ। ਹਾਂ ਕਿਸੇ ਹੋਰ ਨੂੰ। ਹਾਂ ਕਈ ਵਾਰ ਇਦਾਂ ਵੀ ਹੋਇਆ, I got to know and the government also got to know and many people know, ਇਹ ਸਿਰਫ ਅਵੇਅਰਨੈਸ ਲਈ ਦੱਸ ਰਹੇ ਹਾਂ। 200 ਬੰਦਿਆਂ ਨੂੰ ਸੇਮ ਇਨਵੀਟੇਸ਼ਨ ਲੈਟਰ ਸਿਰਫ ਨਾ ਫੋਟੋਸ਼ਾਪ ਕਰਕੇ ਅੱਗੇ ਦੇਤੇ, ਤੇ ਉਹ ਕੰਸਲਟੈਂਟ ਕਰਦਾ ਹੈ ਜਾਂ ਉਹਦੇ ਆਫਿਸ ਕਿਸੇ ਹੋਰ ਨੇ ਅੱਗੇ ਲਾ ਲਿਆ ਤੁਹਾਡਾ ਲੈਟਰ, ਇਨਵੀਟੇਸ਼ਨ ਲੈਟਰ ਅੱਗੇ ਕਰੀ ਗਿਆ। ਜਿਹਦੇ ਆਇਆ ਬੰਦਾ, ਅੱਛਾ ਜੀ ਤੁਹਾਨੂੰ ਇਨਵੀਟੇਸ਼ਨ ਅਸੀਂ ਫੋਟੋਸ਼ਾਪ ਕਰਕੇ ਬਣਾਤਾ, ਡੇਟ ਚੇਂਜ ਕਰਤੀ, ਅਗਲੇ ਦਿਨ ਪਾਸਪੋਰਟ ਨੰਬਰ ਬਦਲਤਾ, ਨਾਮ ਬਦਲਤਾ, ਤੁਹਾਡੀ ਆਈਡੀ ਲੱਗੀ ਹੋਈ ਹੈ, ਤੁਹਾਡਾ ਐਡਰੈਸ ਹੈ, ਤੁਹਾਡੀ ਪੇ ਸਟੱਬ ਲੱਗਿਆ ਇੱਥੇ ਵਾਲੇ ਬੰਦੇ ਤੇ, ਸਭ ਕੁਝ ਲੱਗਿਆ, ਤੇ ਇਹ ਬੰਦੇ ਨੂੰ ਪਤਾ ਹੀ ਨਹੀਂ ਵੀ ਤੇਰੇ ਇਨਵੀਟੇਸ਼ਨ ਲੈਟਰ ਤੇ 200 ਬੰਦਾ ਕੈਨੇਡਾ ਘੁੰਮ ਰਿਹਾ। ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਤੁਹਾਡੇ ਫਿਰ ਇਨ information ਫਿਊਚਰ ਜਾ ਰਹੀ ਹੈ। ਜਿਹੜੇ ਬੰਦੇ ਨੇ ਇਨਵਾਈਟ ਕੀਤਾ ਸੀ, ਜਿਹੜਾ ਬੰਦਾ ਰੈੱਡ ਫਲੈਗ ਹੋਊਗਾ, ਜਿਹੜੇ ਬੰਦੇ ਤੇ ਇੱਥੇ ਲੋਕ ਆ ਕੇ ਰਿਫਿਊਜੀ ਫਾਈਲ ਕਰ ਰਹੇ ਆ, ਉਹ ਬੰਦਾ ਰੈੱਡ ਫਲੈਗ ਹੋ ਜਾਊਗਾ, ਉਹਦਾ ਇਨਵੀਟੇਸ਼ਨ ਲੈਟਰ ਜੈਨੂਇਨਲੀ ਵੀ ਨਹੀਂ ਚੱਲਣਾ। ਮਾਈ ਗॉश। ਲੋਕਾਂ ਦੇ ਇੱਥੇ ਵਿਆਹ ਹੁੰਦੇ ਆ, ਉਹ ਵਿਆਹ ਦਾ ਇਨਵੀਟੇਸ਼ਨ ਕਾਰਡ ਭੇਜਦੇ ਆ, ਉਹ ਇਨਵੀਟੇਸ਼ਨ ਕਾਰਡ ਤੇ ਲੈਟਰ ਜਿਹੜਾ ਹੁੰਦਾ ਵਿਆਹ ਲਈ, ਉਹਦੇ ਨਾਮ ਫੋਟੋਸ਼ਾਪ ਕਰਕੇ ਵੇਚੀ ਜਾਂਦੇ ਆ। ਓ ਮਾਈ ਗॉड। ਸੋ ਬਹੁਤ ਕੁਝ ਹੋ ਰਿਹਾ। ਕਿੰਨਾ ਕੁਝ ਹੋ ਰਿਹਾ ਸੀ। ਸੋ ਜਿਹੜੇ ਲੋਕ ਕੈਨੇਡਾ ਬੈਠੇ ਆ, who wants to invite your friends and family to Canada through invitation letters, ਅਸੀਂ ਐਡਵਾਈਸ ਕਰਦੇ ਹਾਂ, ਹਾਇਰ ਕੈਨੇਡੀਅਨ ਪਰਸਨ, ਲਾਇਸੈਂਸਡ ਪਰਸਨ, ਇਮੀਗ੍ਰੇਸ਼ਨ ਲਾਇਰ ਔਰ ਕੰਸਲਟੈਂਟ ਟੂ ਡੂ ਯੋਰ
ਇਨਵੀਟੇਸ਼ਨ ਵਿਜ਼ਟਰ ਵੀਜ਼ਾ ਐਪਲੀਕੇਸ਼ਨਸ, ਕਿਉਂਕਿ ਇੱਥੇ ਤੁਹਾਡੇ ਡਾਕੂਮੈਂਟੇਸ਼ਨ ਸੇਫ ਹੈ। ਜਿਹੜਾ ਡਾਕੂਮੈਂਟੇਸ਼ਨ ਤੁਸੀਂ ਆਪਣੀ ਆਈਡੀ ਦੇਤੀ, ਪਾਸਪੋਰਟ ਕਾਪੀ, PR ਡਾਕੂਮੈਂਟ, ਇਨਵੀਟੇਸ਼ਨ ਲੈਟਰ, ਤੁਸੀਂ ਜੌਬ ਦੀ ਸਾਰੀ ਇਨਫੋਰਮੇਸ਼ਨ ਦੇਤੀ, ਡਿਟੇਲਸ ਦੇਤੀ, ਤੁਹਾਡੇ ਪੇ ਸਟਬਸ ਦੇਤੇ, ਉਹ ਸੇਫ ਨਹੀਂ ਹੈ। ਇੰਡੀਆ ਕਿੰਨੇ ਬੰਦੇ ਤੁਹਾਡੀ ਇਨਫੋਰਮੇਸ਼ਨ ਨੂੰ ਮਿਸਯੂਜ਼ ਕਰਕੇ ਹਜ਼ਾਰਾਂ ਹੀ ਬੰਦਿਆਂ ਨੂੰ ਜਾਂ ਹੰਡਰਡਸ ਆਫ ਪੀਪਲ ਨੂੰ ਦੇ ਕੇ ਉਹਨਾਂ ਨੂੰ ਕੈਨੇਡਾ ਭੇਜ ਸਕਦੇ ਆ। ਠੀਕ ਹੈ, ਤਾਂ ਆਪਣੀ ਆਈਡੈਂਟੀਟੀ ਥੈਫਟ ਹੈ ਬੇਸਿਕਲੀ, ਠੀਕ ਹੈ, ਉਹਨੂੰ ਬਚਾ ਸਕਦੇ ਹੋ ਟੂ ਹਾਇਰ ਰਾਈਟ ਪੀਪਲ। ਸੋ ਬਹੁਤ ਕੁਛ ਹੈ ਹਰਦੀਪ, ਜਿੰਨੀ ਗੱਲ ਕਰੋ ਉਨੀ ਘੱਟ ਹੈ ਔਨ ਗੋਸਟ ਕੰਸਲਟੈਂਟਸ, ਬਟ ਪੀਪਲ ਹੈਵ ਟੂ ਬੀ ਅਵੇਅਰ। ਅਗਰ ਉਹ ਅਵੇਅਰ ਹੀ ਨਹੀਂ ਹੈ ਦੈਨ ਦੇ ਵਿਲ ਗੈਟ ਇਨਟੂ ਟਰੈਪ। ਫਿਰ ਤੁਸੀਂ ਡਰਦੇ ਰਹੋ ਫਿਰ ਕਿ ਵੀ ਸਕੈਮ ਹੋ ਗਿਆ, ਦੈਟਸ ਨਹੀਂ ਤੁਹਾਡੇ ਦਿਸ ਇਜ਼ ਗੁੱਡ ਟੂ ਨੋ, ਤੁਹਾਡੇ ਪੋਡਕਾਸਟ ਦੇ ਥਰੂ ਲੋਕਾਂ ਨੂੰ ਹੁਣ ਪਤਾ ਲੱਗੇਗਾ, ਦੇ ਆਰ ਅਵੇਅਰ ਹੋ ਰਹੇ ਆ ਵੀ ਕਿੰਨਾ ਕੁਝ ਹੋ ਰਿਹਾ ਹੈ। ਤੇ ਮੇਰੀ ਰਿਕੁਐਸਟ ਹੈ ਸਾਡੇ ਸਾਰੇ ਵਿਊਅਰਸ ਨੂੰ ਕਿ ਆਪਣੀ ਇਨਫੋਰਮੇਸ਼ਨ ਦੇਣ ਤੋਂ ਪਹਿਲਾਂ ਪਲੀਜ਼ ਵੈਰੀਫਾਈ ਕਰੋ ਕੰਸਲਟੈਂਟ ਨੂੰ, ਤੇ ਜੇ ਪੈਸੇ ਦੇਣੇ ਪੈਂਦੇ ਜਿੱਦਾਂ ਜਸਵੀਤ ਕਹਿ ਰਹੇ ਨੇ, ਪਲੀਜ਼ ਤੁਸੀਂ $50-100 ਦੀ ਸੇਵਿੰਗਸ ਕਰਨ ਦੇ ਚੱਕਰ 'ਚ ਆਪਣੀ ਲਾਈਫ ਨਾਲ ਤੁਸੀਂ ਪ੍ਰੋਬਲਮ 'ਚ ਪਾ ਲਿਓ। ਤੁਹਾਡੀ ਇਨਫੋਰਮੇਸ਼ਨ ਕਿੱਥੇ ਜਾ ਰਹੀ ਹੈ ਕਿ ਤੁਹਾਨੂੰ ਪਤਾ ਨਹੀਂ ਹੈ। ਇਸ ਕਰਕੇ ਲਾਈਕ ਜਸਵੀਤ ਸੈਡ, ਜ਼ਰੂਰੀ ਹੈ ਕਿ ਤੁਸੀਂ ਇੱਕ ਲਾਇਸੈਂਸ ਕੰਸਲਟੈਂਟ ਦੇ ਨਾਲ ਤੁਸੀਂ ਕੰਸਲਟੇਸ਼ਨ ਲਓ। ਇਟ ਵਿਲ ਵਰਕ ਆਊਟ ਇਨ ਦੀ ਐਂਡ, ਤੁਹਾਡੇ ਹੀ ਫਾਇਦੇ ਦੀ ਗੱਲ ਹੈਗੀ ਹੈ। ਤੇ ਥੈਂਕ ਯੂ ਸੋ ਮਚ ਜਸਵੀਤ, ਬਹੁਤ ਕੁਝ ਪਤਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਥੈਂਕ ਯੂ ਸੋ ਮਚ ਅਗੈਨ। ਸਟੇ ਟਿਊਨਡ, ਸਾਡੇ ਹੋਰ ਵੀ ਪੋਡਕਾਸਟ ਆ ਰਹੇ ਨੇ, ਐਂਡ ਜੇ ਤੁਹਾਡੇ ਕੋਈ ਸਵਾਲ ਹੈਗੇ ਨੇ, ਕੋਈ ਡਾਊਟਸ ਹੈਗੇ ਨੇ, ਜੇ ਤੁਸੀਂ ਕੋਈ ਕੰਸਲਟੇਸ਼ਨ ਲੈਣੀ ਹੈ, ਸਾਡੇ YouTube ਚੈਨਲ, ਸਾਡੇ Instagram, ਸਾਡੇ Facebook 'ਤੇ ਸਾਨੂੰ ਰੀਚ ਆਊਟ ਕਰੋ, ਐਂਡ ਫੋਰ ਸ਼ੋਰ ਅਸੀਂ ਤੁਹਾਡੇ ਸਵਾਲ ਆਪਣੇ ਨੈਕਸਟ ਪੋਡਕਾਸਟ ਵਿੱਚ ਇਨਕਲੂਡ ਕਰਾਂਗੇ, ਤੇ ਅਸੀਂ ਜ਼ਰੂਰ ਤੁਹਾਡੇ ਕੰਸਲਟੇਸ਼ਨ ਵਾਸਤੇ ਤੁਹਾਡੇ ਨਾਲ ਕੰਟੈਕਟ ਵੀ ਕਰਾਂਗੇ। ਹੁਣ ਅਸੀਂ ਡਿਸਕਸ ਕਰਾਂਗੇ ਸਾਡਾ ਨੈਕਸਟ ਟੌਪਿਕ ਵਿਚ ਇਜ਼ LMI। ਜਸਵੀਤ, ਸਾਨੂੰ LMI ਬਾਰੇ ਪਲੀਜ਼ ਦੱਸੋ। हरदीप, LMI बहुत हॉट टॉपिक है एंड पीपल, इफ़ यू चेक गूगल, सब तो ज़्यादा कीवर्ड है ही लोग सर्च कर रहे हैं, व्हाट इज़ LMI, हाउ वी कैन गेट LMI। लेकिन हूँ मैं एक्सप्लेन करता मैं LMI भला की आ, ठीक है। LMI इज़ लेबर मार्केट इंपैक्ट असैसमेंट, एक डॉक्यूमेंट होता है जिहड़ा एम्पलॉयर्स अप्रूव कराते हैं, बेसिकली अपनी जॉब अप्रूव कराते हैं फ्रॉम ESDC, सर्विस कैनेडा की बॉडी है जिहड़ा एम्पलॉयर्स नूं देखदी है भी लेबर मार्केट नूं बैलेंस आउट करती है भी किहड़े एम्पलॉयर एलिजिबल है टू डू दिस। बेसिकली एम्पलॉयर जाता है सरकार कोल कि मेरे को जॉब है and I wanted to hire this for example marketing coordinator and I couldn't find, मैनू कैनेडा च नहीं मिलिया लोकल बंदा PR या सिटीजन, एंड मैनू हुण फॉरेन नेशनल हायर करने की परमिशन दिओ, चाहे वो बंदा कैनेडा बैठा है एज अ स्टूडेंट टेम्परेरी या ओवरसीज बैठा, ठीक है। बहुत सारे इदां दे बिजनेस है जिन्होंने हायरिंग च प्रॉब्लम आती है, दैन उन्होंने लिए बिजनेस ओनर्स लिए ऑप्शन है दैट दे कैन सीक, they can get LMI and they can hire anybody from anywhere in the world, ठीक है। उन्होंने LMI किया जाता है and people can come to Canada on LMI and they get closed work permit। ओके, ਤੇ LMI ਜੇ ਕਿਸੇ ਨੂੰ ਮਿਲਦੀ ਹੈ, ਉਹ ਉਹਨਾਂ ਨੂੰ ਆਪਣੀ ਐਪਲੀਕੇਸ਼ਨ ਵਾਸਤੇ ਫॉर PR ਐਪਲੀਕੇਸ਼ਨ ਕੋਈ ਪੁਆਇੰਟਸ ਵੀ ਮਿਲਦੇ ਆ? ਯੈਸ, ਸੋ ਜਿਹੜੇ ਵੀ ਟੀਅਰ ਨੌਕ 0 1 2 3 ਦੇ ਅੰਦਰ ਜੌਬ ਟਾਈਟਲਸ ਫਾਲ ਕਰਦੇ ਉਹਨਾਂ ਨੂੰ 50 ਪੁਆਇੰਟਸ ਮਿਲਦੇ ਆ। ਓਕੇ, ਠੀਕ ਹੈ। ਜਿਹੜੇ ਡਬਲ O ਕੈਟਾਗਰੀ ਦੇ ਜੌਬ ਟਾਈਟਲ ਹੁੰਦੇ ਆ, ਸੀਨੀਅਰ ਮੈਨੇਜਮੈਂਟ ਲੈਵਲ, ਰਾਈਟ, ਜਿਹੜੇ ਸੀਨੀਅਰ ਆਪਰੇਸ਼ਨਲ ਮੈਨੇਜਰ, ਡਾਇਰੈਕਟਰਸ, ਜਨਰਲ ਮੈਨੇਜਰਸ, ਦੇ ਗੈਟ 200 ਪੁਆਇੰਟਸ। ਜਿਹੜੇ ਨਾਰਮਲ ਹੈ ਉਹਨਾਂ ਨੂੰ 50 ਪੁਆਇੰਟਸ ਮਿਲਦੇ ਆ। ਸੋ these 50 points can help you in your express entry or 200 points can help you in your express entry application। and ਅਗਰ ਤੁਸੀਂ ਡਾਇਰੈਕਟਲੀ ਵੀ ਕੈਨੇਡਾ ਸਿੱਧਾ PR ਤੇ ਆ ਸਕਦੇ ਹੋ, ਔਰ ਅਗਰ ਪੁਆਇੰਟ ਬਣਦੇ ਨਹੀਂ ਬਣਦੇ ਤੁਸੀਂ ਵਰਕ ਪਰਮਿਟ ਤੇ ਆ ਜਾਓ, ਐਂਡ ਦੈਨ 1 ਸਾਲ ਕੰਮ ਕਰਕੇ ਦੈਨ ਯੂ ਗੈਟ ਐਡੀਸ਼ਨਲ ਪੁਆਇੰਟਸ ਐਂਡ ਦੈਨ ਗੈਟ PR। ਓਕੇ, ਤੇ LMI ਵਾਸਤੇ ਕਿਹੜੇ ਡਾਕੂਮੈਂਟਸ ਚਾਹੀਦੇ ਹੁੰਦੇ ਨੇ? ਇੰਪਲੋਇਰਸ ਨੂੰ ਅਸੀਂ ਬੇਸਿਕ ਫॉर ਟੂ ਸਟਾਰਟ ਵਿਦ ਅਸੀਂ ਪੁੱਛਦੇ ਹਾਂ ਵੀ ਸਾਨੂੰ ਤੁਸੀਂ ਆਪਣੇ ਲਾਸਟ ਈਅਰ ਦੀ ਟੈਕਸ ਰਿਟਰਨ ਦੀ ਸਕੇਜੂਲ 100 and 125 ਦੇ ਦਿਓ, ਠੀਕ ਹੈ। ਸਾਨੂੰ PD7 ਦੇ ਦਿਓ ਫॉर ਲਾਸਟ 12 ਮੰਥਸ, ਅਗਰ ਨਹੀਂ ਹੈ ਤਾਂ 6 ਮੰਥਸ ਦੀ ਦੇ ਦਿਓ। ਸਾਨੂੰ ਇਨਕੋਰਪੋਰੇਸ਼ਨ ਦੇ ਡਾਕੂਮੈਂਟੇਸ਼ਨਸ ਦੇ ਦਿਓ, ਸਾਨੂੰ ਲੀਜ਼ ਐਗਰੀਮੈਂਟ ਦੇ ਦਿਓ। ਥੀਸ 4 ਦੇ ਦਿਓ ਤੇ ਇਨਫ ਹੈ ਟੂ ਸਟਾਰਟ ਵਿਦ, ਠੀਕ ਹੈ। ਐਂਡ ਮਿਨੀਮਮ ਰਿਕੁਆਇਰਮੈਂਟ ਹੈ ਵੀ ਤੁਹਾਡਾ ਇੱਕ ਬੰਦਾ ਘੱਟੋ ਘੱਟ 1 ਪਰਸਨ ਇੱਕ ਪੇਰੋਲ ਤੇ ਹੋਣਾ ਚਾਹੀਦਾ, ਔਰ ਘੱਟੋ ਘੱਟ 1 ਸਾਲ ਪੁਰਾਣੀ ਕੰਪਨੀ ਹੋਣੀ ਚਾਹੀਦੀ ਹੈ, ਠੀਕ ਹੈ। ਦੇयर ਆਰ ਸਮ ਐਕਸੈਪਸ਼ਨਸ, ਜਿੱਦਾਂ ਰੈਸਟੋਰੈਂਟ ਦੇ ਅੰਦਰ ਸ਼ੈਫ ਨਹੀਂ ਹੋਗਾ ਤੁਸੀਂ ਖੋਲ ਹੀ ਨਹੀਂ ਸਕਦੇ, ਤੇ ਕੁਕਸ ਨੂੰ ਇਹਨਾਂ ਨੂੰ ਐਕਸੈਪਸ਼ਨਸ ਮਿਲ ਜਾਂਦੇ ਆ ਰੈਸਟੋਰੈਂਟ ਬਿਜ਼ਨਸ ਨੂੰ, ਇੱਦਾਂ ਐਕਸੈਪਸ਼ਨਸ ਆਰਦੇ ਆ। ਲੇਕਿਨ ਆਫਟਰ 1 year ਓਨਲੀ ਯੂ ਕੈਨ, ਮਤਲਬ 1 ਸਾਲ ਹੋਣਾ ਚਾਹੀਦਾ ਤੁਹਾਨੂੰ ਇਨ ਆਪਰੇਸ਼ਨਸ, ਤੁਸੀਂ LMI ਕਢਾ ਸਕਦੇ ਹੋ। ਓਕੇ, ਤੇ ਤੁਸੀਂ ਮੈਂਸ਼ਨ ਕੀਤਾ ਇੰਪਲੋਇਰਸ ਵਾਸਤੇ ਇਹ ਤੁਹਾਨੂੰ ਡਾਕੂਮੈਂਟਸ ਜਿਹੜੇ ਚਾਹੀਦੇ ਹੁੰਦੇ ਨੇ, LMI ਐਪਲੀਕੇਸ਼ਨਸ ਵੀ ਤੁਸੀਂ ਫਿਲ ਕਰਦੇ ਹੋ ਇੰਪਲੋਇਰ ਵਾਸਤੇ? ਯੈਸ, ਸੋ ਵੀ ਡੂ। ਅਗਰ ਕਿਸੇ ਇੰਪਲੋਇਰ ਨੂੰ ਹੈਲਪ ਚਾਹੀਦੀ ਹੈ, ਸੋ ਹਾਊ ਵੀ ਹੈਲਪ, ਅਸੀਂ 2 ਤਰੀਕੇ ਨਾਲ ਇੰਪਲੋਇਰ ਦੀ ਹੈਲਪ ਕਰ ਸਕਦੇ ਹਾਂ। ਇੱਕ, ਅਸੀਂ ਉਹਨਾਂ ਦੀ ਐਪਲੀਕੇਸ਼ਨਸ ਕਰ ਸਕਦੇ ਹਾਂ, LMI ਅਪਰੂਵ ਕਰਾ ਕੇ ਦੇ ਸਕਦੇ ਹਾਂ। ਵਨਸ LMI ਇਜ਼ ਅਪਰੂਵਡ ਦੈਨ ਉਹਨਾਂ ਨੂੰ ਬੰਦੇ ਚਾਹੀਦੇ ਹੈ ਟੂ ਹਾਇਰ ਸਮਬਡੀ, ਵੀ ਕੈਨ ਆਲਸੋ ਹੈਲਪ ਕਿ ਵੀ ਚਲੋ ਇਹਨਾਂ ਦੀ ਹਾਇਰਿੰਗ ਵਿੱਚ ਵੀ ਤੁਹਾਡੀ ਹੈਲਪ ਕਰ ਸਕਦੇ ਹਾਂ। ਸੋ ਇੰਪਲੋਇਰ ਲਈ 2 ਸਰਵਿਸਿਜ਼ ਵੀ ਹੈਲਪ we provide. One is recruitment and second is LMI applications.
ਓਕੇ, ਤੇ ਇਹ ਤਾਂ ਹੋ ਗਿਆ ਕਿ ਤੁਸੀਂ EMPLOYER ਨੂੰ ਹੈਲਪ ਕਰਦੇ ਹੋ। ਹਾਊ ਡੂ ਯੂ ਹੈਲਪ ਦ EMPLOYEE? ਸੋ EMPLOYEE ਨੂੰ ਇੱਦਾਂ ਹੈਲਪ ਕਰੀਦਾ ਜਦੋਂ EMPLOYEE ਹੈਜ਼ ਅ EMPLOYER ਹੂ ਇਜ਼ ਰੈਡੀ ਟੂ ਸਪਾਂਸਰ, ਬਟ EMPLOYEE ਨੂੰ ਨਹੀਂ ਪਤਾ ਹੁਣ ਕੀ ਕਰੀਏ, ਕਿਉਂਕਿ EMPLOYER ਨੇ ਅੱਜ ਤੱਕ LMI ਫਾਈਲ ਹੀ ਨਹੀਂ ਕੀਤੀ ਹੈ। EMPLOYER ਕਹਿ ਰਿਹਾ ਯਾਰ ਤੂੰ ਆਪਣਾ ਬੰਦਾ ਕੋਈ ਲਾਇਰ ਜਾਂ ਕੰਸਲਟੈਂਟ ਹਾਇਰ ਕਰ ਲੈ, ਆਈ ਐਮ ਰੈਡੀ ਟੂ ਸਪੋਰਟ ਯੂ। ਦੈਨ EMPLOYEE ਕੈਨ ਕੰਟੈਕਟ ਅਸ, ਅਸੀਂ ਉਹਨਾਂ ਦੇ EMPLOYER ਦੇ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਸਾਰੇ ਡਾਕੂਮੈਂਟੇਸ਼ਨਸ ਲੈ ਕੇ ਉਹਨਾਂ ਦੀ LMI ਪ੍ਰੂਫ ਕਰਾ ਕੇ ਦੇ ਸਕਦੇ ਹਾਂ। ਓਕੇ, ਤੇ ਤੁਸੀਂ ਇਹ ਵੀ ਮੈਂਸ਼ਨ ਕੀਤਾ ਕਿ LMI ਦੇ ਪੁਆਇੰਟਸ ਮਿਲਦੇ ਆ ਜਿੱਦਾਂ PR ਅਪਲਾਈ ਕਰਨ ਵਾਸਤੇ, ਤੇ ਹੁਣ ਮੋਸਟ ਆਫ ਦਾ ਕੈਟੇਗਰੀ ਮੋਸਟਲੀ ਜਿਹੜੇ ਕੈਂਡੀਡੇਟਸ ਹੁੰਦੇ ਆ ਉਹ ਐਕਸਪ੍ਰੈਸ ਐਂਟਰੀ 'ਚ ਹੀ ਅਪਲਾਈ ਕਰਦੇ ਨੇ, ਤੇ ਐਕਸਪ੍ਰੈਸ ਐਂਟਰੀ ਦੇ ਕਾਫੀ ਡਿਫਰੈਂਟ ਹੁਣ ਜਿੱਦਾਂ ਉਹਨਾਂ ਨੇ ਟਾਰਗੇਟਡ ਡਰਾਸ ਕਰਨੇ ਸਟਾਰਟ ਕਰਤੇ ਨੇ। ਇੱਕ ਟਾਰਗੇਟਡ ਡਰਾ ਹੁੰਦਾ ਹੈ STEM ਕੈਟੇਗਰੀ ਵਾਸਤੇ, ਤੁਸੀਂ ਉਹਦੇ ਬਾਰੇ ਕੁਝ ਦੱਸ ਸਕਦੇ ਹੋ? ਹਰਦੀਪ, STEM ਇੱਕ ਬਹੁਤ ਵਧੀਆ ਚੀਜ਼ ਆਈ ਹੈ, ਬਟ STEM is targeted, they are prioritizing some professions, ਜਿੱਦਾਂ ਫॉर ਐਗਜ਼ਾਮਪਲ they want health care workers in Canada, you know, ਉਹਨਾਂ ਨੂੰ ਕਰਤਾ ਪ੍ਰਾਇੋਰਟਾਈਜ਼ ਕਿ ਇਹਨਾਂ ਦੇ ਸਪੈਸੀਫਿਕਲੀ ਇਹਨਾਂ ਦੇ ਡਰਾਸ ਆਣਗੇ ਫੈਡਰਲ ਸਕਿੱਲ ਵਰਕਰ ਐਕਸਪ੍ਰੈਸ ਐਂਟਰੀ ਦੇ ਅੰਦਰ, ਰਾਈਟ? ਜਿੱਦਾਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾ ਆਉਂਦੇ ਸੀ, ਸਿਮਿਲਰ ਵੇ ਦੇ ਵਿਲ ਬੀ ਉਹ ਡਰਾ ਆਣਗੇ। IAB ਆ ਲਾਸਟ, ਫ੍ਰੈਂਚ ਸਪੀਕਿੰਗ ਲਈ ਅੱਡ ਡਰਾ ਹੋਊਗਾ, ਰਾਈਟ? ਇਹਦੇ ਲਈ ਜਿਹੜੇ ਡਿਜ਼ਾਈਨਰਸ ਹੈ, IT ਦੇ ਜਿੰਨੇ ਬੰਦੇ ਆ, ਵੈਬਸਾਈਟ ਡਿਜ਼ਾਈਨਰਸ, ਡਿਵੈਲਪਰਸ, ਗ੍ਰਾਫਿਕ ਡਿਜ਼ਾਈਨਰਸ, ਡੈਂਟਿਸਟ, ਹੈਲਥ ਕੇਅਰ ਦੇ ਅੰਦਰ ਡੈਂਟਿਸਟ ਹੈ, ਨਰਸਿਸ ਹੈ, ਠੀਕ ਹੈ, ਬਹੁਤ ਵੱਡੀ ਲਿਸਟ ਹੈ। ਇਹ ਸਾਰੇ ਲੋਕ ਕੁਆਲੀਫਾਈ ਕਰਦੇ ਆ, ਠੀਕ ਹੈ। ਆਰਕੀਟੈਕਟਸ ਹੈ, ਲੈਂਡ ਸਰਵੇਅਰ ਹੈ, ਟਰੱਕਰਸ ਹੈ, ਟ੍ਰੇਡ ਦੇ ਬਹੁਤ ਸਾਰੇ ਪ੍ਰੋਫੈਸ਼ਨਸ ਹੈ, ਇਹ ਸਾਰੇ STEM ਪ੍ਰੋਗਰਾਮ ਦੇ ਅੰਡਰ ਆਉਂਦੇ ਆ। ਫ੍ਰੈਂਕੋਫੋਨ ਹੈ, ਫ੍ਰੈਂਚ ਸਪੀਕਿੰਗ ਪੀਪਲ ਜਿਨ੍ਹਾਂ ਨੂੰ 2 ਫ੍ਰੈਂਚ ਆਉਂਦੀ ਹੈ, ਉਹਨਾਂ ਦੇ ਵੀ ਡਰਾਜ਼ ਹੈ। ਸੋ STEM ਦੇ ਸਪੈਸੀਫਿਕ ਡਰਾਜ਼ ਆਉਂਦੇ ਆ ਜਿਹਦੇ ਅੰਦਰ ਤੁਹਾਨੂੰ ਇਨਵਾਈਟ ਕੀਤਾ ਜਾਂਦਾ ਹੈ ਐਂਡ ਯੂ ਕੁਆਲੀਫਾਈ ਇਨ ਐਕਸਪ੍ਰੈਸ ਐਂਟਰੀ। ਤੁਹਾਡੇ ਮਤਲਬ ਜਿੱਦਾਂ ਨਾਰਮਲ ਡਰਾ 496 ਗਿਆ ਤੇ ਇਹਦਾ ਡਰਾ ਫੋਰ ਐਗਜ਼ਾਮਪਲ 475 ਆ ਗਿਆ, ਦੈਨ ਤੁਹਾਨੂੰ ਛੇਤੀ ਜਾਂ ਪ੍ਰਾਇੋਰਟੀ ਬੇਸ ਤੇ PR ਮਿਲ ਜਾਣੀ ਹੈ। ਓਕੇ, ਤੇ ਜਿਹੜੇ EMPLOYEE ਨੇ ਜਦੋਂ LMI ਐਪਲੀਕੇਸ਼ਨ ਵਾਸਤੇ ਡਾਕੂਮੈਂਟਸ ਦੇਣੇ, ਇੱਕ ਡਾਕੂਮੈਂਟ ਹੁੰਦਾ ਜੌਬ ਐਕਸਪੀਰੀਅੰਸ ਲੈਟਰ ਵੀ, ਤੇ ਉਹਦੇ ਵਿੱਚ ਕੀ ਤੁਸੀਂ ਮੈਂਸ਼ਨ ਕਰਨਾ ਪੈਂਦਾ? ਜਿਹੜਾ ਜੌਬ ਲੈਟਰ ਹੁੰਦਾ ਹੈ, ਠੀਕ ਹੈ, ਬਹੁਤ ਇੰਪੋਰਟੈਂਟ ਡਾਕੂਮੈਂਟ ਹੈ ਫॉर EMPLOYEES। ਜਦੋਂ ਤੁਸੀਂ PR ਐਪਲੀਕੇਸ਼ਨ ਕਰਦੇ ਹੋ ਤਾਂ EMPLOYER ਤੋਂ ਤੁਸੀਂ ਮੇਕ ਸ਼ੋਰ ਕਰਨਾ ਹੈ ਕਿ ਇਹ ਚੀਜ਼ਾਂ ਮੈਂਸ਼ਨ ਹੋਣੀ ਚਾਹੀਦੀ ਹੈ। ਤੁਹਾਡਾ ਨਾਮ ਮੈਂਸ਼ਨ ਹੋਣਾ ਚਾਹੀਦਾ, ਤੁਹਾਡੀ ਜੌਬ ਟਾਈਟਲ ਮੈਂਸ਼ਨ ਹੋਣੀ ਚਾਹੀਦੀ ਹੈ, ਤੁਹਾਡੀ ਜੌਬ ਡਿਊਟੀਜ਼ ਮੈਂਸ਼ਨ ਹੋਣੀ ਚਾਹੀਦੀ ਹੈ, ਡੇਟ ਆਫ ਜੁਆਇਨਿੰਗ ਮੈਂਸ਼ਨ ਹੋਣੀ ਚਾਹੀਦੀ ਹੈ, ਡੇਟ ਆਫ ਜਾਂ ਕਰੰਟਲੀ ਵਰਕਿੰਗ ਟਿਲ ਡੇਟ ਉਹ ਮੈਂਸ਼ਨ ਹੋਣਾ ਚਾਹੀਦਾ, ਜਾਂ ਜਿਸ ਡੇਟ ਤੇ ਕੰਮ ਕੀਤਾ ਉਹ ਮੈਂਸ਼ਨ ਹੋਣਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ। ਔਰ ਕਿੰਨੀ ਤੁਹਾਡੀ ਸੈਲਰੀ ਹੈ ਔਰ ਕਿੰਨੇ ਘੰਟੇ, ਇਹ ਮੈਂਸ਼ਨ ਹੋਣਾ ਬਹੁਤ ਜ਼ਰੂਰੀ ਹੈ। ਕਈ ਵਾਰੀ ਹੁੰਦਾ ਵੀ ਤੁਹਾਡੀ ਲੜਾਈ ਹੋ ਗਈ EMPLOYER ਨਾਲ, EMPLOYER ਰਿਫਿਊਜ਼ ਕਰ ਦਿੰਦਾ ਤੁਹਾਨੂੰ ਐਕਸਪੀਰੀਅੰਸ ਲੈਟਰ ਦੇਣ ਲਈ, ਨਾ ਇਹ ਸਾਰੀ ਚੀਜ਼ਾਂ ਤੁਸੀਂ ਆਪਣੇ ਆਫਰ ਲੈਟਰ 'ਚ ਲਿਖਵਾ ਲਓ। ਓਕੇ, ਠੀਕ ਹੈ। ਤੁਹਾਨੂੰ ਜੌਬ ਲੈਟਰ ਨਹੀਂ ਵੀ ਮਿਲਦਾ, ਐਕਸਪੀਰੀਅੰਸ ਲੈਟਰ ਐਂਡ ਆਫ ਦ ਡੇ ਉਹ ਰਿਫਿਊਜ਼ ਕਰਦਾ, ਤੁਹਾਡੇ ਕੋਲ ਆਫਰ ਲੈਟਰ ਹੋਊਗਾ ਜਿਹਦੇ ਬੇਸਿਸ ਤੇ ਤੁਸੀਂ ਆਪਣੇ ਐਵੀਡੈਂਸ ਦੇ ਸਕਦੇ ਹੋ ਫॉर ਕੈਨੇਡੀਅਨ ਐਕਸਪੀਰੀਅੰਸ। ਓਕੇ, ਹੋਰ ਕਿਹੜੇ ਡਾਕੂਮੈਂਟਸ ਐਡ ਕਰ ਸਕਦੇ ਨੇ ਫॉर ਕੈਨੇਡੀਅਨ ਐਕਸਪੀਰੀਅੰਸ? ਜਦੋਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੀ ਐਪਲੀਕੇਸ਼ਨ ਲੱਗਦੀ ਹੈ, ਕੋਈ ਵੀ ਐਪਲੀਕੇਸ਼ਨ ਲੱਗਦੀ ਹੈ, ਕੈਨੇਡੀਅਨ ਐਕਸਪੀਰੀਅੰਸ ਤੁਸੀਂ ਸ਼ੋਅ ਕਰਨਾ ਆਪਣਾ ਵਰਕ ਐਕਸਪੀਰੀਅੰਸ, ਤੁਹਾਨੂੰ ਐਜ਼ ਅ ਕੈਂਡੀਡੇਟ ਤੁਹਾਨੂੰ ਚਾਹੀਦਾ T4, ਤੁਹਾਨੂੰ ਚਾਹੀਦਾ ਆਫਰ ਲੈਟਰ, ਐਕਸਪੀਰੀਅੰਸ ਲੈਟਰ ਐਂਡ ਪੇ ਸਟੱਬਸ। ਇਹ 4 ਚੀਜ਼ਾਂ ਤੁਹਾਨੂੰ ਚਾਹੀਦੀਆਂ ਐਜ਼ ਅ ਐਵੀਡੈਂਸ ਆਫ ਟੂ ਪ੍ਰੂਵ ਯੋਰ ਐਕਸਪੀਰੀਅੰਸ ਇਨ ਕੈਨੇਡਾ। ਓਕੇ, ਤੇ ਜੇ ਤੁਹਾਡੇ ਕੋਲ ਕੋਈ ਟਿਪਸ ਹੈਗੇ ਨੇ ਦੈਟ ਯੂ ਵਾਂਟ ਟੂ ਗਿਵ ਟੂ ਦ EMPLOYERS ਔਰ ਟੂ ਦ EMPLOYEES? ਟਿਪਸ ਨਹੀਂ ਹੈ, ਆਈ ਵੁੱਡ ਸੇ ਅਗੇਨ ਕਿ ਅਗਰ ਤੁਸੀਂ ਕੈਨੇਡਾ ਦੇ ਅੰਦਰ ਜਿੱਥੇ ਮਰਜ਼ੀ ਬੈਠੇ ਹੋ, ਜਿਹੜੇ ਮਰਜ਼ੀ ਪ੍ਰੋਵਿੰਸਿਸ ਬੈਠੇ ਹੋ, ਤੁਹਾਨੂੰ ਹਾਇਰਿੰਗ 'ਚ ਪ੍ਰੋਬਲਮ ਆ ਰਹੀ ਹੈ, ਤੁਹਾਨੂੰ LMI ਇਸ਼ੂ ਕਰਾਉਣੀ ਹੈ, ਸਾਡੇ ਕੋਲ ਵੀ ਆਵਰ ਫੀਸ ਇਜ਼ ਵੈਰੀ ਰੀਜ਼ਨੇਬਲ ਫॉर EMPLOYERS। ਅਸੀਂ ਤੁਹਾਨੂੰ ਤੁਹਾਡੀ LMI ਕਢਾ ਕੇ ਦੇ ਸਕਦੇ ਹਾਂ, ਤੁਹਾਡੇ ਲਈ ਜੈਨੂਇਨ ਗੁੱਡ EMPLOYEES ਹਾਇਰ ਕਰ ਸਕਦੇ ਆ ਜਿਨ੍ਹਾਂ ਕੋਲ ਸਕਿੱਲਸ ਹੈ, ਮਲਟੀ ਸਕਿੱਲਡ ਬੱਚੇ ਆ ਜਿਹੜੇ ਤੁਹਾਡੇ ਕੋਲ ਲੌਂਗ ਟਰਮ ਕੰਮ ਕਰਨਗੇ, ਅਸੀਂ ਉਹ ਕਰਕੇ ਤੁਹਾਨੂੰ ਤੁਹਾਡੀ ਹੈਲਪ ਕਰ ਸਕਦੇ ਹਾਂ। ਅਤੇ EMPLOYEES ਜਿਹੜੇ ਵੀ ਪੂਰੇ ਕੈਨੇਡਾ ਜਿੱਥੇ ਮਰਜ਼ੀ ਬੈਠੇ ਆ, ਅਗਰ ਤੁਹਾਡਾ EMPLOYER ਰੈਡੀ ਹੈ ਟੂ ਸਪੋਰਟ ਯੂ ਵਿਦ LMI ਐਂਡ ਤੁਹਾਨੂੰ ਨਹੀਂ ਸਮਝ ਆ ਰਿਹਾ ਕਿਹਨੂੰ ਕੰਟੈਕਟ ਕਰੀਏ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਡੇ EMPLOYERS ਨਾਲ ਕੋਆਰਡੀਨੇਟ ਕਰਕੇ ਤੁਹਾਡੀ LMI ਅਪਰੂਵ ਕਰਾ ਕੇ ਦੇ ਸਕਦੇ ਹਾਂ ਔਰ ਤੁਹਾਡੀ PR ਲਈ ਵੀ ਹੈਲਪ ਕਰ ਸਕਦੇ ਹਾਂ। ਓਕੇ, ਇਹ ਤੁਸੀਂ ਥੋੜ੍ਹੇ ਜਿਹੜੇ ਟਿਪਸ ਸ਼ੇਅਰ ਕੀਤੇ ਨੇ। ਲਾਸਟਲੀ ਮੇਰਾ ਸਵਾਲ ਤੁਹਾਡੇ ਲਈ, ਕੋਈ ਟਿਪਸ ਤੁਹਾਡੇ ਕੋਲ ਹੈਗੇ ਜਿਹੜੇ ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਦੇਣਾ ਚਾਹੋਗੇ ਇੱਥੇ? ਇੰਟਰਨੈਸ਼ਨਲ ਸਟੂਡੈਂਟਸ ਲਈ ਤਾਂ ਬਹੁਤ ਸਾਰੇ ਟਿਪਸ ਹੈ ਹਦੀ, ਬਹੁਤ ਸਾਰੇ। ਵੀ ਆਈ ਥਿੰਕ ਸਾਨੂੰ ਇੱਕ ਹੋਰ ਪੋਡਕਾਸਟ ਕਰਨਾ ਪੈਣਾ ਹੈ। ਇਟ ਵਿਲ ਬੀ ਲੌਂਗ ਫॉर ਇੰਟਰਨੈਸ਼ਨਲ ਸਟੂਡੈਂਟਸ, ਬਟ ਟੂ ਬੀ ਵੈਰੀ ਪ੍ਰੀਸਾਈਜ਼ ਛੋਟਾ ਜਿਹਾ ਰੱਖਦੇ ਹਾਂ ਜਿਹਦੇ ਅੰਦਰ ਇੰਟਰਨੈਸ਼ਨਲ ਸਟੂਡੈਂਟ ਜਿੰਨੇ ਵੀ ਆਏ ਆਪਣਾ ਪਲੀਜ਼ ਟਾਈਮ ਨਾ ਖਰਾਬ ਕਰੋਗੇ ਇਸ ਕੰਟਰੀ ਦੇ ਅੰਦਰ, ਕੋਸ਼ਿਸ਼ ਕਰੋ ਜੌਬ ਲੱਭਣ ਦੀ। ਅਗਰ ਤੁਹਾਨੂੰ ਜੌਬਸ ਨਹੀਂ ਮਿਲ ਰਹੀਆਂ, ਆਈ ਨੋ ਰਿਸੈਸ਼ਨ ਚੱਲ ਰਿਹਾ, ਬਟ ਅਗਰ ਤੁਹਾਨੂੰ ਨਹੀਂ ਮਿਲ ਰਹੀਆਂ ਜੌਬਸ, ਕੋਸ਼ਿਸ਼ ਕਰਦੇ ਰਹੋ ਮਿਲ ਜਾਣੀ ਹੈ। ਨਹੀਂ ਮਿਲਦੀ ਜੌਬਸ, ਆਪਣਾ ਰਿਜ਼ਿਊਮੇ ਠੀਕ ਕਰੋ, ਆਪਣਾ ਰਿਜ਼ਿਊਮੇ ਐਜ਼ ਪਰ ਜੌਬਸ ਬਣਾਓ। ਹਰ ਇੱਕ ਜੌਬ ਲਈ ਡਿਫਰੈਂਟ ਕਾਈਂਡ ਆਫ ਰਿਜ਼ਿਊਮੇ
ਕਰਨਾ ਹੁੰਦਾ, ਕੀਵਰਡ ਚੇਂਜ ਕਰੋ ਔਰ ਫਿਰ ਅਪਡੇਟ ਕਰੀ ਜਾਓ ਔਰ ਭੇਜੀ ਜਾਓ ਰਿਜ਼ਿਊਮੇ। ਜਦੋਂ ਵੀ ਤੁਸੀਂ ਕਿਸੇ ਕੰਪਨੀ ਨੂੰ ਰਿਜ਼ਿਊਮੇ ਭੇਜਦੇ ਹੋ, ਫੋਲੋ ਅਪ ਈਮੇਲ ਕਰ ਲਓ, ਕਾਲ ਕਰ ਲਓ ਟੂ ਫਾਈਂਡ ਅ ਜੌਬ। ਨਈ ਜੌਬ ਮਿਲਦੀ, ਕਮਿਸ਼ਨ ਬੇਸਡ ਜੌਬ ਬਹੁਤ ਸਾਰੀ ਹੁੰਦੀ ਹੈ, ਉਹ ਕਰ ਲਓ। ਕਮਿਸ਼ਨ ਬੇਸਡ ਜੌਬਸ ਨਹੀਂ ਮਿਲਦੀ ਤਾਂ ਵੋਲੰਟੀਅਰ ਕੰਮ ਕਰ ਲਓ। ਐਟਲੀਸਟ ਘਰ ਖਾਲੀ ਬੈਨ ਤੋਂ ਵਧੀਆ ਤੁਸੀਂ ਵੋਲੰਟੀਅਰਿੰਗ ਕਰ ਰਹੇ ਹੋ। ਵੋਲੰਟੀਅਰਿੰਗ ਵਰਕ ਐਕਸਪੀਰੀਅੰਸ ਤੁਹਾਡੇ ਕੈਨੇਡੀਅਨ ਐਕਸਪੀਰੀਅੰਸ ਦੇ ਅੰਦਰ ਕਾਊਂਟ ਹੁੰਦਾ ਹੈ ਐਜ਼, ਮਤਲਬ PR ਲਈ ਨਹੀਂ, ਲੇਕਿਨ ਜਦੋਂ ਵੀ ਤੁਸੀਂ ਕੋਈ ਜੌਬ ਸੀਕ ਕਰਨ ਜਾਂਦੇ ਹੋ ਤੁਸੀਂ ਮੈਂਸ਼ਨ ਕਰਦੇ ਹੋ ਮੇਰੇ ਕੋਲ ਐਕਸਪੀਰੀਅੰਸ ਹੈਗਾ ਐਜ਼ ਵੋਲੰਟੀਅਰ, ਐਂਡ ਬਹੁਤ ਕੰਪਨੀਜ਼ ਇਹਨੂੰ ਬਹੁਤ ਚੰਗਾ ਮੰਨਦੀ ਹੈ। ਤੁਸੀਂ ਇਹ ਵੀ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਆਪਣਾ ਟਾਈਮ ਨਾ ਖਰਾਬ ਕਰੋ, ਜਿੰਨਾ ਟਾਈਮ ਯੂਟਿਲਾਈਜ਼ ਕਰ ਸਕਦੇ ਹੋ ਕੈਨੇਡਾ ਉਨਾ ਚੰਗਾ ਹੈ। ਕੋਈ ਹੋਰ ਪੜ੍ਹਾਈ ਐਡੀਸ਼ਨਲ ਕਰਨਾ ਚਾਹੁੰਦੇ ਹੋ, ਆਨਲਾਈਨ ਕਰ ਲਓ, ਸਕਿੱਲਸ ਡਿਵੈਲਪ ਕਰ ਲਓ, ਕੋਈ ਕੋਰਸ, ਸਰਟੀਫਿਕੇਟ ਗੂਗਲ 'ਤੇ ਕਿੰਨੇ ਸਾਰੇ ਹੈਗੇ ਆ ਜਿਹੜੇ ਤੁਸੀਂ ਫ੍ਰੀ 'ਚ ਲੈ ਸਕਦੇ ਹੋ। ਸਰਟੀਫਿਕੇਟ ਕੋਰਸਿਸ ਕਰ ਲਓ ਫ੍ਰੀ, ਉਹ ਕਰ ਲਓ ਤੁਹਾਡਾ ਰਿਜ਼ਿਊਮੇ ਹੋਰ ਬਿਲਡ ਹੋ ਜਾਊਗਾ। ਫੋਰ ਐਗਜ਼ਾਮਪਲ ਤੁਸੀਂ ਆਫਿਸ ਐਡਮਿਨ ਦੀ ਜੌਬ ਫਾਈਲ ਕਰ ਰਹੇ ਹੋ, ਅਪਲਾਈ ਕਰ ਰਹੇ ਹੋ, ਦੈਨ ਆਫਿਸ ਐਡਮਿਨ ਦੇ ਨਾਲ ਤੁਸੀਂ ਆਪਣੇ ਰਿਜ਼ਿਊਮੇ 'ਚ ਭਰੋ ਕਿ ਵੀ ਤੁਹਾਨੂੰ ਸੋਸ਼ਲ ਮੀਡੀਆ ਮਾਰਕੀਟਿੰਗ ਵੀ ਆਉਂਦੀ ਹੈ। ਸੋਸ਼ਲ ਮੀਡੀਆ ਮਾਰਕੀਟਿੰਗ ਸਿੱਖ ਲਓ, ਠੀਕ ਹੈ। ਪ੍ਰੋਫੈਸ਼ਨਲੀ ਕਿਹੜੀ ਚੀਜ਼ਾਂ ਕਰਨੀ ਚਾਹੀਦੀ ਹੈ, SEO ਕੀ ਹੁੰਦਾ ਹੈ, ਗ੍ਰਾਫਿਕ ਡਿਜ਼ਾਈਨਰ ਕਿੱਦਾਂ ਕਰੀਦਾ, ਬੇਸਿਕ ਵੀਡੀਓ ਐਡੀਟਿੰਗ ਕਿੱਦਾਂ ਕਰੀਦਾ, ਠੀਕ ਹੈ। ਇਹ ਚੀਜ਼ਾਂ ਸਿੱਖ ਲਓ। ਜਦੋਂ ਤੁਸੀਂ ਅਪਲਾਈ ਕਰ ਰਹੇ ਹੋ ਐਜ਼ ਆਫਿਸ ਐਡਮਿਨ, ਤਾਂ ਇੰਪਲੋਇਰ ਨੂੰ ਆਫਿਸ ਐਡਮਿਨ ਤੋਂ ਇਲਾਵਾ ਐਜ਼ ਇੱਕ ਸੋਸ਼ਲ ਮੀਡੀਆ ਮਾਰਕੀਟਿੰਗ ਮੈਨੇਜਰ ਜਾਂ ਸੋਸ਼ਲ ਮੀਡੀਆ ਕੋਆਰਡੀਨੇਟਰ ਮਿਲ ਰਿਹਾ ਫ੍ਰੀ, ਰਾਈਟ। ਸੋ ਬੇਸਿਕਲੀ ਇੰਪਲੋਇਰ ਲਈ ਵੀ ਗੁੱਡ ਹੈ ਅਤੇ ਤੁਹਾਨੂੰ ਵੀ ਜੌਬ ਮਿਲ ਜਾਣੀ ਹੈ। ਸੋ ਦਿਸ ਇਜ਼ ਵੈਰੀ ਇੰਪੋਰਟੈਂਟ ਟਿਪ ਫਰੋਮ ਮਾਈ ਸਾਈਡ ਜਿਹੜਾ ਮੈਂ ਬੱਚਿਆਂ ਨੂੰ ਦੇਣਾ ਚਾਹੁੰਦਾ। ਬਾਕੀ ਅਸੀਂ ਦੁਬਾਰਾ ਇੱਕ ਹੋਰ ਪੋਡਕਾਸਟ ਕਰਦੇ ਜਿਹਦੇ ਅੰਦਰ ਮੈਂ ਡਿਟੇਲ ਟਿਪਸ ਦਊਂਗਾ ਵੀ ਜਿਹੜੇ ਬੱਚੇ ਵਰਕ ਪਰਮਿਟ 'ਤੇ ਆ, ਜਿਹੜੇ ਬੱਚੇ ਪੜ੍ਹ ਰਹੇ ਆ, ਉਹ ਹੁਣ ਕੀ ਕਰ ਸਕਦੇ ਆ, ਜਾਂ ਉਹਨਾਂ ਦੇ FAQ ਜਿੰਨੇ ਵੀ FAQ ਫ੍ਰੀਕੁਐਂਟਲੀ ਆਸਕ ਕੁਐਸਚਨਸ ਹੈਗੇ ਆ ਬੱਚਿਆਂ ਦੇ, ਉਹ ਅਸੀਂ ਉਸ ਪੋਡਕਾਸਟ ਲੈ ਕੇ डिटेल डिस्कस करते हैं, ठीक है। आज जो भी मैं टिप देती है आई थिंक विल बी इनफ एंड पीपल विल अप्रिशिएट दिस। No, thank you so much. You actually बड़े useful tips ਤੁਸੀਂ ਦਿੱਤੇ ਸੀ, and we are looking forward to the next podcast. ਮੇਰੀ viewers ਨਾਲ request ਹੈ keep tuned to the channel. Very quickly ਅਸੀਂ ਬਹੁਤ ਛੇਤੀ ਹੀ next podcast ਲੈ ਕੇ ਆਵਾਂਗੇ। ਜਿੱਦਾਂ ਜਸਵੀਤ ਨੇ ਕਿਹਾ, ਤੁਸੀਂ ਆਪਣੇ ਸਵਾਲ, ਆਪਣੇ ਕੋਈ ਡਾਊਟਸ ਜਿਹੜੇ ਹੈਗੇ ਉਹ ਸ਼ੇਅਰ ਕਰੋ, ਖਾਸ ਕਰ ਇੰਟਰਨੈਸ਼ਨਲ ਸਟੂਡੈਂਟਸ। ਅਗਲੇ ਪੋਡਕਾਸਟ ਵਿੱਚ ਜਸਵੀਤ ਉਹਨਾਂ ਨੂੰ ਜ਼ਰੂਰ ਐਡਰੈਸ ਕਰਨਗੇ। ਐਂਡ follow us on YouTube, on Instagram and on Facebook, and stay tuned. We'll be coming with more content for you. Thank you so much, Jaspreet. Thank you, Hardeep. Thank you.